वेलकम टू दी साडी वीकली वेबिनार ते संडे वाले दिन 5 बजे असी नॉर्मली काफी असी फिक्स कीता ही होया ते सारे वेलकम है। अज दा अनाउंस कीता आई डोंट थिंक कि जेडे स्पीकर साहबान है उन्हां दी कोई बहुती इंट्रोडक्शन दी लोड़ है। एवरीबडी नोज हिम वेरी वेल, वीर भुपिंदर सिंह जी। ऑलमोस्ट असीं बार बार इन्हां नूं जिन्नी वारी भी डिफरेंट कॉन्सेप्ट्स ते सुनदे भी रहने हां, यूट्यूब ते भी सुनदे रहने हां, पर अज भी। सो अज जिहड़ा असीं विशा चुणिआ उह है सतगुर ते गुरपुरब। ये दो चीजां किदां असीं गुरपुरब नूं वाकई गुरपुरब किदां दा मनाईए, मनाना चाहीदा नहीं मनाना चाहीदा, सतगुर की है। सो ये सारे कॉन्सेप्ट्स दे उत्ते क्लियर करन लई वीर जी नूं मैं रिक्वेस्ट कीती विच ही। सो वीर जी दी स्टेज इज योर्स, प्लीज वेलकम। एंड बाकी सारे जने प्लीज अपने आप नूं म्यूट कर लैण ताकि असीं सारे सुन सकीए। वीर जी वेलकम जी। थैंक यू जी। वाह गुरु जी का खालसा, वाह गुरु जी की फतेह। जिहड़े साडे सिख परिवार तो इलावा होर भी सज्जन जी आए ने, उन्हां सारयां नूं नमस्कार, अस्सलाम वालेकुम, गुड इवनिंग। ते जिहड़े इंडिया बैठे ने उन्हां वास्ते गुड मॉर्निंग। डॉक्टर जगजीत सिंह जी, आप जी और सारे जिहड़ी संगत इस प्लेटफॉर्म ते हाजिर होंदे हो, ये विचारां सांझ करदे हो, ਉਹਦੇ ਵਾਸਤੇ ਮੈਂ ਧੰਨਵਾਦੀ ਹਾਂ ਕਿ ਮੈਨੂੰ ਤੁਸੀਂ ਵਿਚਾਰ ਸਾਂਝ ਕਰਨ ਦਾ ਚਾਂਸ ਦਿੱਤਾ ਹੈ। ਜਦੋਂ ਕਦੇ ਵੀ ਅਸੀਂ ਵਿਚਾਰ ਸਾਂਝ ਕਰਦੇ ਹਾਂ ਤਾਂ ਅਸੀਂ ਕਹਿੰਦੇ ਹਾਂ ਕਿ ਮੇਰੇ ਵਿਚਾਰ ਫਾਈਨਲ ਨਹੀਂ ਹੈ ਅਤੇ ਮੈਂ ਕੋਈ ਅਲਟੀਮੇਟ ਆਪਣੇ ਵੱਲੋਂ ਉਹ ਵਰਜ਼ਨ ਦੇਣ ਨਹੀਂ ਆਇਆ ਜੋ ਮਤਲਬ ਸ਼ਾਇਦ ਸਿਰਫ ਮੈਨੂੰ ਸਮਝ ਆਇਆ ਔਰ ਕਿਸੇ ਨੂੰ ਨਹੀਂ ਸਮਝ ਆਇਆ। ਇਸ ਕਿਸਮ ਦੀ ਭਾਵਨਾ ਨਾਲ ਅਸੀਂ ਵਿਚਾਰ ਨਹੀਂ ਕਰਦੇ ਹਾਂ। ਜੋ ਮੈਨੂੰ ਸਮਝ ਆਇਆ ਉਹ ਮੈਂ ਆਪਣੇ ਜੋ ਲਫ਼ਜ਼ ਕੱਚੇ ਪੱਕੇ ਮੈਂ ਸੰਜੋੜ ਸਕਦਾ ਉਹਨਾਂ ਦੇ ਨਾਲ ਕੋਸ਼ਿਸ਼ ਕਰਦਾ, ਔਰ ਜਦੋਂ ਮੈਂ ਕੋਸ਼ਿਸ਼ ਕਰਦਾ ਕੋਈ ਦੁਨਿਆਵੀ ਐਗਜ਼ਾਮਪਲ ਦਿੰਦਾ ਉਹ ਕਈ ਵਾਰੀ ਕਿਸੇ ਨੂੰ ਮਾਈਂਡ ਹੋ ਜਾਂਦੀ ਹੈ। ਉਹਦੇ ਵਾਸਤੇ ਮੈਂ ਪਹਿਲਾਂ ਖਿਮਾ ਚਾਹੁੰਦਾ, ਪਰ ਜਦੋਂ ਗੁਰਬਾਣੀ ਦੀ ਪੰਕਤੀ ਨੂੰ ਕੋਟ ਕਰਦੇ ਹਾਂ ਉਸ ਵੇਲੇ ਵੀ ਕਾਫੀ ਮੇਰੇ ਕੋਲੋਂ ਕਈ ਵਾਰੀ ਗਲਤ ਪੰਕਤੀ ਭੁੱਲ ਜਾਂਦੀ ਹੈ ਜਾਂ ਅਸ਼ੁੱਧ ਹੁੰਦੀ ਹੈ, ਉਸ ਦੇ ਲਈ ਮੈਂ ਪਹਿਲਾਂ ਖਿਮਾ ਦੇ ਜਾ ਚੁੱਕਾ। आप जी ने आज दा टॉपिक रखे है सतगुर अते गुरपुरब। सो असी जदों आनंद साहब पढ़ते हाँ तां असी पढ़ते हाँ आनंद पिया मेरी माए सतगुरु में पाया। सो दिस इट सेल्फ इज ए सैलीब्रेशन। साडे सब दे वास्ते यह गल बिल्कुल क्लियर है कि गुरबाणी सानू सिखाती है जिस रब की गल तू करदा है वो रब तेरे हिरदे वसदा है। सानू उस रब नू अपने अंदरों जदों तक महसूस करना ना आए, रब नू अपने अंदरों प्रगट करना ना आए, तां असी वो वाला आनंद माण नहीं पाते हाँ। सो अंदर दा रब, रब दा सुनेहा जिसनों असी सतगुर कहते हैं। कबीर साहब उसे सतगुर नूं कहंदे ने, सतगुर मेरा सदा सदा ना आवे ना जाए, वो अविनाशी पुरख है सब मैं रिया समाए। सो हुण होर मैसेज क्लियर होंदा है कि रब भाव रब दा सच्चा ज्ञान, रब दा सच्चा जीवन जीण दा ढंग, जिहड़ा खजाना है ट्रेजर है वो साडे सब दे कोल अंदर है, उसे नूं अस कहंदे आ हम घर नाम खजाना सदा है। ते सारे असी वो खजाना लैके ही पैदा हुंदे आ, लेकिन सानू उहदे बारे जे ना पता होए तां उस नूं वर्त नहीं पाउंदे आ। पर जदों असी ये सीखना है, सुनना है, समझना है कि सब निदान दस अष्ट सिदान ठाकुर कर तल तरिया, तां ये फिर सानू वो खजाना अपने अंदरों
ਲੱਭਣਾ ਹੈ। ਉਸ ਖਜ਼ਾਨੇ ਦਾ ਵਰਤਣ ਵਾਲਾ ਹੱਕ ਪ੍ਰਾਪਤ ਕਰਨਾ ਹੈ, ਉਹਨੂੰ ਅਸੀਂ ਕਹਿੰਦੇ ਹਾਂ ਕੋ ਨਾਨਕ ਜਿਸ ਮਸਤਕ ਲੇਖ ਲਿਖਾਏ। ਜੋ ਇਸ ਪਾਸੇ ਮਿਹਨਤ ਕਰਦਾ ਹੈ, ਮਸਤਕ ਲੇਖ ਲਿਖਾਏ ਦਾ ਮਤਲਬ ਗੁਰਮਤ ਅਨੁਸਾਰ ਮੈਨੂੰ ਅੱਜ ਤੱਕ ਇਹ ਸਮਝ ਆਇਆ ਕਿ ਜਦੋਂ ਅਸੀਂ ਉਸ ਪਾਸੇ ਮਿਹਨਤ ਕਰਦੇ ਹਾਂ ਜੋ ਅਸੀਂ ਚਾਹੁੰਦੇ ਹਾਂ, ਜੋ ਅਸੀਂ ਚਾਹੁੰਦੇ ਹਾਂ ਉਸਨੂੰ ਪ੍ਰਾਪਤ ਕਰਨ ਵਾਸਤੇ ਜਦੋਂ ਉੱਦਮ ਕਰਦੇ ਹਾਂ ਤਾਂ ਅਸੀਂ ਆਪਣਾ ਲੇਖ ਲਿਖਦੇ ਹਾਂ। ਕੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨਾ ਲਿਆ ਰਲਾਏ। ਉਹ ਇਸ ਖਜ਼ਾਨੇ ਦਾ ਮਾਲਕ ਬਣ ਜਾਂਦਾ ਹੈ। ਜਦੋਂ ਤੱਕ ਇਹ ਖਜ਼ਾਨਾ ਨਾ ਪ੍ਰਾਪਤ ਹੋਏ ਤਾਂ ਅਸੀਂ ਰੋਜ਼ ਦ੍ਰਿੜ ਕਰਦੇ ਹਾਂ ਕਿ ਜੇ ਇਹ ਖਜ਼ਾਨਾ ਨਹੀਂ ਵਰਤੀਏ ਤਾਂ ਸਾਡਾ ਮਨ ਕੀ ਮਤ ਦੇ ਕਾਰਨ, ਆਪਣੀਆਂ ਡਿਜ਼ਾਇਰਸ ਔਰ ਖਾਹਿਸ਼ਾਂ ਦੇ ਕਾਰਨ, ਜੋ ਇਹਨੂੰ ਚੰਗੀਆਂ ਮੰਦੀਆਂ ਆਉਂਦੀਆਂ ਉਹਨਾਂ ਦਾ ਐਨਾਲਿਸਿਸ ਨਹੀਂ ਕਰ ਸਕਦਾ। ਇਸ ਕਰਕੇ ਜਮ ਰੂਪੀ ਖਜ਼ਾਨਾ ਜਿਸਨੂੰ ਕਾਚਾ ਤਨ ਕਹਿੰਦੇ ਨੇ, ਮੰਦੇ ਖਿਆਲ ਕਹਿੰਦੇ ਨੇ, ਔਗਣੀ ਸੁਭਾਅ ਕਹਿੰਦੇ ਨੇ, ਉਹਦੇ ਨਾਲ ਅਸੀਂ ਪਲ ਪਲ ਮਰਦੇ ਹਾਂ। ਉਹ ਸਾਡਾ ਪਲ ਪਲ ਹਰ ਰੋਜ਼ ਮਿਲੀਅਨਸ ਆਫ ਟਾਈਮਸ ਜਿਹੜਾ ਅਸੀਂ ਜਿਤਨੇ ਨਰਕ ਸੋ ਮਨਮੁਖ ਭੋਗੇ ਵਾਲਾ ਜੀਵਨ ਜੀਂਦੇ ਹਾਂ, ਉਸ ਤੋਂ ਬਚਣ ਵਾਸਤੇ ਅਸੀਂ ਦ੍ਰਿੜ ਰੋਜ਼ ਕਰਦੇ ਹਾਂ ਨਿਜ ਘਰ ਮਹਿਲ ਪਾਓ। ਪੜ੍ਹਦੇ ਹਾਂ ਨਿਜ ਘਰ ਸੋਇਲਾ ਬਾਣੀ ਚ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ ਬੋਰ ਨਾ ਹੋਏਗੋ ਫੇਰਾ। ਸੋ ਅਸੀਂ ਨਿਜ ਘਰ ਮਹਿਲ ਜਿੱਥੇ ਸਾਡਾ ਸਭ ਨੂੰ ਖਜ਼ਾਨਾ ਪ੍ਰਾਪਤ ਹੈ, ਜਿਸ ਨੂੰ ਅਸੀਂ ਕਹਿੰਦੇ ਹਾਂ ਦੇਰ ਇਜ਼ ਗੋਡ ਵਿਦ ਇਨ ਐਵਰੀਬਡੀ ਐਵਰੀਵਨ, ਹਰ ਕਿਸੇ ਦੇ ਅੰਦਰ ਰੱਬ ਜੀ ਵਸਦੇ ਨੇ, ਵਸੀ ਰੱਬ ਹੀ ਹਾਲੀ ਹੈ, ਤਾਂ ਫਿਰ ਅਸੀਂ ਉਸ ਪਾਸੇ ਮਿਹਨਤ ਕਰਦੇ ਹਾਂ। ਅੰਦਰੋਂ ਪ੍ਰਗਟ ਕਰਨ ਵਾਸਤੇ ਜਦੋਂ ਸਾਨੂੰ ਜਾਤ ਸਮਝ ਆਉਂਦੀ ਹੈ ਗੁਰਬਾਣੀ ਪੜ੍ਹ ਪੜ੍ਹ ਕੇ, ਤਾਂ ਅਸੀਂ ਇਹ ਸਿੱਖਦੇ ਹਾਂ ਕਿ ਸਾਨੂੰ ਗੁਰਬਾਣੀ ਹੀ ਉਹ ਜੁਗਤ ਸਿਖਾਉਂਦੀ ਹੈ। ਇੱਕ ਪੰਕਤੀ ਮੈਂ ਉਚਾਰ ਕੇ ਦੇਖਦਾ ਕਿ ਜਦੋਂ ਅਸੀਂ ਪੜ੍ਹਦੇ ਹਾਂ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਪਹਿਲਾਂ ਮੈਂ ਭੁਲੇਖੇ ਨਾਲ ਇਹਨੂੰ ਪੜ੍ਹਦਾ ਸੀ ਗੁਰਬਾਣੀ ਕਹਿ ਸੇਵਕ ਜਨਮਾਨ ਹੈ, ਤਾਂ ਜਦੋਂ ਵਿਚਾਰਾਂ ਸੁਣੀਆਂ ਸਮਝੀਆਂ ਤਾਂ ਮੈਨੂੰ ਪਤਾ ਲੱਗਾ ਕਿ ਇਸ ਦਾ ਉਚਾਰਨ ਕਰਨਾ ਪਏਗਾ। ਗੁਰ ਬਾਣੀ ਕਹਿ ਸੇਵਕ ਜਨਮਾਨ ਹੈ ਪ੍ਰਤੱਖ ਗੁਰੂ ਨਿਸਤਾਰੇ, ਇਹ ਵਾਲੀ ਸਾਨੂੰ ਸੁਚੱਜੀ ਜੁਗਤ ਜੀਵਨ ਜੁਗਤ ਬਾਣੀ ਸਿਖਾਉਂਦੀ ਹੈ। ਸੋ ਅਸੀਂ ਬਾਣੀ ਚੋਂ ਆਪਣੇ ਮਨ ਨੂੰ ਸਮਝਾਉਣ ਵਾਸਤੇ, ਜਿਹਨੂੰ ਕਿਹਾ ਜਾਂਦਾ ਨਾ ਮਨ ਸਮਝਾਵਨ ਕਾਰਨ ਹੈ ਕਛੂ ਅਕੜੀਏ ਗਿਆਨ, ਬਾਣੀ ਦਾ ਇਹ ਵਾਲਾ ਸੁਣਿਆ ਸਮਝਦੇ ਹਾਂ ਕਿ ਕਿਹੜੀ ਜੁਗਤ ਨਾਲ ਜੀਵਾਂ ਜਿਹਦੇ ਨਾਲ ਮੈਨੂੰ ਇਹ ਸਮਝ ਪਵੇ ਕਿ ਮੇਰੇ ਔਗੁਣ ਜਿਹੜੇ ਹਨ, ਜਿਹਨਾਂ ਪਾਸੋਂ ਮੈਂ ਕੁੜਿਆਰ ਬਣ ਗਿਆ, ਜਿਹਨਾਂ ਦੇ ਕਾਰਨ ਮੇਰਾ ਮਨ ਮੈਲੇ ਸਭ ਕੁਛ ਮੈਲਾ ਹੋ ਗਿਆ, ਉਹਨਾਂ ਨੂੰ ਮੈਂ ਕਿਸ ਤਰ੍ਹਾਂ ਸਵਾਰਾਂ। ਕੁੜਿਆਰ ਵਾਲੇ ਮੈਲੇ ਮਨ ਦੇ ਕਾਰਨ ਮੈਂ ਪਲ ਪਲ ਮਰਦਾ ਹਾਂ, ਮੈਨੂੰ ਉਸ ਪਾਸੋਂ ਸਿੱਖਣਾ ਹੈ ਕਿ ਮੈਂ ਉਸ ਤੋਂ ਕਿਵੇਂ ਛੁੱਟਾਂ। ਸੋ ਜੇ ਛੁੱਟ ਜਾਵਾਂ ਤਾਂ ਮੇਰਾ ਪਲ ਪਲ ਦਾ ਜਨਮ ਮਰਨ ਮੁੱਕ ਗਿਆ, ਮੈਨੂੰ ਨਿਜ ਘਰ ਦਾ ਖਜ਼ਾਨਾ ਪ੍ਰਾਪਤ ਹੋ ਗਿਆ। ਸੋ ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀ ਹੈ। ਸੋ ਅੱਜ ਅਸੀਂ ਸਤਿਗੁਰ ਟਰਮ ਨੂੰ ਗੁਰਬਾਣੀ ਦੇ ਅਨੁਸਾਰ ਸਮਝਣ ਦਾ ਯਤਨ ਕਰ ਰਹੇ ਹਾਂ। ਦੁਨੀਆਂ ਵਿੱਚ ਇੱਕ ਵਾਰੀ ਮੈਂ ਸਾਂਝ ਕੀਤੀ ਸੀ, ਕਿਸੇ ਨੂੰ ਕਾਰ ਚਲਾਉਣ ਦਾ ਸੋਹਣਾ ਗੁਰ ਹੈ, ਕਿਸੇ ਨੂੰ ਰੋਟੀ ਪਕਾਉਣ ਦਾ ਸੋਹਣਾ ਗੁਰ ਹੈ, ਕਿਸੇ ਨੂੰ ਕਾਰ ਫਿਕਸਅਪ ਕਰਨ ਦਾ ਮਕੈਨਿਕ ਬੜਾ ਸੋਹਣਾ ਗੁਰ ਹੈ, ਕਿਸੇ ਨੂੰ ਕੋਈ ਗੁਰ ਹੈ, ਕਿਸੇ ਨੂੰ ਕੋਈ ਗੁਰ ਹੈ। ਉਹ ਇੰਡੀਵਿਜੁਅਲ ਦਾ ਆਪਣਾ ਗੁਰ ਹੈ, ਉਹ ਆਪਣੇ ਤੱਕ ਉਹਨੂੰ ਕੰਮ ਆਉਂਦਾ ਹੈ, ਪਰ ਸਾਰੀ ਦੁਨੀਆਂ ਵਾਸਤੇ ਇੱਕ ਜਿਹੜਾ ਗੁਰ ਹੈ ਜਿਹਦੇ ਨਾਲ ਹਰ ਕਿਸੇ ਦਾ ਮਨ ਜਨਮ ਮਰਨ ਤੋਂ ਬਚ ਜਾਂਦਾ ਹੈ, ਨਿਜ ਘਰ ਦਾ ਮਹਿਲ ਦਾ ਸੁੱਖ ਪ੍ਰਾਪਤ ਹੋ ਜਾਂਦਾ ਹੈ।
ਉਹ ਗੁਰ ਸਭ ਵਾਸਤੇ ਹੁੰਦਾ ਹੈ, ਉਹ ਯੂਨੀਵਰਸਲ ਟਰੁੱਥ ਹੁੰਦੀ ਹੈ, ਉਹਨੂੰ ਸਤਿਗੁਰ ਕਹਿੰਦੇ ਨੇ। ਡਾਕਟਰ ਸਾਹਿਬ, ਹੁਣ ਤੱਕ ਮੈਨੂੰ ਇਹ ਸਮਝ ਆਈ ਕਿ ਜਦੋਂ ਕਬੀਰ ਸਾਹਿਬ ਕਹਿ ਰਹੇ ਨੇ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ ਉਹ ਅਵਿਨਾਸ਼ੀ ਪੁਰਖ ਹੈ, ਸਭ ਮੈਂ ਰਿਹਾ ਸਮਾਈ, ਤਾਂ ਉਹ ਇਹ ਵਾਲਾ ਸਤਿਗੁਰ ਹੈ ਕਿ ਹਰ ਕਿਸੇ ਨੂੰ ਸੱਚੇ ਗੁਰ ਦੇ ਅਨੁਸਾਰ ਜੀਣ ਦੀ ਟੈਕਨੀਕ ਦਾ ਜਿਹੜਾ ਖਜ਼ਾਨਾ ਪ੍ਰਾਪਤ ਹੈ ਉਹ ਸਭ ਵਿੱਚ ਹੈ। ਇਹ ਸਾਰਿਆਂ ਵਿਚਕਾਰ ਸਤਿਗੁਰ ਮੌਜੂਦ ਹੈ ਵਿਦਆਊਟ ਐਨੀ ਡਿਸਕ੍ਰਿਮੀਨੇਸ਼ਨ। ਕੋਈ ਕਾਸਟ, ਕਲਰ, ਕ੍ਰੀਡ, ਕੋਈ ਜਾਤ ਪਾਤ, ਊਚ ਨੀਚ, ਜੈਂਡਰ ਡਿਸਕ੍ਰਿਮੀਨੇਸ਼ਨ ਨਹੀਂ। ਸਾਰਿਆਂ ਦੇ ਅੰਦਰ ਜੋ ਸੱਚ ਸਾਡਾ ਜੀਵਨ ਸੰਵਾਰਦਾ ਹੈ, ਸਾਨੂੰ ਅਬਚਲ ਰਾਜ, ਨੇਚਲ ਰਾਜ ਨਿਜ ਕਰਦਾ ਸਿਖਾਉਂਦਾ ਹੈ, ਉਸ ਨੂੰ ਸਤਿਗੁਰ ਕਹਿੰਦੇ ਨੇ। ਇੱਥੇ ਤੱਕ ਡਾਕਟਰ ਸਾਹਿਬ, ਮੈਂ ਆਪਣੀ ਵਿਚਾਰ ਨੂੰ ਅੱਗੇ ਸਾਂਝ ਕਰਨ ਤੋਂ ਪਹਿਲਾਂ ਆਪ ਜੀ ਨਾਲ ਇਹ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸਤਿਗੁਰ ਨੂੰ ਸਭ ਕੋ ਲੋਚਦਾ ਜੀਤਾ ਜਗਤ ਸੰਸਾਰ, ਡਿੱਠੇ ਮੁਕਤ ਨਾ ਹੋਈ ਜਿੱਚਰ ਸ਼ਬਦ ਨਾ ਕਰੇ ਵਿਚਾਰ। ਸੋ ਅਸੀਂ ਬਾਣੀ ਚੋਂ ਉਹ ਸੱਚਾ ਗੁਰ, ਉਹ ਟੈਕਨੀਕ ਸਿੱਖਦੇ ਹਾਂ। ਸਾਡੇ ਅੰਦਰੋਂ ਫਿਰ ਔਗੁਣ ਮਿਟਦੇ ਨੇ। ਇਸ ਕਰਕੇ ਅਸੀਂ ਸਾਰਿਆਂ ਨੇ ਬਹੁਤ ਵਾਰੀ ਸੁਣਿਆ ਹੋਣਾ, ਮੈਂ ਜੋ ਸ਼ਬਦ ਨਾਲ ਲਿਖ ਕੇ ਲਿਆਇਆ ਕਿ ਨਸ ਵੰਜੋ ਕਿਲ ਵਿਖੋ ਕਰਤਾ ਕਰ ਆਇਆ। ਕਰਤਾ ਕੌਣ ਹੈ ਮੇਰੇ ਅੰਦਰ ਕਿਸ ਤਰ੍ਹਾਂ? ਇਸ ਬਾਰੇ ਸਮਝਣ ਵਾਸਤੇ ਜਦੋਂ ਸਮਝਿਆ ਕਿ ਨਾ ਸਮਝੋ ਕਿਲ ਵਿਖੋ ਕਰਤਾ ਘਰ ਆਇਆ, ਤਾਂ ਇਹ ਵਾਲਾ ਸੈਲੀਬ੍ਰੇਸ਼ਨ ਹੁਣ ਗੁਰਪੁਰਬ ਬਣੇਗਾ। ਮੇਰੇ ਅੰਦਰ ਮੈਨੂੰ ਮਹਿਸੂਸ ਹੋਇਆ ਆਨੰਦ ਪਿਆ, ਤੇ ਮਾਏ ਸਤਿਗੁਰੂ ਮੈਂ ਪਾਇਆ, ਦੂਤੇ ਦਹਿਨ ਪਿਆ, ਗੋਬਿੰਦ ਪ੍ਰਗਟਾਇਆ, ਹੁਣ ਅੰਦਰੋਂ ਪ੍ਰਗਟ ਹੋਇਆ, ਔਰ ਮੇਰੇ ਮਨ ਦੇ ਖਿਆਲ ਈਵਲ ਥਾਟਸ ਚੱਲੇ ਗਏ ਜਿਨ੍ਹਾਂ ਨਾਲ ਮੈਂ ਪਲ ਪਲ ਮਰਦਾ ਸੀ। ਪ੍ਰਗਟੇ ਗੋਪਾਲ ਗੋਬਿੰਦ ਲਾਲਨ, ਫਿਰ ਅੰਦਰੋਂ ਪ੍ਰਗਟ ਹੋਇਆ, ਸਾਧ ਸੰਗ ਵਿਖਾਣਿਆ ਜਦੋਂ ਮੈਂ ਉਸਨੂੰ ਜੀਵਿਆ, ਆਚਰਜ ਡੀਠਾ ਅਮਿਓ ਬੂਠਾ ਗੁਰਪ੍ਰਸਾਦ ਦੀ ਜਾਣਿਆ, ਮਨ ਸ਼ਾਂਤ ਆਈ ਵਜੀ ਵਧਾਈ, ਨੇ ਅੰਤ ਜਾਈ ਪਾਇਆ। ਬਿਨਵੰਤ ਨਾਨਕ ਸੁਖ ਸਹਿਜ ਮੇਲਾ ਪ੍ਰਭੂ ਆਪ ਬਣਾਇਆ। ਸੁਣੇ ਵਜੀ ਵਧਾਈ ਇਜ਼ ਵੈਨ ਆਈ ਗੋਟ ਸਤਿਗੁਰ ਦਾ ਸੁਣਿਆ ਫਰੋਮ ਇਨਸਾਈਡ, ਔਰ ਮੈਂ ਆਪਣੇ ਔਗੁਣਾਂ ਨੂੰ ਮਾਰ ਕੇ ਉਹਨਾਂ ਨੂੰ ਵਿਨ ਕਰਕੇ ਗੁਸਾਈ ਦਾ ਪਹਿਲਵਾਨੜਾ ਬਣਿਆ। ਤੇ ਮੇਰੇ ਅੰਦਰ ਮੈਂ ਸੁਣ ਰਿਹਾ ਸੀ ਕਿ ਜਦੋਂ ਅਸੀਂ ਸਪਿਰਚੁਅਲ ਪੇਰੈਂਟਿੰਗ ਦਾ ਸੈਮੀਨਾਰ ਕੀਤਾ ਸੀ, ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਤਾਂ ਉਹਦੇ ਵਿੱਚ ਆਉਂਦਾ ਮਨ ਸ਼ਾਂਤ ਆਈ ਵਜੀ ਵਧਾਈ ਵਾਂਗੂ, ਉਹਦੇ 'ਚ ਵਧਾਈ ਟਰਮ ਆਉਂਦੀ ਹੈ। ਤੇ ਵਧਾਈ ਦਾ ਮਤਲਬ ਕੀ ਹੁੰਦਾ? ਜਦੋਂ ਕਿਸੇ ਨੂੰ ਐਕਨੋਲੇਜ ਕੀਤਾ ਜਾਂਦਾ ਹੈ ਕਿ ਤੁਸੀਂ ਪ੍ਰਾਪਤੀ ਜੋ ਕੀਤੀ ਹੈ, ਤਾਂ ਗੁਰੂ ਸਾਹਿਬ ਅੰਦਰੋਂ ਸਾਡੇ ਨੂੰ ਜਿਹੜੀ ਵਧਾਈ ਪ੍ਰਾਪਤ ਹੁੰਦੀ ਹੈ, ਉਸ ਵੇਲੇ ਜਿਹੜਾ ਜਿੱਤ ਦਾ ਜਿਹੜਾ ਬਿਗਲ ਵੱਜਦਾ ਹੈ, ਟਰੰਪੈਟ ਵੱਜਦਾ ਹੈ, ਜੋ ਤੂਰਾ ਵੱਜਦਾ ਹੈ, ਉਹਨੂੰ ਆਖੀ ਵਿੱਚ ਕਹਿੰਦੇ ਨੇ ਅਨੰਦ ਸਰੋਵਰ ਭਾਗੀ ਹੋ ਸਕਣ ਮਨੋਰਥ ਪੂਰੇ, ਪਾਰ ਬ੍ਰਹਮ ਪਾਇਆ ਉਤਰੇ ਸਗਲੀ ਸੂਰੇ, ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ ਸੁਣ ਤੇ ਪੁਨੀਤ ਕਹਿਤੇ ਪਵੀ, ਸਤ ਗੁਰ ਰਿਹਾ ਪਰ ਪੂਰੇ, ਬਿਨਵੰਤ ਨਾਨਕ ਗੁਰਚਰਨ ਲਾਗੇ ਵਾਜੇ ਅਨਹਦ ਤੂਰੇ, ਤੂਰਾ ਤੂਰੇ ਵੱਜ ਪੇ ਮੀਨਸ ਉਹ ਜਿੱਤ ਦੀ ਜਿਹੜੀ ਐਕਨੋਲੇਜਮੈਂਟ ਹੋਈ ਹੈ, ਉਹ ਜਿਹੜਾ ਮਿਊਜ਼ਿਕ ਵਜਿਆ ਹੈ, ਡਰਮ ਵਜਿਆ ਹੈ, ਉਸ ਨੂੰ ਵਧਾਈ ਕਹਿੰਦੇ ਨੇ, ਵਜੀ ਵਧਾਈ। ਹੁਣ ਗੁਰਸਿੱਖਾਂ ਮਨ ਵਧਾਈਆਂ ਜੀ, ਮੇਰਾ ਸਤਿਗੁਰ ਡਿੱਠਾ ਰਾਮ ਰਾਜੇ, ਸਤਿਗੁਰ ਡਿੱਠਾ ਰਾਮ ਰਾਜੇ। ਇਸ ਤਰੀਕੇ ਦੇ ਨਾਲ ਮੈਂ ਪੰਕਤੀਆਂ ਆਪ ਜੀ ਦੇ ਨਾਲ ਸਾਂਝ ਕਰਦਾ ਜਾਵਾਂਗਾ, ਜਿਨ੍ਹਾਂ ਦੇ ਨਾਲ ਅਸੀਂ ਆਪਣੇ ਗੁਰਪੁਰਬ ਵਾਲੇ ਪਾਸੇ ਵਧਦੇ ਜਾਵਾਂਗੇ। ਕਿਉਂਕਿ ਆਮ ਇਹ ਟਰਮ ਯੂਜ਼ ਕੀਤੀ ਜਾਂਦੀ ਹੈ ਵੀ ਧਿਆਨ ਦੇ ਰਿਹਾ ਚੰਨ ਚੜਿਆ, ਤਾਂ ਗੁਰੂ ਸਾਹਿਬ ਇਹਦੇ ਬਾਰੇ ਤੇ ਜਦੋਂ ਉਹ ਕਹਿੰਦੇ ਨੇ, ਪਹਿਲਾਂ ਮੈਂ ਇਸਦਾ ਰਾਹੋ ਸਾਂਝ ਕਰ ਲਵਾਂ। ਕਰਨ ਕਰਾਵਨ ਸ਼ਰਨ ਭਰਿਆ, ਗੁਰਪ੍ਰਸਾਦ ਸਹਿਜ ਕਰ ਪਾਇਆ, ਮਿਟਿਆ ਅੰਧੇਰਾ ਚੰਨ ਚੜਿਆ। ਇਹ ਸ਼ਬਦ ਦਾ ਰਹਾਉ ਹੈ
ਜਿਸ ਦੀ ਪਹਿਲੀ ਪੰਕਤੀ ਹੈ ਆਸਾ ਮਹਿਲਾ ਪੰਜਵਾਂ ਸਾਧੂ ਸੰਗ ਸਿਖਾਇਓ ਨਾਮ ਸਰਬ ਮਨੋਰਥ ਪੂਰਨ ਕਾਮ ਬੁਝ ਗਈ ਤ੍ਰਿਸ਼ਨਾ ਹਰ ਜਸੈ ਅਗਾਨੇ ਜਪ ਜਪ ਜੀਵਾ ਸਾਰੰਗ ਪਾਨੇ ਸਾਨੂੰ ਜਦੋਂ ਸਾਰੰਗ ਪਾਣ ਵਾਲਾ ਐਬਿਲਿਟੀ ਕਪੈਸਿਟੀ ਤਰੀਕਾ ਪ੍ਰਾਪਤ ਹੁੰਦਾ ਹੈ ਨਾ ਉਸ ਵੇਲੇ ਸਾਡੀ ਤ੍ਰਿਸ਼ਨਾ ਬੁਝਦੀ ਹੈ। ਸਾਡੀਆਂ ਜਿਹੜੀਆਂ ਇਹ ਪੁਸਤਕਾਂ ਤੁਹਾਡੇ ਨਾਲ ਸਾਂਝ ਕੀਤੀ ਸੀ ਪਹਿਲਾਂ ਵੀ ਵੋਲਿਊਮ 1 ਫਿਰ ਵੋਲਿਊਮ 2 ਔਰ ਇਸ ਤਰ੍ਹਾਂ ਵੋਲਿਊਮ 3 ਸ਼ਬਦ ਜੁਗਤ ਸ਼ਬਦ ਤੱਤ ਅਸੀਂ ਇਹਦੇ ਅੰਦਰ ਸਾਂਝ ਕੀਤੀ ਹੈ ਕਿ ਵੋਲਿਊਮ 3 ਦੇ ਅੰਦਰ ਇਹ ਸਾਰੰਗ ਪਾਣ ਕੀ ਹੁੰਦਾ ਹੈ। ਸਾਰੰਗ ਪਾਣ ਹੁੰਦਾ ਹੈ ਆਪਣੀ ਤ੍ਰਿਸ਼ਨਾ ਦੇ ਕਾਰਨ, ਜੋ ਤ੍ਰਿਸ਼ਨਾ ਦਾ ਮੇਰਾ ਕਾਰਨ ਹੈ ਮੇਰਾ ਹਿਰਨ, ਆਪਣੇ ਡੀਅਰ ਨੂੰ ਸਪੋਟ ਕਰ ਪਾਉਣਾ, ਉਸ ਨੂੰ ਉਸ ਤੀਰ ਦੇ ਨਾਲ ਮਾਰ ਲੈਣਾ ਤਾਂ ਕਿ ਤ੍ਰਿਸ਼ਨਾ ਮੇਰੀ ਬੁੱਝ ਜਾਏ, ਮੇਰੀ ਉਸ ਕਪੈਸਿਟੀ ਨੂੰ ਸਾਰੰਗ ਪਾਨ ਕਹਿੰਦੇ ਨੇ। ਤਾਂ ਇਹ ਜਦੋਂ ਪ੍ਰਾਪਤ ਹੁੰਦਾ ਤਾਂ ਫਿਰ ਮੇਰਾ ਮਿੱਟਿਆ ਦੇਰਾ ਚੰਨ ਚੜਿਆ ਹੁੰਦਾ, ਲਾਲ ਜਵੀ ਹਰ ਭਰੇ ਭੰਡਾਰ ਤੂਟ ਨਾ ਵੈ ਜਪ ਨਿਰੰਕਾਰ ਅੰਮ੍ਰਿਤ ਸ਼ਬਦ ਪੀਵੈ ਜਨ ਕੋਏ ਨਾਨਕ ਤਾਂ ਕੀ ਪਰਮ ਗਤ ਹੋਏ, ਜਿਸ ਮਿਲੇ ਹੈ ਮਨ ਹੋਏ ਆਨੰਦ ਸੋ ਸਤਿਗੁਰ ਕਹੀਏ, ਮਨ ਕੀ ਦੁਬਿਧਾ ਬਿਨਸ ਜਾਏ ਹਰ ਪਰਮ ਪਦ ਲਈਏ। ਇੱਥੇ ਕਹਿੰਦੇ ਨਾਨਕ ਤਾਂ ਕੀ ਪਰਮ ਗਤ ਹੋਏ, ਪਰਮ ਪਦ ਪਰਮ ਗਤ ਇਹਦਾ ਮਤਲਬ ਇਹ ਤਾਂ ਪ੍ਰਾਪਤ ਹੁੰਦੀ ਹੈ ਜਦੋਂ ਮੈਂ ਤ੍ਰਿਸ਼ਨਾ ਦੇ ਕਾਰਨ ਦੁਬਿਧਾ ਦੇ ਕਾਰਨ ਡੁੱਬ ਡੁੱਬ ਮਰਦਾ ਸੀ, ਉਸ ਤੋਂ ਜਦੋਂ ਮੈਂ ਛੁੱਟਦਾ ਹਾਂ ਤਾਂ ਮੇਰਾ ਪੁਰਬ ਸ਼ੁਰੂ ਹੁੰਦਾ ਹੈ, ਤਾਂ ਮੇਰੀ ਸੈਲੀਬ੍ਰੇਸ਼ਨ ਸ਼ੁਰੂ ਹੁੰਦੀ ਹੈ, ਤਾਂ ਮੇਰਾ ਆਨੰਦ ਸ਼ੁਰੂ ਹੁੰਦਾ ਹੈ। ਸੋ ਅੱਜ ਅਸੀਂ ਇੱਕ ਟਰਮ ਸਮਝ ਰਹੇ ਹਾਂ, ਸਤਿਗੁਰ, ਸੱਚਾ ਗੁਰ, ਟਰੁੱਥਫੁੱਲ ਲਿਵਿੰਗ ਦੀ ਸੁਚੱਜੀ ਸੱਚੀ ਜੀਵਨ ਜਾਚ, ਜੋ ਸਾਰੀ ਦੁਨੀਆ ਦੇ ਸਾਰੇ ਮਨੁੱਖਾਂ ਵਾਸਤੇ ਸਹਾਈ ਹੁੰਦੀ ਹੈ, ਕਿਉਂਕਿ ਸਾਰਿਆਂ ਦਾ ਹੀ ਮਨ ਡੱਕੇ ਡੋਲੇ ਖਾਂਦਾ ਹੈ, ਸਾਰਿਆਂ ਦਾ ਮਨ ਹੀ ਕੱਬੂ ਜਿਹੜਾ ਉਬ ਚੜਤ ਹੈ ਕੱਬੂ ਜਾਏ ਪਿਆਲੇ, ਲੋਭੀ ਜਿਹੜਾ ਥਿਰ ਨਾ ਰਹਿਤ ਹੈ ਚਾਰੇ ਕੁੰਡਾ ਪਾਲੇ। ਸਾਡੇ ਮਨ ਨੂੰ ਦੁਨੀਆਂ 'ਚ ਕੋਈ ਵੀ ਮਨੁੱਖ ਜਦੋਂ ਉਸ ਮਨ ਸਮਝਾਉਣ ਕਾਰਨ ਕੱਛੂ ਪੜੀ ਗਿਆਨ ਪੜੇਗਾ ਸਮਝੇਗਾ ਤਾਂ ਉਸਦੀ ਦੁਬਿਧਾ ਮਿਟੇਗੀ, ਤ੍ਰਿਸ਼ਨਾ ਦੀ ਦੁਬਿਧਾ ਦੇ ਜਲ 'ਚ ਡੁੱਬਣ ਤੋਂ ਛੁੱਟੇਗਾ। ਕਿਉਂਕਿ ਅਸੀਂ ਰੋਜ਼ ਪੜ੍ਹਦੇ ਹਾਂ ਦੁਬਿਧਾ ਡੁੱਬ ਡੁੱਬ ਮਰੀਏ, ਅਸੀਂ ਦੁਬਿਧਾ ਦੇ ਕਾਰਨ ਡੁੱਬ ਡੁੱਬ ਮਰਦੇ ਹਾਂ, ਦੈਟ ਮੀਨਸ ਅਸੀਂ ਉਸ ਵੇਲੇ ਤ੍ਰਿਸ਼ਨਾ ਵਿੱਚ ਹੁੰਦੇ ਹਾਂ। ਹੁਣ ਇਹ ਤ੍ਰਿਸ਼ਨਾ ਤੋਂ ਛੁੱਟਣਾ ਹੀ ਪਰਮ ਪਦ ਹੈ, ਤ੍ਰਿਸ਼ਨਾ ਤੋਂ ਛੁੱਟਣਾ ਮੀਨਸ ਦੁਬਿਧਾ ਤੋਂ ਛੁੱਟਣਾ ਹੈ ਤਾਂ ਸਤਿਗੁਰ ਮਿਲਦਾ ਹੈ। ਅੱਛਾ ਜੀ, ਇੱਕ ਟਰਮ ਸਾਡੀ ਕਲੀਅਰ ਹੋਏਗੀ, ਸਤਿਗੁਰ ਜਿਸ ਮਿਲੇ ਹੈ ਮਨ ਹੋਏ ਆਨੰਦ, ਜੋ ਸੱਚ ਦੀ ਸੁਚੱਜੀ ਜੀਵਨ ਜਾਚ ਦਾ ਸੁਨੇਹਾ ਗੁਰ ਟੈਕਨੀਕ ਮੈਨੂੰ ਪ੍ਰਾਪਤ ਹੁੰਦੀ ਹੈ। ਦੁਨੀਆਂ ਦੇ ਕਿਸੇ ਵੀ ਮਨੁੱਖ ਨੂੰ ਜਦੋਂ ਅੰਦਰੋਂ ਪ੍ਰਾਪਤ ਹੁੰਦੀ ਹੈ ਤਾਂ ਆਨੰਦ ਆਉਂਦਾ, ਇਹ ਆਨੰਦ ਪੁਰਬ ਹੈ, ਇਹ ਆਨੰਦ ਸੈਲੀਬ੍ਰੇਸ਼ਨ ਹੈ। ਜਿਸ ਮਿਲਿਆ ਮਨ ਹੋਏ ਆਨੰਦ ਸੋ ਸਤਿਗੁਰ ਕਹੀਏ, ਮਨ ਕੀ ਦੁਬਿਧਾ ਬਿਨਸ ਜਾਏ ਹਰ ਪਰਮ ਪਦ ਲਈਏ। ਸੋ ਜਦੋਂ ਅਸੀਂ ਪੁਰਬ ਦਾ ਮਹਿਨਾ ਸਮਝਾਂਗੇ, ਅਸੀਂ ਗੁਰ ਦਾ ਮਹਿਨਾ ਸਮਝ ਲਿਆ ਕਿ ਟੈਕਨੀਕ, ਪੁਰਬ ਦਾ ਮਹਿਨਾ ਆਮ ਤੌਰ ਤੇ ਸਾਨੂੰ ਲਿਖਿਆ ਹੋਇਆ ਮਿਲਦਾ ਹੈ ਪਰਬ, ਪਰਬ ਦਾ ਹੋਰ ਅਸੀਂ ਸਿਨੋਨਿਮ ਦੇਖਦੇ ਹਾਂ ਤੇ ਉਤਸਵ ਇੰਗਲਿਸ਼ ਵਿੱਚ ਅਸੀਂ ਪੜ੍ਹ ਲੈਂਦੇ ਹਾਂ ਸੈਲੀਬ੍ਰੇਸ਼ਨ। ਸੋ ਜਦੋਂ ਅਸੀਂ ਇਸ ਪੁਰਬ ਨੂੰ ਜੀਂਦੇ ਹਾਂ, ਜਦੋਂ ਅਸੀਂ ਇਸ ਟੈਕਨੀਕ ਨੂੰ ਜੀਂਦੇ ਹਾਂ ਤਾਂ ਇਹਦਾ ਇੱਕ ਸੈਂਟੈਂਸ ਸਾਨੂੰ ਇਸ ਤਰੀਕੇ ਨਾਲ ਅਸੀਂ ਬਣਾ ਸਕਦੇ ਹਾਂ ਕਿ ਜਦੋਂ ਰੱਬੀ ਗੁਣਾਂ ਦੀ ਜੁਗਤ ਨੂੰ ਅਸੀਂ ਜੀਂਦੇ ਹਾਂ ਨਾ ਤਾਂ ਅਪਲਾਈ ਕਰਦੇ ਹਾਂ ਨਾਮ ਦੀ ਤੌਰ ਤੇ ਤਾਂ ਇਸ ਨੂੰ ਗੁਰਪੁਰਬ ਮਨਾਉਣਾ ਕਹਿੰਦੇ ਹਨ। ਡਾਕਟਰ ਸਾਹਿਬ ਇੱਥੇ ਤੱਕ, ਐਨੀ ਕੁਐਸਚਨ? ਮੈਨੂੰ ਤਾਂ ਨਹੀਂ, ਮੇਰੇ ਖਿਆਲ ਅਸੀਂ ਓਪਨ ਵੀ ਨਹੀਂ ਕੀਤਾ ਅਜੇ, ਪਰ ਚੱਲੋ ਅੱਗੇ ਚੱਲੋ ਤੁਸੀਂ ਫਿਰ। ਜੀ ਹਾਂਜੀ, ਸੋ ਹੁਣ ਅਸੀਂ ਬਾਣੀ ਚੋਂ ਅੱਗੇ ਟੁਰਾਂਗੇ ਕਿ ਪੁਰਬ ਦਾ ਅਰਥ ਕੀ ਹੁੰਦਾ ਗੁਰਬਾਣੀ ਅਨੁਸਾਰ।
ਗੁਰਬਾਣੀ ਅਨੁਸਾਰ ਪੁਰਖ ਦਾ ਅਰਥ ਹੁੰਦਾ ਹੈ ਸਿਫਤ, ਵਡਿਆਈ, ਪਰਿਪੂਰਨਤਾ, ਪਰਫੈਕਟਨੈਸ। ਗੁਰੂ ਸਾਹਿਬ ਕਹਿੰਦੇ ਮੈਂ ਤੇਰੀ ਪਰਿਪੂਰਨਤਾ ਇਹ ਦੇਖੀ, ਏਕ ਪੁਰਬ ਮੈਂ ਤੇਰਾ ਦੇਖਿਆ, ਤੂੰ ਸਭਨਾ ਮਾਇ ਰਵਕਤਾ, ਤੂੰ ਹਰ ਕਿਸੇ ਦੇ ਅੰਦਰ ਰਹਿੰਦਾ। ਨਾਨਕ ਹੁਕਮੈ ਅੰਦਰ ਵੇਖੈ ਵਰਤੈ ਤਾਕੂ ਤਾਕ, ਹਰ ਕਿਸੇ ਦੇ ਅੰਦਰ ਤੂੰ ਰਹਿੰਦਾ, ਹਰ ਕਿਸੇ ਦੇ ਅੰਦਰ ਤੂੰ ਦੇਖਦਾ, ਤੇ ਤੈਨੂੰ ਮੈਂ ਪ੍ਰਾਪਤ ਕਿਸ ਤਰ੍ਹਾਂ ਕਰਾਂ ਤਾਂ ਕਿ ਮੈਂ ਦੁਬਦਾ ਤੋਂ ਛੁੱਟਾਂ ਔਰ ਮੈਨੂੰ ਆਨੰਦ ਆ ਜਾਵੇ ਔਰ ਮੈਨੂੰ ਉਹ ਸਤਿਗੁਰ ਸਿੱਧੀ ਵੀ ਪ੍ਰਾਪਤ ਹੋ ਜਾਵੇ ਜਿਹੜਾ ਸਾਰਿਆਂ ਦੇ ਵਿਚਕਾਰ ਰਹਿੰਦਾ, ਕਿਉਂਕਿ ਸੁਣਿਆ ਕਿ ਤੂੰ ਸਾਰਿਆਂ 'ਚ ਰਹਿੰਦਾ। ਜਿਸ ਵੇਲੇ ਮੈਨੂੰ ਸਤਿਗੁਰ ਪ੍ਰਾਪਤ ਹੁੰਦਾ ਹੈ ਤਾਂ ਜਿਹੜੀ ਮੇਰੀ ਨਵੀਂ ਸ੍ਰਿਸ਼ਟੀ ਦੀ ਰਚਨਾ ਅੰਦਰੋਂ ਆਉਂਦੀ ਹੈ ਨਾ, ਉਹਨੂੰ ਆਦ ਸੱਚ ਕਹਿੰਦੇ। ਮੇਰੀ ਅੰਦਰ ਦੀ ਨਵੀਂ ਸ੍ਰਿਸ਼ਟੀ ਦੀ ਰਚਨਾ, ਜਦੋਂ ਤੱਕ ਉਹ ਨਹੀਂ ਸੀ ਤਾਂ ਮੈਂ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ ਸੀ, ਉਹ ਜਦੋਂ ਮੇਰਾ ਨਿਊ ਬਰਥ ਹੁੰਦਾ ਹੈ। ਹੁਣ ਤੱਕ ਮੈਂ ਜਿਹੜੇ ਇੱਥੋਂ ਦੇ ਨੌਜਵਾਨ ਬੱਚੇ ਇੰਗਲਿਸ਼ ਪੜ੍ਹਦੇ ਨੇ, ਮੈਂ ਉਹਨਾਂ ਨੂੰ ਪੁੱਛਿਆ ਵੱਡ ਡੂ ਯੂ ਮੀਨ ਬਾਈ ਸੈਲੀਬ੍ਰੇਸ਼ਨ, ਤਾਂ ਮੇਰੇ ਘਰ ਹੀ ਮੇਰੇ ਬ੍ਰਦਰ ਦਾ ਬੇਟਾ ਸਾਹਿਬ ਸਿੰਘ ਕਹਿੰਦਾ, ਭਿੰਦਰ ਚਾਚਾ ਅਸੀਂ ਤਾਂ ਇਸ ਤਰ੍ਹਾਂ ਸਮਝਦੇ ਹਾਂ ਕਿ ਬਈ ਕਿਸੇ ਚੀਜ਼ ਨੂੰ ਸੈਲੀਬ੍ਰੇਟ ਕੀਤਾ, ਕਿਸੇ ਦੇ ਬਰਥ ਨੂੰ ਸੈਲੀਬ੍ਰੇਟ ਕੀਤਾ। ਤਾਂ ਉਹਨੂੰ ਮੈਂ ਕਿਹਾ ਥੋੜ੍ਹਾ ਹੋਰ ਢੂੰਡ ਕੇ ਮੈਨੂੰ ਦੱਸ। ਕਹਿੰਦਾ ਇੱਕ ਜਦੋਂ ਘਰ ਕੋਈ ਬਜ਼ੁਰਗ ਚੜ੍ਹਾਈ ਕਰ ਜਾਂਦਾ ਹੈ ਤਾਂ ਉਹਦੇ ਵਾਸਤੇ ਘਰ ਵਾਲੇ ਰਲ ਕੇ ਕੋਈ ਪ੍ਰੋਗਰਾਮ ਕਰਦੇ ਨੇ ਤਾਂ ਉਹਨੂੰ ਹੀ ਸੈਲੀਬ੍ਰੇਸ਼ਨ ਕਹਿੰਦੇ ਨੇ, ਤਾਂ ਜਦੋਂ ਕੋਈ ਜੰਮਦਾ ਹੈ ਤਾਂ ਉਹਨੂੰ ਵੀ ਸੈਲੀਬ੍ਰੇਸ਼ਨ ਕਹਿੰਦੇ ਨੇ। ਤਾਂ ਮੈਂ ਕਿਹਾ ਅੱਛਾ, ਇਹਦਾ ਮਤਲਬ ਇਹ ਹੋਇਆ ਕਿ ਜੇ ਮੈਂ ਸ਼ਬਦ ਨਾਲ ਮਰਨਾ ਸਿੱਖ ਲਾਂ, ਸ਼ਬਦ ਮਰੋ ਫਿਰ ਜੀਵੋ ਸਾਦੀ, ਤਾਂ ਫਿਰ ਮਰਨ ਨਾ ਹੋਈ, ਇਹਦਾ ਮਤਲਬ ਸੈਲੀਬ੍ਰੇਸ਼ਨ ਸ਼ੁਰੂ ਹੋ ਜਾਏਗੀ ਮੇਰੇ ਅੰਦਰ ਦੀ। ਅਸੀਂ ਇਸ ਤਰੀਕੇ ਦੇ ਨਾਲ ਜਦੋਂ ਬਾਣੀ ਨੂੰ ਪੜ੍ਹਦੇ ਹਾਂ ਤਾਂ ਪਤਾ ਲੱਗਦਾ ਕਿ ਮੈਂ ਜੀਵਿਆ ਤਾਂ ਇੱਥੇ ਹੈ ਨਹੀਂ ਸੀ, ਸੁਣਿਆ ਤੇ ਮੈਂ ਬੜਾ ਸੀ। ਕੁੰਭੇ ਬੱਦਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਦਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਉਹ ਜਿਹੜਾ ਅੰਦਰੋਂ ਮਨੂੰ ਸਹੀ ਮੈਨੇ ਸੁਚੱਜੀ ਜੀਵਨ ਜਾਚ ਦਾ ਗਿਆਨ ਮਨ ਸਮਝਾਵਨ ਕਾਰਨੇ ਕਛੋ ਪੜੀ ਗਿਆਨ ਸਿੱਖਣਾ ਸੀ ਨਾ, ਉਹ ਇਹ ਸਿਖਾਉਂਦਾ ਮੈਨੂੰ ਕਿ ਮੈਂ ਆਪਣੇ ਅੰਦਰ ਉਸ ਸੁਚੱਜੇ ਗੁਰ ਨੂੰ ਜੀਵਾਂ। ਗੁਰ ਜੁਗਤ, ਗੁਰ ਤਰੀਕਾ, ਬਿਨ ਗਿਆਨ ਨਾ ਹੋਏ। ਜੇ ਮੈਂ ਉਸ ਜੁਗਤ ਨੂੰ ਨਹੀਂ ਜੀਂਦਾ ਤੇ ਮੈਨੂੰ ਅਗਲਾ ਗਿਆਨ ਪ੍ਰਾਪਤ ਨਹੀਂ ਹੁੰਦਾ। ਕਿਹੜਾ ਗਿਆਨ? ਬਹੁਤ ਸਾਰੇ ਨੌਜਵਾਨ ਪੁੱਛਦੇ ਨੇ ਜੇ ਗੁਰਬਾਣੀ ਅੰਦਰ ਤੇ ਗਿਆਨ ਨੂੰ ਕੰਡੈਮ ਕੀਤਾ ਹੈ, ਗਿਆਨ ਧਿਆਨ ਕਿਸ ਕਰਮ ਨਾ ਜਾਣਾ, ਉਹ ਪੰਕਤੀ ਵੀ ਬੋਲ ਦਿੰਦੇ ਨੇ, ਬੜਾ ਕੁਛ ਬੋਲਦੇ ਨੇ, ਤਾਂ ਮੈਂ ਉਹਨੂੰ ਬੇਨਤੀ ਕਰਦਾ, ਗੁਰਬਾਣੀ ਦਾ ਬੜਾ ਸੌਖਾ ਸਿੰਪਲ ਢੰਗ ਹੈ ਗਿਆਨ ਦਾ, ਗੁਰਬਾਣੀ ਦਾ ਗਿਆਨ ਹੈ, ਮੈਨੂੰ ਉਹ ਵਾਲਾ ਵਿਜ਼ਨ ਦਿਓ, ਮੈਨੂੰ ਉਹ ਵਾਲਾ ਨਜ਼ਰੀਆ ਦਿਓ ਜਿਸ ਐਨਕ ਨੂੰ ਪਾ ਕੇ ਮੈਂ ਆਪਣੇ ਅਵਗੁਣਾਂ ਨੂੰ ਸਮਝ ਸਕਾਂ। ਫਸਟ ਪਾਰਟ ਆਫ ਦਾ ਗਿਆਨ। ਸੈਕਿੰਡ ਪਾਰਟ ਆਫ ਦਾ ਗਿਆਨ, ਮੈਨੂੰ ਉਹ ਵਾਲੀ ਵਿਵੇਕ ਬੁੱਧੀ ਬਖਸ਼ੋ ਜਿਹਦੇ ਨਾਲ ਮੈਂ ਇਹਨਾਂ ਅਵਗੁਣਾਂ ਨੂੰ ਦੇਖ ਕੇ ਇਹਨਾਂ ਤੋਂ ਛੁੱਟ ਸਕਾਂ ਤੇ ਸੁਚੱਜੀ ਜੀਵਨ ਜਾਤ ਜੀ ਸਕਾਂ। ਦਿਸ ਇਜ਼ ਕੰਪਲੀਟ ਗਿਆਨ। ਸੋ ਗੁਰਬਾਣੀ ਦਾ ਗਿਆਨ ਹੋਇਆ ਆਪਣਾ ਅਵਗੁਣ ਦੇਖ ਪਾਉਣਾ ਅਤੇ ਆਪਣੇ ਅਵਗੁਣ ਤੋਂ ਛੁੱਟਣ ਵਾਸਤੇ ਚੰਗੇ ਗੁਣਾਂ ਦਾ ਜੀਵਨ ਜੀਣਾ। ਸ਼ਬਦ ਮਰੋ ਫਿਰ ਜੀਵੋ ਸਾਦੀ, ਇਹਦਾ ਮਤਲਬ ਅਸੀਂ ਇੱਟ ਸਦ ਜੀਵਨ ਜੀਣ ਵਾਸਤੇ ਜੋ ਅਸੀਂ ਕੰਮ ਸ਼ੁਰੂ ਕਰਦੇ ਹਾਂ ਉਹ ਸਾਡੇ ਘਰ ਦੇ ਅੰਦਰ ਅਸੀਂ ਸੈਲੀਬ੍ਰੇਸ਼ਨ ਸ਼ੁਰੂ ਕਰਦੇ ਹਾਂ। ਦੈਟ ਇਜ਼ ਕਾਰਡ, ਜਦੋਂ ਸਾਡੇ ਅੰਦਰੋਂ ਉਹ ਸਾਕਤ ਬੱਪਰਾ ਮਰ ਗਿਆ, ਹੁਣ ਸੈਲੀਬ੍ਰੇਸ਼ਨ ਸ਼ੁਰੂ ਹੋਏਗੀ, ਨਵਾਂ ਜੀਵਨ ਸ਼ੁਰੂ ਹੋਏਗਾ। ਨਵੇਂ ਜੀਵਨ ਵਾਸਤੇ ਮੈਨੂੰ ਸਤਿਗੁਰ ਦਾ ਨਜ਼ਰੀਆ ਚਾਹੀਦਾ ਹੈ, ਹਰ ਵੇਲੇ ਹਰ ਪਲ। ਉਹਨੂੰ ਕਹਿੰਦੇ ਨੇ ਨਦਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ। ਹੁਣ ਨਦਰ ਕਰੇ ਜੇ ਆਪਣੀ ਦੇ ਆਮ ਤੌਰ ਤੇ ਅਰਥ ਇਹੀ ਕੀਤੇ ਜਾਂਦੇ ਨੇ, ਰੱਬ ਜਦੋਂ ਨਦਰ ਕਰੇਗਾ, ਰੱਬ ਜਦੋਂ ਕਿਰਪਾ ਕਰੇਗਾ। ਗੁਰਬਾਣੀ ਨੂੰ ਜੋ ਜੋ ਪੜ੍ਹਦੇ ਹਾਂ ਤੇ ਪਤਾ ਲੱਗਦਾ ਹੈ ਨਦਰ ਕਰੇ ਜੇ ਆਪਣੀ ਮੇਰੇ ਬਾਰੇ ਕਿਹਾ ਜਾ ਰਿਹਾ। ਭੁਪਿੰਦਰ ਸਿੰਘ
जे तू अपनी देखण दा नजरिया तरीका पैराडिंग सोचनी दा ढंग अपना विजन सतगुर दे अकॉर्डिंग जे करे तू नदर करे जे अपनी ता नदरी सतगुर पाया उस विजन दे नाल उस पैराडिंग दे नाल तेनू अंदर वाले सतगुर दी एक मिकता प्राप्त होंगी है तेनू वाली देखण दी जांच आ जाती है। केड़ी वाली जो असी पहला पंक्ति पढ़ी है ना पूर्व सिफ्त वड्याई परिपूर्णता मैं की पूर्व समझिया सी एक पूर्व मैं तेरा देखिया तू सबना माए रवंता। हुण मैनू सतगुर दी जदों एनक मिली तां मैनू सारिआं विच सतगुर भाव सारिआं च रब नजर आंदा है तां सैलीब्रेशन शुरू होंदी है वरना ना को बैरी नहीं बिगाना वाला जीवन असी जी नहीं पाते। असी बैरी बिगाना वाला जीवन जीते हाँ और असी पल पल मरते रहते हाँ। सो गुरु नूं जदों असी जीते हाँ उस पुरब नूं जीते हाँ वो जो सानूं विजन लोड़ होता है वो विजन प्राप्त होता है तां फिर साढ़े अंदरों सैलीब्रेशन शुरू होती है गुरपुरब शुरू होता है। एक असी पौड़ी पढ़ते होंगे सतगुर विट्टों वारिया जित मिले हैं खसम संभाले। खसम मेरा कौन है सारी दुनिया नु पता है सच सबना का खसम है वो सच हर किसी के अंदर है पर साडे सारिया के अंदर साडा खसम साडा कंत साडा मालक इस बॉडी का राजा है मन। मन मैनू निज कर वाले सच सबना का खसम दे सुनेहे नू लैण ही नहीं दिंदा है। इहदा मतलब मेरे मन नू निज कर महल प्राप्त करके उथे दा शाह बनना है ताकि मेरा मन ए सच खसम दे सुनेहे नू आप सच खसम दे नाल एकमिक होके मैनू ही जीवन देवे मेरी भी सुरत मत बुद्ध नू फिक्सअप करे। सो जदों असी उस पुरब दी जीवन जांच वास्ते सतगुर का नजरिया लेंदे आ ना तां पता लगता है सतगुर विट्टों वारिया जित मिले खसम संभाला जिन कर उपदेश ज्ञान अंजन दिया इन नेत्री जगत जी निहालिया। मनु देखण की जा समझा दी कि एक पूर्व मैं तेरा देखिया तू सबना माए रवंता। जदों मैनू मेरे अंदर रब नजर आना शुरू होया सतगुर नजर आना शुरू होया वो मैं सारे भी देखना शुरू ये नजरिया। डॉक्टर साहब जी मैनू इतने इजाजत दियो तो मैं एक पिछले दिनों च टोरंटो सी ते मैं उत्थे उत्ते के द आर्ट ऑफ इनर परसिवियरेंस जिहड़ी असी अंदर देखण दी जाच सीखते हाँ ना ओहदे उत्ते मैं एक छोटी जी कविता लिखी सी जे तुसी मैनू अलाउ कर दे मैं सांझ करना ठीक चाहूँ। है जाएगा जी तो इस करो हांजी करो करो मैं जिथे लिखी है इहदा नाम रखिया अवलोकन। तकना तद तक तकना तद तक जद तक ना आवे तक मनु देखना जो तक ना आए तकना तद तक जद तक ना आवे तक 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 दे थक दे सब ना आवे तक। असी सारे थक जाते हाँ सच लैण तो मुनकर हो जाते हाँ वो सतगुर दी नैणा दा विजन प्राप्त नहीं करना चाहते हाँ थक जाते हाँ छोड़ देंगे हाँ तक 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 दे सब ना आवे तक सिख सिखा सिख दे ना थक दे सिख सिखा सिख दे ना थक दे जद तक ना आवे तक। सतगुर दी तकनी तक मन सिख ओ मेरे मन तू सतगुर दी हरजन देखो सतगुर नैणी वाले तेनू ज्ञान अंजन नेत्री पढ़िया वाला सीखना है। सतगुर दी तकनी तक मन सिख जद तक ना आवे तक जुगत जद तक मन ना सीखे तद तक ना आवे तक।
ਤੇ ਜਦੋਂ ਜੁਗਤ ਸਾਨੂੰ ਪ੍ਰਾਪਤ ਹੋ ਜਾਂਦੀ ਹੈ ਸਤਿਗੁਰ ਦੇ ਅਨੁਸਾਰ ਦੇਖਣ ਦੀ, ਉਹਨੂੰ ਕਹਿੰਦੇ ਨੇ ਜੁਗਤ ਤੱਕ ਮਨ ਸਮਝੇ ਜਦ ਬਿਆਨਕ ਅੰਦਰ ਦੀ ਮਨ ਦੀਆਂ ਅੱਖਾਂ ਪ੍ਰਾਪਤ ਹੋਈਆਂ। ਜੁਗਤ ਤੱਕ ਮਨ ਸਮਝੇ ਜਦ ਬਿਆਨ ਅੱਖ ਤਾਂ ਆਵੇ ਤੱਕ। ਸੋ ਸਾਨੂੰ ਇਹ ਮੈਂ ਕੀਮਤ ਜਾ ਚੁੱਕਾ ਕਿ ਮੈਂ ਆਪਣੀ ਇਹ ਕਵਿਤਾ ਤੁਹਾਡੇ ਨਾਲ ਸ਼ੇਅਰ ਕੀਤੀ, ਲੇਕਿਨ ਜਦੋਂ ਮੈਨੂੰ ਸਤਿਗੁਰ ਦੀ ਤੱਕਣੀ ਨਾਲ ਦੇਖਣਾ ਆ ਜਾਂਦਾ ਹੈ ਮੈਂ ਸਤਿਗੁਰ ਨਾਲ ਮਰਜ ਹੋ ਜਾਂਦਾ। ਉਹਨੂੰ ਗੁਰਬਾਣੀ 'ਚ ਕਹਿੰਦੇ ਨੇ ਜਿਨ ਜਾਤਾ ਸੋਤੀ ਸੀ ਜੀਆ, ਉਹਨੂੰ ਗੁਰਬਾਣੀ 'ਚ ਕਹਿੰਦੇ ਨੇ ਸਤਿਗੁਰ ਕੀ ਜਿਸ ਨੂੰ ਮਤ ਆਵੇ ਸੋ ਸਤਿਗੁਰ ਮਾਏ ਸਮਾਨਾ। ਉਸਨੂੰ ਕਹਿੰਦੇ ਨੇ ਉਹ ਇਕਮਿਕ ਹੋ ਗਿਆ, ਕੰਚਨ ਕਾਇਆ ਕੋਟਗੜ੍ਹ ਵਿੱਚ ਹਰ ਹਰ ਸਿੱਧਾ, ਉਹਨੇ ਅੰਦਰੋਂ ਸਿੱਖ ਲਿਆ ਹਰ ਜਨ ਹਰ ਹਰ ਹੋਇਆ ਨਾਨਕ ਹਰ ਇੱਕੇ। ਉਹ ਇਕਮਿਕਤਾ ਪ੍ਰਾਪਤ ਕਰਦਾ ਹੈ ਨਿਜ ਘਰ ਮਹਿਲ ਦੇ ਅੰਦਰ ਜਾ ਕੇ, ਔਰ ਫਿਰ ਉਹਨੂੰ ਹਮੇਸ਼ਾ ਸਦੀਵੀ ਵਧਾਈਆਂ ਪ੍ਰਾਪਤ ਨੇ, ਗੁਰਸਿੱਖਾਂ ਮਨ ਵਧਾਈਆਂ ਜਿਨ ਮੇਰਾ ਸਤਿਗੁਰ ਡਿੱਠਾ ਰਾਮ ਰਾਜੇ, ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ ਸੋ ਲੱਗੇ ਗੁਰ ਸਿੱਖਾ ਮਨ ਮਿੱਠਾ। ਉਹ ਜੁਗਤ ਨੂੰ ਗੁਰ ਨੂੰ ਜੀਣਾ ਸ਼ੁਰੂ ਕਰ ਦਿੰਦਾ ਹੈ, ਜਿਹਦੇ ਬਾਰੇ ਕਿਹਾ ਸੀ ਗਿਆਨ ਕਾ ਬੱਧਾ ਮਨ ਰਹੇ ਗੁਰ ਬਿਨ, ਜੁਗਤ ਬਿਨਾ ਉਸਨੂੰ ਅਮਲੀ ਚ ਲਿਆਏ ਬਿਨਾ ਗਿਆਨ ਨਾ ਹੋਏ, ਉਹ ਉਹਨੂੰ ਪ੍ਰਾਪਤ ਹੋ ਜਾਂਦਾ ਹੈ, ਉਹਨੂੰ ਫਿਰ ਆਪਣੇ ਅੰਦਰ ਦਾ ਮੂਲ ਪ੍ਰਾਪਤ ਹੋ ਜਾਂਦਾ ਹੈ। ਜਿਸ ਸ਼ਬਦ ਨੂੰ ਲੈ ਕੇ ਮੈਂ ਆਪਣੇ ਅੱਜ ਦੀ ਵਿਚਾਰ ਦੀ ਤੁਹਾਡੇ ਨਾਲ ਸਾਂਝ ਬਣਾਈ, ਉਹ ਸ਼ਬਦ ਦੀ ਇੱਕ ਪੰਕਤੀ ਮੇਰੇ ਸਾਹਮਣੇ ਆ ਰਹੀ ਹੈ, ਮੂਲ ਰਹਿ ਗੁਰ ਸੇਵਿਆ ਗੁਰ ਪੌੜੀ ਬੋਹਿਤ। ਮੈਨੂੰ ਮੂਲ ਪ੍ਰਾਪਤ ਹੁੰਦਾ ਜੇ ਮੇਰਾ ਮੂਲ ਜਿਹੜਾ ਮੇਰੇ ਕੋਲ ਹੈ ਨਿਜ ਘਰ ਦਾ ਖਜ਼ਾਨਾ, ਮੂਲ ਰਹਿ ਗੁਰ ਸੇਵਿਆ ਗੁਰ ਪੌੜੀ ਬੋਹਿਤ, ਨਾਨਕ ਲੱਗੀ ਤਤ ਲੈ ਤੂੰ ਸੱਚਾ ਮਨ ਸੱਚ। ਸੋ ਸਾਨੂੰ ਨਿਜ ਘਰ ਮਹਿਲ ਦੇ ਅੰਦਰ ਜਾਣ ਦੀ ਪੌੜੀ ਪ੍ਰਾਪਤ ਹੁੰਦੀ ਹੈ, ਸਾਨੂੰ ਦੁਬਿਧਾ 'ਚ ਡੁੱਬਣ ਦਾ ਦੁਬਿਧਾ ਦੇ 'ਚ ਡੁੱਬਣ ਤੋਂ ਬਚਣ ਵਾਸਤੇ ਬੋਹਿਤ ਸਤਿਗੁਰ ਕਾ ਬੋਹਿਥਾ ਉਹ ਵਾਲਾ ਸ਼ਿਪ ਪ੍ਰਾਪਤ ਹੁੰਦਾ ਹੈ, ਜਿਸ ਨੂੰ ਅਸੀਂ ਇਸ ਸ਼ਬਦ ਰਾਹੀਂ ਸਾਰਾ ਵਿਚਾਰ ਕੇ ਅੱਗੇ ਟੁਰ ਸਕਦੇ ਹਾਂ। ਸੋ ਸੁਚੇਤਤਾ ਜਦੋਂ ਆਈ ਨਾ ਮੈਨੂੰ ਆਪਣੇ ਅਵਗੁਣਾਂ ਬਾਰੇ ਕਿ ਮੈਂ ਕਿਹਨਾਂ ਕਿਹਨਾਂ ਗੱਲਾਂ ਦੇ ਕਾਰਨ ਖੁਆਰ ਹੁੰਦਾ ਹਾਂ, ਕਿਹਨਾਂ ਦੇ ਕਾਰਨ ਮੇਰਾ ਮੂਲ ਪੂੰਜੀ ਰਾਸ ਕੱਟਦੀ ਹੈ। ਮੈਂ ਰੋਜ਼ ਪੜ੍ਹਿਆ ਮਨ ਏਕ ਨਾ ਚੇਤਸ ਮੂੜ ਮਨਾ ਹਰ ਬਿਸਰਤ ਤੇਰੇ ਗੁਣ ਗੱਲਿਆ। ਸੋ ਮੈਂ ਲੂਜ਼ ਕਰਦਾ ਸੀ ਉਹ ਖਜ਼ਾਨਾ ਜਿਸ ਗਿਆਨ ਦੇ ਨਾਲ ਮੈਂ ਪ੍ਰਾਪਤ ਕਰਦਾ ਗੁਣਾਂ ਨੂੰ ਜੀਂਦਾ ਹਾਂ, ਉਸ ਜੁਗਤ ਨੂੰ ਜਦੋਂ ਜੀਂਦਾ ਹਾਂ ਤਾਂ ਪਰ ਮਨਾਉਂਦਾ ਹਾਂ ਆਨੰਦ ਮਾਣਦਾ ਹਾਂ, ਉਹਨੂੰ ਮੇਰੀ ਸੈਲੀਬ੍ਰੇਸ਼ਨ ਕਹਿੰਦੇ ਨੇ। ਪਰ ਜੇ ਮੈਂ ਉਹਨੂੰ ਨਹੀਂ ਜੀਂਦਾ ਹਾਂ ਤਾਂ ਮੈਂ ਕਿਸੇ ਇੱਕ ਦਿਨ ਮਨਾ ਲਵਾਂ ਪਰ ਬਾਕੀ ਦਿਨਾਂ ਵਿੱਚ ਮੈਂ ਜਿਤਨੇ ਨਰਕ ਸੋ ਮਨਮੁਖ ਭੋਗੇ ਵਾਲਾ ਜੀਵਨ ਜੀਵਾਂ ਤਾਂ ਮੇਰਾ ਉਹ ਪੁਰਬ ਮਨਾਉਣਾ ਸਫਲ ਨਹੀਂ ਹੁੰਦਾ। ਸੋ ਪੁਰਬ ਮਨਾਉਣਾ ਹਰ ਕਿਸੇ ਦੇ ਅੰਦਰ ਵਸਦਾ ਵਾਲਾ ਵਿਜਨ ਪ੍ਰਾਪਤ ਕਰਨਾ ਹੈ, ਰੱਬੀ ਗੁਣ ਜੁਗਤ ਨੂੰ ਜੀਣਾ ਪਲ ਪਲ ਇਹ ਮੇਰਾ ਗੁਰਪੁਰਬ ਮਨਾਉਣਾ ਹੈ, ਤਾਂ ਇਹਦੇ ਨਾਲ ਮੈਨੂੰ ਕੀ ਪ੍ਰਾਪਤ ਹੁੰਦਾ? ਰੱਬ ਜੀ ਦੇ ਨਾਲ ਇਕਮਿਕਤਾ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ ਵਾਲੀ ਇਕਮਿਕਤਾ ਪ੍ਰਾਪਤ ਹੁੰਦੀ ਹੈ, ਤਾਂ ਸਾਡੀ ਸੁਚੱਜੀ ਜੀਵਨ ਜਾਚ ਬਣ ਜਾਂਦੀ ਹੈ। ਇਹਨੂੰ ਕਹਿੰਦੇ ਨੇ ਮਿਟਿਆ ਅੰਧੇਰਾ ਚੰਨ ਚੜਿਆ, ਮੇਰੇ ਅੰਦਰੋਂ ਕਿਲਵਿਕ ਦਾ ਮੰਦੇ ਖਿਆਲਾਂ ਦਾ ਦੂਤੇ ਦਹਿਨ ਪਿਆ ਹੋ ਜਾਂਦਾ ਹੈ, ਗੋਬਿੰਦ ਪ੍ਰਗਟਾਇਆ ਹੋ ਜਾਂਦਾ ਹੈ, ਸਾਰਿਆਂ ਨੂੰ ਕਹਿੰਦੇ ਨਾ ਸਮਝੋ ਕਿਲਵਿਖੋ। ਤਾਂ ਹੁਣ ਇਹ ਵਾਲਾ ਨਜ਼ਰੀਆ ਪ੍ਰਾਪਤ ਹੋ ਗਿਆ, ਨਜ਼ਰੀਏ ਨੂੰ ਪ੍ਰਾਪਤ ਕਰਕੇ ਅਸੀਂ ਆਪਣੇ ਸਾਰੇ ਸਮਾਜ ਵਿੱਚ ਜੀਂਦੇ ਹਾਂ ਤੇ ਅਸੀਂ ਆਪਣੇ ਸਾਰੇ ਸਮਾਜ ਨੂੰ ਇਸਦਾ ਲਾਹਾ ਪ੍ਰਾਪਤ ਕਰਾ ਸਕਦੇ ਹਾਂ। ਕਿਉਂਕਿ ਜੇ ਮੈਂ ਇਸ ਨੂੰ ਪ੍ਰਾਪਤ ਕਰਕੇ ਆਪਣੇ ਘਰ ਹੀ ਬਹਿ ਜਾਵਾਂ ਤਾਂ ਇਹ ਫਿਰ ਮੇਰਾ ਆਪਣਾ ਭਰਮ ਵੀ ਰਹੇਗਾ ਕਿ ਮੈਂ ਆਪਣੀ ਇਸ ਨਿੱਜੀ ਸੈਲਫਿਸ਼ਨੈਸ ਵਾਲੀ ਮੁਕਤੀ ਦੇ ਵਿਚਕਾਰ ਫਸ ਰਿਹਾ। ਸੋ ਸਤਿਗੁਰ ਦੀ ਮਤ ਲੈ ਕੇ ਆਪ ਸਵਾਰੇ ਮੈਂ ਮਿਲੇ ਵਾਸਤੇ ਜੁਗਤ ਮੈਨੂੰ ਕੰਮ ਆਏਗੀ, ਆਪ ਸਵਾਰੇ ਮੈਂ ਮਿਲਿਆ ਸੁੱਖ ਹੋਏ, ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ ਤਾਂ ਮੈਨੂੰ ਜਿਸ ਮਿਲਿਆ ਮਨ ਹੋਏ ਆਨੰਦ ਪ੍ਰਾਪਤ ਹੁੰਦਾ। ਕਬੀਰ ਜਾਂ ਦਿਨ ਹੋ ਮੂਆ ਪਾਛੈ ਪਿਆ ਆਨੰਦ, ਮੋਏ ਮਿਲਿਓ ਪ੍ਰਭ ਆਪਣਾ ਸੰਗੀ ਭਜੇ ਗੋਬਿੰਦ।
ਹੁਣ ਮੈਂ ਜੇ ਇਸ ਜੀਵਨ ਜੁਗਤ ਨੂੰ ਲੈ ਕੇ ਆਪਣੇ ਤੇ ਅਪਣਾਵਾਂ, ਆਪਣੀ ਅੰਦਰ ਦੀ ਸ੍ਰਿਸ਼ਟੀ ਠੀਕ ਕਰਾਂ ਔਰ ਆਪਣੇ ਸਾਰੇ ਸਮਾਜ 'ਚ ਇਸ ਨੂੰ ਨਾਲ ਜੀਵਾਂ, ਤਾਂ ਇਹ ਸਾਰੀ ਸ੍ਰਿਸ਼ਟੀ ਦੇ ਕੰਮ ਆ ਸਕਦਾ ਹੈ। ਸਤਿਗੁਰ ਦਾ ਸੱਚ ਦਾ ਸੁਣਿਆ, ਜੋ ਸਤਿਗੁਰ ਸਾਰਿਆਂ ਦੇ ਅੰਦਰ ਵਸਦਾ ਹੈ ਉਹਨੂੰ ਕਹਿੰਦੇ ਨੇ ਸਤਿਗੁਰ ਮੇਰਾ ਸਦਾ ਸਦਾ। ਇਹਦਾ ਮਤਲਬ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਜਿਹੜਾ ਸ਼ੁਰੂ ਤੋਂ ਜਦੋਂ ਤੋਂ ਸ੍ਰਿਸ਼ਟੀ ਸਜੀ ਹੈ ਤਾਂ ਤੋਂ ਜਿਹੜਾ ਸੱਚ ਸੀ ਨਾ, ਉਹਦੇ ਆਸ ਪਾਸ ਜਿਤਨੇ ਪਾਖੰਡ ਔਰ ਭਰਮ ਵਹਿਮ ਕ੍ਰੀਏਟ ਕਰ ਦਿੱਤੇ ਗਏ ਸੀ ਉਹ ਸਾਰੇ ਹਟਾ ਕੇ ਸਦੀਵੀ ਵਾਲਾ ਸੱਚ ਸਾਡੇ ਸਾਹਮਣੇ ਸਾਨੂੰ ਪਰੋਸ ਕੇ ਦਿੱਤਾ ਕਿ ਇਹ ਦਰਅਸਲ ਸੱਚ ਹੈ, ਜਿਸ ਨੂੰ ਕਹਿੰਦੇ ਨੇ ਸਤਿਗੁਰ ਮੇਰਾ ਸਦਾ ਸਦਾ, ਨਾ ਵੈ ਨਾ ਜਾਏ ਉਹ ਅਵਿਨਾਸ਼ੀ ਪੁਰਖ ਹੈ, ਸਭ ਮੈਂ ਰਿਹਾ ਸਮਾਏ। ਹਾਂਜੀ ਡਾਕਟਰ ਸਾਹਿਬ, ਮੇਰੇ 40 ਮਿੰਟ ਹੋ ਗਏ ਨੇ, ਮੈਂ ਆਪਣੇ ਵੱਲੋਂ ਥੋੜ੍ਹਾ ਜਲਦੀ ਵੀ ਬੋਲਿਆ ਔਰ ਕੋਈ ਜਲਦੀ ਜਲਦੀ ਬੋਲਣ ਵਿੱਚ ਪੰਕਤੀਆਂ ਔਰ ਕੋਈ ਇਧਰੋਂ ਉਧਰੋਂ ਮੇਰੇ ਕੋਲੋਂ ਮਿਸਟੇਕ ਹੋਈ ਉਹਦੇ ਵਾਸਤੇ ਮੈਂ ਖਿਮਾ ਦਾ ਜਾ ਚੁੱਕਾ। ਥੈਂਕ ਯੂ ਵੈਰੀ ਮਚ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਦੋ ਕਨਸੈਪਟਸ ਨੂੰ ਬਿਲਕੁਲ, ਔਰ ਜਿਹੜਾ ਅਸੀਂ ਗੁਰਪੁਰਬ ਫਿਜ਼ੀਕਲ ਗੁਰੂਆਂ ਦੇ ਗੁਰਪੁਰਬ ਮਨਾ ਰਹੇ ਹਾਂ ਉਹਦੇ ਤੋਂ ਇੱਕ ਟੋਟਲ ਡਿਫਰੈਂਟ ਐਂਗਲ ਕਿ ਅਸੀਂ ਰੋਜ਼ ਗੁਰਪੁਰਬ ਕਿੱਦਾਂ ਮਨਾ ਸਕਦੇ ਹਾਂ, ਹਰ ਵੇਲੇ ਕਿੱਦਾਂ ਮਨਾ ਸਕਦੇ ਹਾਂ, ਇਸ ਲੈਵਲ ਤੇ ਪਹੁੰਚ ਗਏ ਹਾਂ ਅਸੀਂ ਕਿ ਆਨੰਦ ਦੀ ਅਵਸਥਾ ਐਂਡ ਵੀ ਓਪਨ ਅਪ ਫਾਰ ਕੁਐਸਚਨ ਜੀ, ਜਿਨ੍ਹਾਂ ਦੇ ਹੈਂਡ ਰੇਜ ਕਿਸੇ ਨੇ ਕਰਨਾ ਹੋਵੇ ਤੇ ਪਲੀਜ਼ ਜ਼ਰੂਰ ਹੈਂਡ ਰੇਜ ਕਰੋ, ਤਾਂ ਕਿ ਅਸੀਂ ਹੋਰ ਜੇ ਕੋਈ ਇਹਦੇ ਕਨਸੈਪਚੁਅਲ ਜਿਹੜੀ ਹੈ ਹੋਰ ਕੋਈ ਕਨਸੈਪਟ ਕਲੀਅਰ ਕਰਨੇ ਹੋਣ ਤਾਂ ਬੋਲੋ ਜੀ ਨਾਲ ਨਾਲ। ਤੋ ਵੀਰ ਜੀ ਨੇ ਬਹੁਤ, ਅਸੀਂ ਕਈ ਵਾਰੀ ਮੈਂ ਇਹ ਮਹਿਸੂਸ ਕਰਦਾ ਕਿ ਜਿੱਥੇ ਜਿੱਥੇ ਵਰਡ ਗੁਰ ਆਇਆ ਨਾ, ਅਸੀਂ ਨੋਰਮਲੀ ਗੁਰੂ ਨੂੰ ਹੀ ਬਣਾ ਲੈਂਦੇ ਹਾਂ ਤੇ ਉਹ ਫਿਜ਼ੀਕਲ ਗੁਰੂ ਕਰਦੇ ਹਾਂ। ਸੋ ਜੇ ਅਸੀਂ ਗੁਰ ਵਰਡ ਨੂੰ ਟੈਕਨੀਕ ਦੇ ਤੌਰ ਤੇ ਲੈਣਾ ਸ਼ੁਰੂ ਕਰ ਦਈਏ ਤਾਂ ਕਈ ਵਾਰੀ ਥਿੰਗਸ ਕੈਨ ਬੀ ਟੋਟਲੀ ਇਨ ਏ ਡਿਫਰੈਂਟ ਪਰਸਪੈਕਟਿਵ। ਥੈਂਕ ਯੂ। ਸੋ ਯੈਸ ਅਸੀਂ ਗੁਰ ਕਈ ਥਾਂ ਤੇ ਵਰਡ ਗੁਰ ਤੇ ਗੁਰੂ ਨੂੰ ਆਪਸ ਵਿੱਚ ਮਿਕਸ ਕਰਕੇ ਤੇ ਕੰਫਿਊਜ਼ ਕਰਦੇ ਹਾਂ। ਹਾਂਜੀ, ਸੋ ਜਦੋਂ ਅਸੀਂ ਇਹ ਪੜ੍ਹਿਆ ਨਾ ਪ੍ਰਗਟ ਪਈ ਸਗਲੇ ਜੁਗੰਤਰ, ਜਦੋਂ ਅਸੀਂ ਉਸਦਾ ਉਚਾਰਨ ਕਰੀਏ ਗੁਰੂ ਨਾਨਕ ਕੀ ਵਡਿਆਈ, ਤਾਂ ਫਿਰ ਉਹ ਸਾਡਾ ਅਸ਼ੁੱਧ ਉਚਾਰਨ ਹੋ ਜਾਂਦਾ ਹੈ। ਅਸੀਂ ਪੜ੍ਹਨਾ ਹੈ ਪ੍ਰਗਟ ਪਈ ਸਗਲੇ ਜੁਗੰਤਰ ਗੁਰ ਨਾਨਕ ਕੀ ਵਡਿਆਈ, ਗੁਰ ਦੀ ਵਡਿਆਈ ਹੈ ਉਹਦੇ ਨਾਲ ਅੰਦਰੋਂ ਸਾਡੇ ਪ੍ਰਗਟ ਹੁੰਦਾ ਹੈ, ਅੰਦਰੋਂ ਸਾਡੇ ਪ੍ਰਗਟੇ ਗੋਪਾਲ ਗੋਬਿੰਦ ਲਾਲਨ ਪ੍ਰਾਪਤ ਹੁੰਦਾ ਹੈ, ਉਹਦੇ ਕਾਰਨ ਸਾਡਾ ਜੀ ਗੁਰ ਟੈਕਨੀਕ ਅਮਲ ਵਿੱਚ ਲਿਆ। ਨੈਚੁਰਲੀ ਜਿੱਦਾਂ ਅਸੀਂ ਸਾਇੰਸ ਦੇ ਨਿਊਟਨ ਲਾਅ ਕਹਿੰਦੇ ਹਾਂ ਤੇ ਨਿਊਟਨ ਦਾ ਟੈਕਨੀਕ ਹੀ ਕਹਿੰਦੇ ਹਾਂ ਨਾ, ਸੋ ਕਿਉਂ ਨੀ ਅਸੀਂ ਇੱਥੇ ਗੁਰ ਦੀ ਨੂੰ ਟੈਕਨੀਕ ਦੀ ਤੌਰ ਤੇ ਨਾਨਕ ਦੀ ਲੇਬਲ ਲਾ ਕੇ ਨਾਨਕ ਬ੍ਰਾਂਡ ਦੀ ਇੱਕ ਟੈਕਨੀਕ ਦੇ ਤੌਰ ਤੇ ਲਈਏ, ਅਸੀਂ ਕਿਉਂ ਉਧਰ ਨੂੰ ਟੁਰ ਪੈਂਦੇ ਹਾਂ ਸਾਰੇ ਜਾਣੇ ਫਟਾਫਟ, ਕਿਉਂਕਿ ਵਰਡ ਲਿਖਿਆ ਹੋਇਆ ਇਸ ਕਰਕੇ ਉਧਰ ਨੂੰ ਇੱਕਦਮ ਸਾਡਾ ਦਿਮਾਗ ਫਿਜ਼ੀਕਲ ਵੱਲ ਚੱਲ ਜਾਂਦਾ, ਫਿਰ ਫੋਟੋਆਂ ਦੇਖ ਕੇ ਸਾਨੂੰ ਸ਼ੁਰੂ ਤੋਂ ਬਚਪਨ ਤੋਂ ਸਿਖਾਈਆਂ ਜਾਂਦੀਆਂ ਤੇ ਰਹਿੰਦੀ ਖੁੰਦੀ ਕਸਰ ਗੁਰਦੁਆਰਿਆਂ ਲਈ ਪੂਰੀ ਕਰ ਦਿੰਦੇ ਆ, ਸਾਡੀ ਆਦਤਾਂ ਤੇ ਸਾਰੀਆਂ ਉਧਰੋਂ ਵਿਗੜ ਹੀ ਜਾਂਦੀਆਂ ਤੇ ਅਸੀਂ ਗੁਰ ਵੱਲ ਸਾਡਾ ਖਿਆਲ ਹੀ ਨਹੀਂ ਜਾਂਦਾ, ਅਸੀਂ ਜਿੱਥੇ ਗੁਰ ਵਰਡ ਯੂਜ਼ ਹੋ ਜਾਂਦਾ ਅਸੀਂ ਗੁਰੂ ਸ਼ੁਰੂ ਕਰ ਦਿੰਦੇ ਹਾਂ। ਹਾਂਜੀ ਗੁਰਚਰਨ ਸਿੰਘ ਜੀ, ਤੁਹਾਡਾ ਹੈਂਡ ਰੇਜ਼ ਹੈ, ਅਨਮਿਊਟ ਕਰ ਲਓ ਜੀ, ਮਿਊਟਿਡ ਹੋ ਜੀ। ਹੋ ਗਿਆ ਜੀ ਅਨਮਿਊਟ। ਹਾਂਜੀ ਹਾਂਜੀ ਸਾਰੇ ਵੀਰਾਂ ਨੂੰ, ਭਰਾਵਾਂ ਨੂੰ ਗੁਰੂ ਮਹਾਰਾਜ ਵੱਲੋਂ ਬਖਸ਼ੀ ਹੋਈ ਫਤਿਹ ਸਾਂਝ ਕੀਤੀ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਹੁਣਾਂ ਦੇ ਲੈਕਚਰ ਬਾਰੇ ਤੇ ਕੋਈ ਸਵਾਲ ਨਹੀਂ ਹੈ ਜੀ, ਪਰ ਜਦੋਂ ਹੁਣ ਤੁਸੀਂ ਗੁਰ ਦਾ ਡਿਫਰੈਂਸ ਦੱਸਣ ਲੱਗੇ ਹਾਂ ਤਾਂ ਮੈਨੂੰ ਇੱਕ ਪੰਕਤੀ ਹੋਰ ਯਾਦ ਆ ਗਈ, ਜਿਹੜੀ ਅਸੀਂ ਆਮ ਉਹਦੇ ਅਰਥ ਜਿਵੇਂ ਹੁਣੇ ਵੀਰ ਜੀ ਨੂੰ ਦੱਸਿਆ ਵੀ ਗਲਤ ਕਰਦੇ ਹਾਂ। ਵੀਰ ਜੀ ਤੁਸੀਂ ਇਹ ਪੰਕਤੀ ਵੀ ਐਕਸਪਲੇਨ ਕਰ ਦਿਓ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ, ਗੁਰੂ ਨਾਨਕ ਜਨ ਸੁਣਿਆ ਪੇਖਿਆ ਸੇ ਫਿਰ ਗਰਬਾਸ ਨਾ ਭਰਿਆ ਰੇ। ਇੱਥੇ ਵੀ ਗੁਰ ਹੈ, ਗੱਗੇ ਨੂੰ ਔਂਕੜ, ਰਾਰੇ ਨੂੰ ਔਂਕੜ ਹੈ, ਗੁਰੂ ਨਹੀਂ ਹੈਗਾ। ਤੇ ਲੋਕ ਗੁਰੂ ਨਾਨਕ ਤੋਂ ਲੈ ਲੈਂਦੇ ਆ ਤੇ ਗੁਰੂ ਨਾਨਕ ਤੇ ਅੱਜ ਕੱਲ੍ਹ ਹੈ ਨਹੀਂ, ਤੇ ਉਹਨੂੰ ਅਸੀਂ ਦੇਖੀਏ ਕਿਵੇਂ, ਇਹ ਐਕਸਪਲੇਨ ਕਰਨਾ ਜੀ ਪਲੀਜ਼। ਧੰਨਵਾਦ। ਤੁਸੀਂ ਜਿਸ ਤਰ੍ਹਾਂ ਮਾਨਯੋਗ ਗੁਰਚਰਨ ਸਿੰਘ ਜੀ, ਤੁਹਾਨੂੰ ਆਪ ਤੁਸੀਂ ਇੰਨੇ ਵੱਡੇ ਲਿਖਾਰੀ ਹੋ, ਤੁਹਾਨੂੰ ਪੂਰੀ ਸਮਝ ਹੈ, ਤੁਸੀਂ ਜਿਸ ਤਰ੍ਹਾਂ ਕੁਸ਼ਚਨ ਪੁੱਟ ਅਪ ਕੀਤਾ ਹੈ
ਤੁਸੀਂ ਬੜਾ ਸੋਹਣਾ ਉਹਨੂੰ ਉਸ ਢੰਗ ਨਾਲ ਹੀ ਪੇਸ਼ ਕੀਤਾ ਔਰ ਤੁਹਾਨੂੰ ਇਹਦੀ ਕਲੈਰਿਟੀ ਹੈ ਤੇ ਮੈਂ ਧੰਨਵਾਦੀ ਹਾਂ। ਦਰਅਸਲ ਇਹ ਪੁਆਇੰਟ ਬੜਾ ਕੀਮਤੀ ਵੀ ਹੈ ਕਿ ਗੁਰ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਭਰਿਆ ਰੇ, ਜਿਹੜੇ ਉਸ ਵੇਲੇ ਵੀ ਪ੍ਰੈਜੈਂਟ ਸਨ ਉਹਨਾਂ ਨੇ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਦੇਖਿਆ ਹੋਣਾ, ਲੇਕਿਨ ਦੇਖਣ ਦੇ ਨਾਲ ਤੇ ਗੁਰਬਾਣੀ ਕਹਿੰਦੀ ਹੈ ਡਿੱਠੇ ਮੁਕਤ ਨਾ ਹੋਈ ਜੇ ਚਿਰ ਸ਼ਬਦ ਨਾ ਕਰੇ ਵਿਚਾਰ। ਸੋ ਬਾਣੀ ਸਾਨੂੰ ਸਿਖਾਉਂਦੀ ਹੈ ਕਿ ਤੈਨੂੰ ਉਹ ਸੁਚੱਜੀ ਜੀਵਨ ਜਾਤ ਸਿੱਖਣੀ ਹੈ, ਤਾਂ ਤੂੰ ਪਲ ਪਲ ਦਾ ਜਿਹੜਾ ਗਰਭ ਆਪਣਾ ਬਣਾਇਆ ਹੋਇਆ ਹੈ ਨਾ, ਅਸੀਂ ਜਿਹੜਾ ਵੁੰਮ ਤਿਆਰ ਕਰਦੇ ਹਾਂ ਜਿਹਨੂੰ ਕਹਿੰਦੇ ਨੇ ਮਾਇਆ ਨਾਮ ਗਰਭ ਜੋ, ਅਸੀਂ ਉਸ ਗਰਭ ਦੇ ਵਿਚਕਾਰ ਬਾਰ ਬਾਰ ਨਹੀਂ ਪੈਂਦੇ ਹਾਂ। ਮੀਨਸ ਜਿਹੜਾ ਮੈਂ ਦਿਨ ਵਿੱਚ ਜਿਤਨੇ ਨਰਕ ਸੋ ਮਨੁੱਖ ਭੋਗੇ ਵਾਂਗੂ, ਮਤਲਬ ਮੈਂ ਜਿਹੜਾ ਪਲ ਪਲ ਆਪਣੇ ਗਰਭ ਤਿਆਰ ਕਰਦਾ ਰਹਿੰਦਾ, ਉਹਨਾਂ ਨੂੰ ਬਾਣੀ 'ਚ ਕਹਿੰਦੇ ਨੇ ਮਾਇਆ ਨਾਮ ਗਰਭ ਜੂਨ ਕਾ, ਉਹ ਮੈਂ ਪਲ ਪਲ ਜੂਨਾ ਬਦਲਣ ਵਾਲੇ ਗਰਭ ਵਿੱਚ ਨਹੀਂ ਪੈਂਦਾ। ਗੁਰ ਟੈਕਨੀਕ ਨੂੰ ਜੀ ਕੇ ਨਾਨਕ ਜਿਨ ਸੁਣਿਆ ਪੇਖਿਆ, ਜਿਨ੍ਹਾਂ ਨੇ ਮਨ ਦੀਆਂ ਅੱਖਾਂ ਦੇ ਨਾਲ ਉਸਨੂੰ ਸਮਝਿਆ ਦੇਖਿਆ ਉਹ ਨਜ਼ਰੀਆ ਪ੍ਰਾਪਤ ਕੀਤਾ ਉਹਨੂੰ ਜੀਵਿਆ, ਉਹ ਫਿਰ ਰੋਜ਼ ਪਲ ਪਲ ਵਾਲੇ ਗਰਭ ਵਿੱਚ ਅਨੇਕਾਂ ਗਰਭ ਵਿੱਚ ਨਹੀਂ ਪੈਂਦੇ। ਆਪ ਜੀ ਦੇ ਕੁਝ ਸਾਂਝ ਹੋਰ ਆਪਣੇ ਵੱਲੋਂ ਵੀ ਕਰ ਸਕਦੇ। ਧੰਨਵਾਦ ਜੀ, ਧੰਨਵਾਦ। ਥੈਂਕ ਨਹੀਂ ਪਰ ਗਰਭ ਦੀ ਕਿਤੇ ਫਿਜ਼ੀਕਲ ਫਾਰਮ ਤਾਂ ਨਹੀਂ ਅਸੀਂ ਲੈਣੀ? ਗਰਭ ਦਾ ਮਤਲਬ ਜਿਹੜਾ ਜਿਸ ਮਾਂ ਦੇ ਗਰਭ ਚੋਂ ਅਸੀਂ ਪੈਦਾ ਹੁੰਦੇ ਹਾਂ, ਬਾਇਓਲੋਜੀਕਲ ਮਦਰ, ਗੁਰਬਾਣੀ ਚ ਉਸ ਗਰਭ ਦੇ ਬਦਲੇ ਅਸੀਂ ਇਸ ਇਹ ਗਰਭ ਨੂੰ ਸਮਝਦੇ ਹਾਂ ਕਿ ਸਾਨੂੰ ਇਸ ਗਰਭ ਦੇ ਬਾਰੇ ਕਹਿ ਰਹੇ ਨੇ। ਜਦੋਂ ਅਸੀਂ ਸਤਿਗੁਰ ਦੀ ਮੱਤ ਦੇ ਗਰਭ ਵਿੱਚ ਜੀਂਦੇ ਹਾਂ ਤਾਂ ਮੁੜ ਕੇ ਅਸੀਂ ਮਰਦੇ ਨਹੀਂ ਹਾਂ। ਸਤਿਗੁਰ ਕੈ ਜਨਮੈ ਗਵਨ ਮਿਟਾਇਆ, ਸਤਿਗੁਰ ਦਾ ਗਰਭ ਸਾਨੂੰ ਜਿਹੜਾ ਪ੍ਰਾਪਤ ਹੁੰਦਾ ਉਹਨੂੰ ਕਹਿੰਦੇ ਨੇ ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈ ਤੁਮ ਰਾਖਨਾ ਰੇ। ਮਾਤ ਗਰਭ ਕੀ ਹੈ? ਸਤਿਗੁਰ ਦੀ ਮੱਤ ਦਾ ਗਰਭ, ਇਹਨੂੰ ਕਹਿੰਦੇ ਨੇ ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ। ਇਹਦੇ ਉੱਤੇ ਅਸੀਂ ਪਿੱਛੇ ਮੈਂ ਇੰਡੀਆ ਸੈਮੀਨਾਰ ਸਾਂਝ ਕੀਤਾ ਕਿ ਇਹ ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ ਵਾਲਾ ਗਰਭ ਕਿਸ ਤਰ੍ਹਾਂ ਤਿਆਰ ਹੁੰਦਾ ਔਰ ਉਹਦੇ ਵਾਸਤੇ ਅਸੀਂ ਕਿਸ ਤਰ੍ਹਾਂ ਮਿਹਨਤ ਕਰਦੇ ਹਾਂ। ਸੋ ਬਾਇਓਲੋਜੀਕਲ ਮਦਰ ਦੇ ਬਦਲੇ ਅਸੀਂ ਆਪਣੇ ਅੰਦਰ ਦੇ ਮੇਰੇ ਖਿਆਲਾਂ ਦਾ ਬਣਾਇਆ ਹੋਇਆ ਜਿਹੜਾ ਮਨ ਕੀ ਮੱਤ ਦਾ ਗਰਭ ਹੈ ਉਦੋਂ ਤੋਂ ਛੁੱਟਦੇ ਹਾਂ ਤਾਂ ਸਾਡਾ ਪਲ ਪਲ ਜਨਮ ਮਰਨ ਮੁੱਕਦਾ ਹੈ, ਤਾਂ ਸਾਨੂੰ ਨਿਜ ਘਰ ਦਾ ਨੇਚਲ ਰਾਜ ਪ੍ਰਾਪਤ ਹੁੰਦਾ। ਸਰਦਾਰ ਰਣਜੀਤ ਸਿੰਘ ਜੀ ਅਨਮਿਊਟ ਕਰ ਲਓ ਜੀ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਵਾਹਿਗੁਰੂ ਜੀ ਕੀ ਫਤਿਹ। ਥੋੜ੍ਹਾ ਜਿਹਾ ਮੈਂ ਇਹਦੇ ਬਾਰੇ ਹੋਰ ਕਲੈਰੀਫਿਕੇਸ਼ਨ ਚਾਹੁੰਦਾ, ਪੁਰਬ ਬਾਰੇ। ਤੁਸੀਂ ਤੁਹਾਡੇ ਹਿਸਾਬ ਨਾਲ ਜਿੰਨੀ ਕੁ ਮੈਨੂੰ ਸਮਝ ਆਈ ਹੈ, ਪੁਰਬ ਦਾ ਮਤਲਬ ਹੈ ਸੈਲੀਬ੍ਰੇਸ਼ਨ, ਔਰ ਉਹਦੇ ਨਾਲ ਹੀ ਤੁਹਾਡੇ ਵਿਚਾਰਾਂ ਨਾਲ ਇਹ ਪਤਾ ਚੱਲਿਆ ਕਿ ਪ੍ਰਾਪਤੀ ਉੱਤੇ, ਪ੍ਰਾਪਤੀ ਕਿਹਦੀ? ਅਕਾਲ ਪੁਰਖ ਦੀ। ਔਰ ਇਹਦੇ ਨਾਲ ਹੀ ਗੁਰਬਾਣੀ ਦੀ ਤੁਕ ਵੀ ਤੁਸੀਂ ਬੋਲੀ ਹੈ, ਸਤਿਗੁਰ ਮੇਰਾ ਸਦਾ ਸਦਾ ਸਭ ਮੇ ਰਿਹਾ ਸਮਾਈ। ਜਦ ਉਹ ਸਾਰਿਆਂ ਦੇ ਵਿੱਚ ਆਲਰੇਡੀ ਸਮਾਇਆ ਹੋਇਆ, ਉਹ ਤੇ ਬਿਨਾਂ ਕੋਈ ਨਹੀਂ ਹੈ, ਫਿਰ ਅਸੀਂ ਇਹਦਾ ਪੁਰਬ, ਸਾਨੂੰ ਕਦਮ ਮਨਾਉਣਾ ਚਾਹੀਦਾ ਜਾਂ ਇਹਦੀ ਲੋੜ ਹੈ ਵੀ, ਜਾਂ ਇਹ ਸਾਰਾ ਪਖੰਡਬਾਜ਼ੀ? ਥੋੜ੍ਹੀ ਜਿਹਾ ਕਲੈਰੀਫਿਕੇਸ਼ਨ ਕਰੋ। ਹਾਂਜੀ, ਮਾਨਯੋਗ ਰਣਜੀਤ ਸਿੰਘ ਜੀ, ਆਪ ਜੀ ਦੇ ਇਸ ਕੁਸ਼ਚਨ ਨੂੰ ਮੈਂ ਇਸ ਤਰ੍ਹਾਂ ਬਣਾ ਲਵਾਂ ਕਿ ਫਿਰ ਅਸੀਂ ਗੁਰਪੁਰਬ ਮਨਾਉਂਦੇ ਕਿਉਂ ਹਾਂ, ਸਾਨੂੰ ਕਿਉਂ ਮਨਾਉਣਾ ਚਾਹੀਦਾ ਹੈ? ਹਾਂਜੀ, ਮੈਂ ਉਹ ਉਸੇ ਨਾਲ ਹੀ ਤਾਲੁਕਾ ਸੀ ਉੱਥੇ। ਜੀ, ਸਾਨੂੰ ਗੁਰਪੁਰਬ ਇਸ ਕਰਕੇ ਮਨਾਉਣਾ ਚਾਹੀਦਾ ਹੈ ਕਿ ਮੈਂ ਮੇਰਾ ਕਬੂ ਜਿਹੜਾ ਉਪਜੜਤ ਹੈ, ਕਬੂ ਜਾਏ ਪਿਆ ਲੇ, ਲੋਭੀ ਜਿਹੜਾ ਥਿਰ ਨਾ ਰਹਿਤਾ, ਚਾਰੇ ਕੁੰਡਾ ਪਾ ਲੇ, ਮੈਂ ਸ਼ੇਕਨ ਰਹਿੰਦਾ ਹਾਂ, ਮੈਂ ਟੋਪਲ ਹੁੰਦਾ ਰਹਿੰਦਾ ਹਾਂ, ਮੇਰਾ ਮਨ ਟਿਕ ਕੇ ਨਹੀਂ ਬੈਠਦਾ ਹੈ, ਮੈਨੂੰ ਉਹ ਵਾਲਾ ਧਨ ਚਾਹੀਦਾ ਜਿਹਨੂੰ ਪ੍ਰਾਪਤ ਕਰਕੇ ਮੈਂ ਕਹਿ ਸਕਾਂ ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੂਟਿਓ, ਘਰ ਬੈਠੋ ਵਿਸ਼ਰਾਮ ਵਾਸਤੇ ਮੈਨੂੰ ਪੁਰਬ ਮਨਾਉਣਾ ਹੈ। ਤੇ ਹੁਣ ਮੇਰੇ ਤੇ ਡਿਪੈਂਡ ਕਰਦਾ ਹੈ ਕਿ ਮੈਂ ਉਹ ਪੁਰਬ ਸਾਲ ਚ ਇੱਕ ਦਿਨ ਮਨਾਉਣਾ ਹੈ ਕਿ ਹਰ ਪਲ ਹਰ ਰੋਜ਼ ਮੈਂ ਸਟੇਬਲ ਜੀਵਨ ਜੀਣਾ ਹੈ। ਜੇ ਹਰ ਪਲ ਹਰ ਰੋਜ਼ ਸਟੇਬਲ ਜੀਵਨ ਜੀਣਾ ਹੈ ਤਾਂ ਮਨੂੰ ਕਰਤਾਰਪੁਰ ਕਰਤਾ ਵਸੇ ਵਾਂਗੂ, ਮਨੂੰ ਅਬਚਲ ਨਗਰ ਗੋਬਿੰਦ ਵਾਲਾ ਉਹ ਨਗਰ ਪ੍ਰਾਪਤ ਹੋਏਗਾ ਜਿਹਨੂੰ ਕਹਿੰਦੇ ਨੇ ਬੇਗਮਪੁਰਾ ਸ਼ਹਿਰ ਕੋ ਨਾਉ,
ਉਹ ਮੇਰਾ ਬੇਗਮ ਪੂਰਾ ਵੱਸ ਸਕਦਾ, ਮੈਨੂੰ ਹਰ ਵੇਲੇ ਚਾਹੀਦਾ, ਮੈਨੂੰ ਸਾਲ ਵਿੱਚ ਇੱਕ ਦਿਨ ਉਹ ਚਾਹੀਦਾ ਹੈ ਜਾਂ ਹਰ ਵੇਲੇ ਚਾਹੀਦਾ ਹੈ। ਈਚ ਇੰਡੀਵਿਜੁਅਲ ਆਪਣਾ ਹਿਸਾਬ ਕਿਤਾਬ ਕਰੇਗਾ ਨਾ ਕਿ ਮੈਂ ਪੁਰਬ ਮਨਾਉਣਾ ਹੈ ਤੇ ਕਿਉਂ ਮਨਾਉਣਾ ਹੈ, ਮੇਰਾ ਕੋਈ ਮਕਸਦ ਹੈ, ਕਿ ਚਲਾਏ ਉੱਪਰ ਕਾਲੀ ਵਾਸਤੇ ਮਨਾਉਣਾ ਹੈ, ਤਾਂ ਮੈਨੂੰ ਹਰ ਪਲ ਦੀ ਸੈਲੀਬ੍ਰੇਸ਼ਨ ਚਾਹੀਦੀ ਹੈ, ਜਿਹਨੂੰ ਕਹਿੰਦੇ ਗੁਰਸਿੱਖਾਂ ਮਨ ਵਧਾਈਆਂ, ਜੇ ਮੇਰਾ ਸਤਿਗੁਰੂ ਡਿੱਠਾ ਰਾਮ ਰਾਜੇ। ਮੈਂ ਸਾਲ ਵਿੱਚ ਇੱਕ ਦਿਨ ਸਤਿਗੁਰੂ ਨਹੀਂ ਦੇਖਣ ਜਾਣਾ, ਕੋਈ ਕੈਲੀਫੋਰਨੀਆ ਤੋਂ ਨਿਊਯਾਰਕ ਆ ਕੇ ਮਦਰਸ ਡੇ ਤੇ ਜਾਂ ਫਾਦਰਸ ਡੇ ਤੇ ਸਾਲ ਵਿੱਚ ਇੱਕ ਦਿਨ ਆਪਣੇ ਮਾਤਾ ਪਿਤਾ ਨੂੰ ਦੇਖਣ ਆਏ ਤਾਂ ਉਹ ਸਮਝਦਾ ਮੈਂ ਮਨਾ ਲਿਆ। ਕੋਈ ਵੈਲੈਂਟਾਈਨਸ ਡੇ ਸਾਲ ਵਿੱਚ ਇੱਕ ਵਾਰ ਕਰਕੇ ਸਮਝਦਾ ਮੈਂ ਮਨਾ ਲਿਆ। ਮੈਨੂੰ ਤਾਂ ਸਤਿਗੁਰ ਹਰ ਵੇਲੇ ਮਨਾਉਣਾ ਹੈ ਕਿਉਂਕਿ ਮੈਂ ਹਰ ਵੇਲੇ ਹੀ ਡੱਕੇ ਡੋਲੇ ਖਾਂਦਾ ਰਹਿੰਦਾ ਹਾਂ। ਨਿਜ ਘਰ ਮਹਿਲ ਮੈਨੂੰ ਚਾਹੀਦਾ ਹੈ, ਨਿਜ ਘਰ ਮਹਿਲ ਪ੍ਰਾਪਤ ਕਰਨ ਵਾਸਤੇ ਮੈਨੂੰ ਪੁਰਬ ਮਨਾਉਣਾ ਹੈ ਹਰ ਪਲ ਦਾ, ਹਰ ਵੇਲੇ, ਅੱਠੇ ਪੈਰ, 24/7। ਆਂਸਰ ਅੱਛਾ, ਹੋ ਜਾਂਦਾ ਹੈ। ਜੋ ਕੁਛ ਅੱਜ ਅਸੀਂ ਕਰ ਰਹੇ ਹਾਂ ਇਹਨਾਂ ਤੁਹਾਡੇ ਇਸ ਹਿਸਾਬ ਦੇ ਨਾਲ, ਤਾਂ ਉਹ ਸਿਰਫ ਦਿਖਾਵਾ ਹੀ ਹੈ ਜਾਂ ਇਹਨੂੰ ਕੁਛ ਹੋਰ ਲੱਸ ਵੀ ਅਸੀਂ ਵਰਤ ਸਕਦੇ ਹਾਂ? ਹਾਂਜੀ, ਜੋ ਅਸੀਂ ਕਰ ਰਹੇ ਹਾਂ ਉਹ ਤੇ ਅਸੀਂ ਗੁਰਬਾਣੀ ਅਨੁਸਾਰ ਤੇ ਉਸਨੂੰ ਜੀ ਨਹੀਂ ਰਹੇ ਨਾ, ਸੈਲੀਬ੍ਰੇਟ ਅਸੀਂ ਕਰ ਹੀ ਨਹੀਂ ਰਹੇ। ਸਾਨੂੰ ਤਾਂ ਕਿਸੇ ਨੇ ਕਿਹਾ ਹੀ ਨਹੀਂ ਗੁਰਬਾਣੀ 'ਚ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਇੱਕ ਟਰੱਕ ਨੂੰ ਧੋ ਕੇ ਉਹਦੇ ਉੱਤੇ ਪ੍ਰਕਾਸ਼ ਕਰਕੇ ਫੁੱਲ ਚਾੜ ਕੇ ਫਿਰ ਤੁਸੀਂ ਉਹਨੂੰ ਸੜਕਾਂ ਤੇ ਲੈ ਕੇ ਜਾਣਾ। ਇਹ ਤੇ ਕਿਧਰੇ ਗੁਰਬਾਣੀ ਸਾਨੂੰ ਸਮਝਾਇਆ ਇਸ ਤਰ੍ਹਾਂ ਦਾ ਹੈ ਹੀ ਨਹੀਂ ਹੈ, ਬਲਕਿ ਮੈਨੂੰ ਤੇ ਬਾਣੀ ਇਹ ਸਿਖਾ ਰਹੀ ਹੈ ਕਿ ਤੂੰ ਫੁੱਲ ਚਾੜਦਾ ਰਹਿੰਦਾ ਤੇ ਤੂੰ ਸਮਝਦਾ ਮੈਂ ਸਾਲ ਚ ਇੱਕ ਦਿਨ ਇੰਨੇ ਲੱਖਾਂ ਕਰੋੜਾਂ ਦੇ ਫੁੱਲ ਚਾੜ ਲਏ ਤਾਂ ਮੈਂ ਗੁਰਪੁਰਬ ਮਨਾ ਲਿਆ। ਬਾਣੀ ਤੇ ਮਨ ਸਿਖਾ ਰਹੀ ਹੈ ਪਾਤੀ ਤੋਰੇ ਮਾਲਨੀ, ਪਾਤੀ ਪਾਤੀ ਜੀਓ, ਜਿਸ ਪਾਨ ਕੋ ਪਾਤੀ ਤੋਰੇ ਸੋ ਪਾਹਨੇ ਜੀਓ, ਭੁੱਲੀ ਮਾਲਨੀ ਹੈ ਇਉਂ, ਬਸ ਐਂ ਫੁੱਲ ਚਾੜ ਚਾੜ ਕੇ ਸਤਿਗੁਰ ਜਾਗਦਾ ਹੈ ਦਿਓ। ਮੈਨੂੰ ਤੇ ਸਤਿਗੁਰ ਜਾਗਦਾ ਵਾਲਾ ਚਾਹੀਦਾ, ਠਾਕੁਰ ਹਮਰਾ ਸਾਧ ਬੋਲੰਤਾ ਵਾਲਾ ਚਾਹੀਦਾ, ਮੈਨੂੰ ਤੇ ਹਰ ਪਲ ਮੇਰੇ ਅੰਦਰੋਂ ਹਰ ਵੇਲੇ ਬੋਲੇ। ਵਰਨਾ ਕਬੀਰ ਸਾਹਿਬ ਕਹਿੰਦੇ ਨੇ, ਸਾਈ ਮੁਝ ਮੇ ਕਿਆ ਖਤਾ ਹੈ ਮੁਖੋਂ ਨਾ ਬੋਲੇ ਪੀਰ। ਸਤਿਗੁਰ ਮੇਰਾ ਸਾਧ ਬੋਲੰਤਾ ਹੈ ਤੇ ਮੈਨੂੰ ਉਹਦੀ ਆਵਾਜ਼ ਕਿਉਂ ਨਹੀਂ ਆਉਂਦੀ? ਕਿਉਂਕਿ ਮੈਂ ਸਤਿਗੁਰ ਕੋਲੋਂ ਤਾਂ ਪੁੱਛ ਕੇ ਕੁਝ ਕਰ ਹੀ ਨਹੀਂ ਰਿਹਾ। ਮਨਮੁਖ ਭਗਤ ਕਰੇ ਬਿਨ ਸਤਿਗੁਰ, ਬਿਨ ਸਤਿਗੁਰ ਭਗਤ ਨਾ ਹੋਏ। ਮੈਂ ਆਪਣੀ ਮਰਜ਼ੀ ਨਾਲ ਹੀ ਕਰੀ ਜਾ ਰਿਹਾ, ਫੁੱਲ ਚਾੜੀ ਜਾ ਰਿਹਾ, ਉਹ ਸਭ ਕੁਝ ਕਰੀ ਜਾ ਰਿਹਾ, ਸੜਕਾਂ ਤੇ ਫਿਰ ਰਿਹਾ, ਮੇਰੇ ਅੰਦਰੋਂ ਸੈਲੀਬ੍ਰੇਸ਼ਨ ਨਹੀਂ ਹੋ ਰਹੀ, ਉਹਨੂੰ ਆਪਣਾ ਅੰਦਰੋਂ ਆਨੰਦ ਆ ਨਹੀਂ ਰਿਹਾ ਹੈ। ਮੈਂ ਬੈਰੀ ਵਿਗਾਨਾ ਵੀ ਰੱਖਿਆ ਹੋਇਆ, ਮੈਂ ਕਮਨਲ ਹੇਟਰੇਡ ਵੀ ਕਰਦਾ ਹਾਂ, ਮੈਂ ਲੋਭ ਰਾਤੀ ਚ ਵੀ ਫਸਿਆ ਹੋਇਆ, ਮੈਨੂੰ ਕਾਮ ਕ੍ਰੋਧ ਨਗਰ ਮੋਹ ਭਰਿਆ ਵੀ ਬੜਾ ਸਤਾਉਂਦਾ ਹੈ। ਇਹ ਮਾਨਯੋਗ ਗੁਰਚਰਨ ਸਿੰਘ ਵੀਰ ਜੀ ਨੇ ਆਪਣੀ ਸਿੰਘ ਸਭਾ ਇੰਟਰਨੈਸ਼ਨਲ ਦੀ ਜਿਹੜੀ ਵੈਬਸਾਈਟ ਹੈ ਉਹਦੇ ਵਾਸਤੇ ਇੱਕ ਵਾਰੀ ਮੈਗਜ਼ੀਨ ਜਦੋਂ ਕੱਢੀ ਸੀ ਤਾਂ ਇਹਨਾਂ ਨੇ ਮੈਨੂੰ ਬੇਨਤੀ ਕੀਤੀ ਸੀ ਕਿ ਇੱਕ ਆਰਟੀਕਲ ਲਿਖਿਆ ਜਾਏ, ਅਸਲੀਅਤ ਇਜ ਨਗਰ ਕੀਰਤਨ ਕੀ ਹੁੰਦਾ ਹੈ। ਤਾਂ ਉਹਦੇ ਵਿਚਕਾਰ ਮੈਂ ਸੰਗਤਾਂ ਨਾਲ ਉਹ ਆਰਟੀਕਲ ਸਾਂਝ ਕੀਤਾ ਸੀ, ਉਹ ਇਹਨਾਂ ਦੇ ਸਿੰਘ ਸਭਾ ਇੰਟਰਨੈਸ਼ਨਲ ਕੈਨੇਡਾ ਦੀ ਵੈਬਸਾਈਟ ਤੇ ਪਿਆ ਹੋਏਗਾ। ਤੇ ਉਹ ਅਸੀਂ ਅੰਦਰ ਦਾ ਨਗਰ ਕੀਰਤਨ ਨਹੀਂ ਸਮਝ ਪਾ ਰਹੇ, ਅਸੀਂ ਅੰਦਰ ਦੀ ਸੈਲੀਬ੍ਰੇਸ਼ਨ ਨਹੀਂ ਸਮਝ ਪਾ ਰਹੇ ਹਾਂ, ਪਰ ਬਾਹਰ ਵਾਲੀ ਕਿਸੇ ਦੇ ਬਾਰੇ ਤੇ ਮੈਂ ਡੂਜ਼ ਡੋਂਟਸ ਵਾਲੇ ਕੋਈ ਆਰਡਰ ਕਰਨ ਦੇ ਜੋ ਮੇਰੀ ਕੋਈ ਕਪੈਸਿਟੀ ਹੈ ਹੀ ਨਹੀਂ। ਮੈਂ ਤਾਂ ਹੁਣ ਇਹ ਸਿੱਖ ਰਿਹਾ ਤਾਂ ਕਦੀ ਕੋਈ ਮੈਨੂੰ ਪੁੱਛੇ ਭੁਪਿੰਦਰ ਸਿੰਘ ਜੀ ਗੁਰਪੁਰਬ ਫਿਰ ਮਨਾਉਣਾ ਵੀ ਹੈ ਕਿ ਨਹੀਂ, ਤੇ ਮੈਂ ਉਹਨਾਂ ਨੂੰ ਇਹ ਬੇਨਤੀ ਕਰਾਂਗਾ ਤੁਹਾਡੀ ਮਰਜ਼ੀ ਹੈ ਕਿਹੜੇ ਵਾਲਾ ਮਨਾਉਣਾ ਹੈ, ਇਟ ਇਜ਼ ਯੋਰ ਚੋਇਸ, ਆਈ ਹੈਵ ਨੋ ਅਥਾਰਿਟੀ ਟੂ ਸੇ ਕਿ ਕਿਹੜਾ ਮਨਾਓ ਤੇ ਕਿਹੜਾ ਨਾ ਮਨਾਓ। ਹਾਂ, ਇਹ ਸਿੱਖਣਾ ਹੈ ਕਿ ਮੈਨੂੰ ਸਦੀਵੀ ਆਨੰਦ ਚਾਹੀਦਾ ਹੈ। ਯੈਸ, ਅਨੰਤ ਹੈ ਮੇਰੀ ਮਾਏ ਸਤਿਗੁਰੂ, ਮੈਂ ਪਾਇਆ ਵਾਲਾ ਚਾਹੀਦਾ ਹੈ, ਸਤਿਗੁਰ ਜਾਗਦਾ ਹੈ ਦਿਓ ਵਾਲਾ ਚਾਹੀਦਾ ਹੈ, ਠਾਕੁਰ ਹਮਰਾ ਸਾਧ ਬੋਲੰਤਾ ਵਾਲਾ ਚਾਹੀਦਾ ਹੈ। ਓਕੇ, ਬਾਣੀ ਪੜ੍ਹ ਲਓ, ਇਸ ਤਰ੍ਹਾਂ ਮਨਾ ਲਓ। ਹਾਂਜੀ, ਸਰਦਾਰ ਨਿਰਮਲ ਸਿੰਘ ਜੀ ਪਲੀਜ਼। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਬੜਾ ਆਨੰਦ ਆ ਰਿਹਾ। ਮੈਨੂੰ ਇੱਕ ਗੱਲ ਬਹੁਤ ਜ਼ਿਆਦਾ ਚੰਗੀ ਲੱਗੀ ਆ, ਜਿਹੜਾ ਵੀਰ ਜੀ ਨੇ ਕਿਹਾ ਬਈ ਗੁਰੂ ਨਾਨਕ ਪਾਤਸ਼ਾਹ ਨੇ ਉਹ ਮੈਸੇਜ ਦੇ ਉੱਤੋਂ ਜੋ ਤੰਦੂਘਾਰਾ ਸੀਗਾ ਉਹਨੂੰ ਪ੍ਰਗਟ ਕੀਤਾ, ਜਿਹੜਾ ਆਦਿ ਸੱਚ ਸੀਗਾ, ਜੁਗਾਦ ਸੱਚ, ਹੈਪੀ ਸੱਚ ਵਾਲਾ ਮੈਸੇਜ। ਮਤਲਬ ਮੈਂ ਜੋ ਸਮਝਿਆ, ਜੋ ਮੈਸੇਜ ਗੁਰਬਾਣੀ ਦੇ ਵਿੱਚ ਹੈ ਉਹ ਗੁਰੂ ਨਾਨਕ ਪਾਤਸ਼ਾਹ ਤੋਂ ਪਹਿਲਾਂ ਵੀ ਸੀਗਾ, ਅਤੇ ਬਾਬਾ ਫਰੀਦ ਦੀ ਬਾਣੀ ਜਿੱਦਾਂ 11ਵੀਂ ਸਦੀ ਦੀ ਲਾ ਲਓ, ਉਸ ਮੈਸੇਜ ਨੂੰ ਜਿਹੜਾ ਕਿ ਦਬਾਇਆ ਗਿਆ ਸੀਗਾ ਖੋਤੀ ਧਾਰਮਿਕ
ਬੰਦਿਆਂ ਵੱਲੋਂ ਵਿਦਵਾਨਾਂ ਵੱਲੋਂ ਜੋ ਕੁਛ ਵੀ ਆਪਾਂ ਕਹਿ ਲਏ ਜਾਂ ਸਰਵਣ ਕਰਦੇ ਹਾਂ ਉਹਨੂੰ ਪ੍ਰਗਟ ਕੀਤਾ। 1469 ਦੇ ਵਿੱਚ ਅਸੀਂ ਇਹ ਕਹਿ ਸਕਦੇ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਮਤਲਬ ਇਹ ਸਭ ਕੁਛ ਜਿਹੜਾ ਕੰਪਾਈਲ ਕਰਨ ਕਰਕੇ ਦਿੱਤਾ, ਲੇਕਿਨ ਮੈਸੇਜ ਜਿਹੜਾ ਇਹ ਆਦਿ ਸੱਚ ਜਦੋਂ ਦੀ ਸ੍ਰਿਸ਼ਟੀ ਸਾਜੀ ਆ ਕਿ ਇਸ ਪੱਖ ਨੂੰ ਮੈਂ ਸਮਝ ਲਿਆ, ਕਲੀਅਰ ਹੋ ਜੀ ਵੀ ਮੈਸੇਜ ਜਿਹੜਾ ਆ ਉਹ ਆਦਿ ਸੱਚ ਦਾ ਹੈ, ਲੇਕਿਨ ਗੁਰੂ ਨਾਨਕ ਪਾਤਸ਼ਾਹ ਨੇ ਕੰਪਾਈਲ ਕੀਤਾ। ਅਸੀਂ ਇਹ ਸ਼ਾਇਦ ਭੁੱਲ ਗਏ ਕਹਿਣਾ ਵੀ ਇਹ ਆਦਿ ਸੱਚ, ਅਸੀਂ ਕਹਿੰਦੇ 1469 ਦੇ ਵਿੱਚ ਜੀ ਸਾਰਾ ਸ਼ੁਰੂ ਹੋਇਆ, ਗੁਰੂ ਨਾਨਕ ਪਾਤਸ਼ਾਹ ਨੇ ਇਹਨੂੰ ਚਲਾਇਆ ਜਿਹੜਾ ਕਿ ਉਸ ਕੁਦਰਤ ਨੇ ਪਰਮਾਤਮਾ ਨੇ ਬਣਾਇਆ ਸੀ। ਕਾਰ ਕਿਸੇ ਨੇ ਬਣਾਈ ਹੈ? ਚਲਾਈ ਨਿਰਮਲ ਸਿੰਘ ਨੇ ਆ। ਉਸ ਪਰਮਾਤਮਾ ਦਾ ਮੈਸੇਜ ਜਿਹੜਾ ਆਦਿ ਸੱਚ ਸੀਗਾ, ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਵਿਨਾਸ਼ੀ ਪੁਰਖ ਹੈ, ਸਭ ਮੇਰੇ ਆ ਸਮਾਏ। ਇਹਦੇ ਮਤਲਬ ਜਦੋਂ ਪਹਿਲਾਂ ਲੋਕ ਵੀ ਸੀਗੇ ਉਦੋਂ ਵੀ ਮੈਸੇਜ ਸੀਗਾ ਕਿ ਹਾਂਜੀ ਇਹ ਮੈਂ ਯਾਰ ਠੀਕ ਕਹਿ ਰਿਹਾ ਜੀ? ਬਿਲਕੁਲ ਨਿਰਮਲ ਸਿੰਘ ਜੀ, ਵਾਹ, ਇੰਨੇ ਬਰੀਕੀ ਨਾਲ ਤੁਸੀਂ ਉਸ ਨੂੰ ਸਮਝਿਆ ਵੀ ਆ ਔਰ ਤੁਸੀਂ ਉਸ ਨੂੰ ਬਿਆਨ ਕੀਤਾ ਹੈ, ਥੈਂਕ ਯੂ ਵੈਰੀ ਮੱਚ। ਸਾਰੇ ਹੀ ਤੁਸੀਂ ਸਿਆਣੇ ਸੱਜਣ ਹੋ ਤੇ ਮੈਂ ਕੱਚੀ ਪੱਕੀ ਬੋਲੀ ਦੇ ਨਾਲ, ਮੈਨੂੰ ਬਹੁਤ ਹਾਈ ਫਾਈ ਗੱਲਾਂ ਕਰਨ ਵਾਲੇ ਗਿਆਨਵਾਨ ਸੈਂਟੈਂਸਿਸ ਨਹੀਂ ਆਉਂਦੇ ਨੇ, ਪਰ ਤੁਸੀਂ ਇਸ ਨੂੰ ਵਾਕਈ ਬਿਲਕੁਲ ਠੀਕ ਬਿਆਨ ਕੀਤਾ ਹੈ, ਥੈਂਕਸ ਲੋਟ। ਕਿਉਂਕਿ ਅਸੀਂ ਇਹ ਸਮਝਣਾ ਹੈ ਕਿ ਜਦੋਂ ਮੇਰੇ ਅੰਦਰ ਧੁੰਦ ਹੈ, ਮੇਰੀ ਧੁੰਦ, ਮੇਰਾ ਅੰਦਰ ਦਾ ਗੁਬਾਰ, ਜਿਹੜਾ ਮੇਰੇ ਅੰਦਰ ਅਰਬਦ ਨਰਬਦ ਧੁੰਦੂ ਕਾਰਾ, ਜਿਹੜੀ ਮੇਰੀ ਇੰਨੇ ਯੁਗਾਂ ਤੋਂ ਧੁੰਦ ਸੀ ਮੇਰੀ, ਉਹ ਧੁੰਦ ਮਿਟਾਈ ਹੈ, ਤਾਂ ਮਿਟਿਆ ਹਨੇਰਾ ਚੰਨ ਚੜਿਆ ਹੋਇਆ ਹੈ, ਤਾਂ ਮਿੱਟੀ ਧੁੰਦ ਬਿਲਕੁਲ ਜਗ ਚਾਨਣ ਮੰਨਾਂਗੇ ਨਾ। ਸੋ ਗੁਰੂ ਸਾਹਿਬ ਨੇ ਉਹ ਧੁੰਦ ਹਟਾਉਣ ਦਾ, ਮੇਰੀ ਫੋਗ ਹਟਾਉਣ ਦਾ ਜਿਹੜਾ ਗ੍ਰੇਟ ਕੰਮ ਕੀਤਾ ਨਾ, ਉਹਦੇ ਨਾਲ ਨਿਜ ਕਰ ਮਹਿਲ ਦਾ ਅਬਚਲ ਰਾਜ ਲੈਣ ਦੀ ਜਾਚ ਸਿਖਾਈ। ਵੈਰੀ ਗੁੱਡ, ਥੈਂਕ ਯੂ ਜੀ। ਡਾਕਟਰ ਕਾਲਾ ਸਿੰਘ ਜੀ ਪਲੀਜ਼। ਹਾਂਜੀ ਭਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ, ਫਤਿਹ। ਤੁਹਾਡੇ ਦਰਸ਼ਨ ਅੱਜ ਦੁਬਾਰਾ ਫਿਰ ਹੋਏ ਨੇ, ਥੈਂਕ ਯੂ ਵੈਰੀ ਮੱਚ। ਮੇਰਾ ਜਿਹੜਾ ਸਵਾਲ ਵਾ ਉਹ ਮਾੜਾ ਮੋਟਾ ਤਾਂ ਵੈਸੇ ਨਿਰਮਲ ਸਿੰਘ ਹੋਣਾ ਨੇ ਜਵਾਬ ਦਿੱਤਾ ਹੈ ਉਹਦਾ, ਕਿ ਮੇਰਾ ਇੱਕ ਨਵਾਂ ਸਵਾਲ ਜਿਹੜਾ ਮੇਰੇ ਦਿਮਾਗ 'ਚ ਕਾਫੀ ਟਾਈਮ ਤੋਂ ਪੈਦਾ ਹੋ ਰਿਹਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਕਿ ਉਹਨਾਂ ਦਾ ਸ਼ਬਦ ਗੁਰੂ ਸੂਰਤ ਤੁਲ ਚੇਲਾ, ਤੇ ਅਸੀਂ ਫਿਰ ਕਹਿੰਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਨੇ ਬਾਣੀ ਉਚਾਰੀ ਸ਼ਬਦ ਜਿਹੜਾ ਸਾਡਾ ਗੁਰੂ ਹੈ, ਤੇ ਗੁਰੂ ਨਾਨਕ ਦੇ ਕਿਹੜੇ ਉਸਲੇ ਕਿਹੜਾ ਸ਼ਬਦ ਸੀਗਾ ਜਿਹਨੂੰ ਉਹਨਾਂ ਨੇ ਆਪਣਾ ਗੁਰੂ ਕਿਹਾ ਵਾ? ਕਿਉਂਕਿ ਸਾਡੇ ਮੁਤਾਬਕ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਸ਼ਬਦ ਉਚਾਰਨੇ ਸ਼ੁਰੂ ਕੀਤੇ, ਬਾਣੀ ਉਚਾਰਨੇ ਸ਼ੁਰੂ ਕੀਤੀ ਆ, ਉਹਦੇ ਉੱਪਰ ਅਸੀਂ ਚੱਲ ਰਹੇ ਹਾਂ, ਤੇ ਉਹਨਾਂ ਦਾ ਕਿਹੜਾ ਕਿਹੜਾ ਸ਼ਬਦ ਗੁਰੂ ਸੀਗਾ ਉਸ ਵਕਤ? ਇਹਨੂੰ ਜਰਾ ਕੁਛ ਅਗਰ ਦੇਖੋ, ਹਾਂਜੀ, ਜਦੋਂ ਗੁਰੂ ਨਾਨਕ ਸਾਹਿਬ ਬਾਣੀ ਦੇ ਰਾਹੀਂ ਸਾਨੂੰ ਸਮਝਾ ਰਹੇ ਨੇ, ਸਭ ਮੈਂ ਜੋਤ, ਜੋਤ ਹੈ ਸੋਏ ਤਿਸਦੇ ਚਾਨਣ, ਸਭ ਮੈਂ ਚਾਨਣ ਹੋਏ, ਤਾਂ ਉਹ ਜੋਤ, ਉਹ ਚਾਨਣ ਗੁਰੂ ਨਾਨਕ ਪਾਤਸ਼ਾਹ ਦੇ ਅੰਦਰ ਵੀ ਸੀ। ਰਾਈਟ ਫਰੋਮ ਬਿਗਨਿੰਗ, ਜਦੋਂ ਤੋਂ ਮਨੁੱਖ ਬਣਿਆ, ਜਦੋਂ ਤੋਂ ਸ੍ਰਿਸ਼ਟੀ ਸੱਜੀ ਹੋਏਗੀ, ਆਦਿ ਸੱਚ ਹੈ, ਰਾਈਟ ਫਰੋਮ ਬਿਗਨਿੰਗ ਹੈ, ਤੇ ਉਹਨਾਂ ਦੇ ਅੰਦਰ ਵੀ ਉਹ ਜੋਤ ਹੈ ਸੀ, ਤਾਂ ਹੀ ਤਾਂ ਸਾਨੂੰ ਵੀ ਉਹਦੇ ਬਾਰੇ ਸਮਝਾ ਰਹੇ ਨੇ। ਸੁਣ ਸੰਤਨ ਕੀ ਸਾਚੀ ਸਾਖੀ, ਜੋ ਜੋ ਬੋਲੇ ਸੋ ਪੇਖੇ ਆਖੀ। ਉਹਨਾਂ ਨੇ ਇਸ ਨੂੰ ਮਹਿਸੂਸ ਕੀਤਾ ਕਿ ਅੰਦਰ ਜੋਤ ਹੈ, ਪਰ ਜਦੋਂ ਸ਼ਬਦ ਲਿਖਿਆ ਜਾਏਗਾ, ਬੋਲਿਆ ਜਾਏਗਾ, ਵਿਚਾਰ ਕੀਤੀ ਜਾਏਗੀ, ਸਭ ਮੈਂ ਜੋਤ, ਜੋਤ ਹੈ ਸੋਏ ਤਿਸਦੇ ਚਾਨਣ, ਸਭ ਮੈਂ ਚਾਨਣ ਹੋਏ, ਗੁਰਸਾਖੀ ਉਸ ਸਿੱਖਿਆ ਦੇ ਨਾਲ, ਗੁਰਸਾਖੀ ਜੋਤ ਪ੍ਰਗਟ ਹੋਏ। ਪਰ ਮੇਰੇ ਮੇਰੇ ਤੇਰੇ ਉਹਦੇ ਉਹਦੇ ਸਾਰੀ ਦੁਨੀਆ ਦੇ ਹਜ਼ਾਰਾਂ ਕਰੋੜਾਂ ਸਾਲਾਂ ਤੋਂ ਜੋ ਵੀ ਆਇਆ ਉਹਦੇ ਅੰਦਰ ਜੋਤ ਤੇ ਹੈ, ਪਰ ਗੁਰੂ ਸਾਹਿਬ ਦੇ ਬਾਰੇ ਮੈਸੇਜ ਕਲੀਅਰ ਕਰਦੇ ਨੇ, ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ, ਸਾਡੇ ਸਭ ਦੇ ਅੰਦਰ ਜੋਤ ਹੈ, ਜਿਹੜੀ ਜੋਤ ਗੁਰੂ ਨਾਨਕ ਸਾਹਿਬ ਦੇ ਅੰਦਰ, ਉਹੀ ਉਹ ਜੋਤ ਸਾਡੇ ਸਭ ਦੇ ਅੰਦਰ, ਉਹੀ ਉਹ ਸਤਿਗੁਰ ਮੇਰਾ ਸਦਾ ਸਦਾ ਹੈ, ਉਹ ਜੋਤ ਕਿਹੜੀ ਹੈ? ਗੁਰੂ ਸਾਹਿਬ ਕਹਿੰਦੇ ਨੇ ਮਾਧੋ ਅਵਿਦਿਆ ਹਿਤ ਕੀਨ, ਜਦੋਂ ਮੈਂ ਔਗੁਣੀ ਖਿਆਲਾਂ ਵਾਲੀ ਵਿਕਾਰੀ ਮਤ ਦੇ ਨਾਲ ਹਿੱਤ ਕਰ ਲਿਆ, ਪਿਆਰ ਕਰ ਲਿਆ, ਤਾਂ ਮੈਨੂੰ ਮੰਦੇ ਖਿਆਲਾਂ ਨੇ ਘੇਰ ਲਿਆ। ਅਵਿਦਿਆ ਇਤਕੀਨ ਵਿਵੇਕ ਦੀਪ ਮਲੀਨ, ਮੇਰੇ ਜਿਹੜੇ ਅੰਦਰ ਵਿਵੇਕਤਾ ਵਾਲਾ ਸਤਿਗੁਰ ਵਾਲਾ ਦੀਪ ਸੀ, ਉਹਦੇ ਆਸ ਪਾਸ ਧੁੰਦ ਫੋਗ ਛਾ ਗਈ, ਗੁਰੂ ਸਾਹਿਬ ਨੇ ਫੋਗ ਹਟਾ ਦਿੱਤੀ, ਉਹ ਮੈਲ ਹਟਾ ਦਿੱਤੀ,
ਸਾਡਾ ਵਿਵੇਕ ਦੀਪ ਮਲੀਨ ਜਿਹੜਾ ਸੀ ਉਹ ਵਿਵੇਕ ਵਾਲਾ ਸਤਿਗੁਰ ਦੇ ਦਿੱਤਾ। ਕਬੀਰ ਸਾਹਿਬ ਕਹਿੰਦੇ ਨੇ ਕਹੋ ਕਬੀਰ ਮੈਂ ਸੁਗੁਰ ਪਾਇਆ ਜਾ ਕਰਨਾ ਉਹ ਵਿਵੇਕੋ। ਵਿਵੇਕਤਾ ਦਾ ਸਤਿਗੁਰ ਹਰ ਕਿਸੇ ਦੇ ਅੰਦਰ ਹੈ, ਇਸ ਕਰਕੇ ਮੈਂ ਇੱਕ ਸੈਮੀਨਾਰ ਸਾਜ ਕੀਤਾ ਸੀ, ਇਨਰ ਵਾਇਸ ਇਜ਼ ਗੋਡਸ ਵਾਇਸ, ਸਭ ਦੇ ਅੰਦਰ ਰੱਬ ਹੈ, ਰੱਬ ਦਾ ਅੰਦਰ ਜਿਹੜਾ ਸੁਣਿਆ ਸਾਨੂੰ ਮਿਲਦਾ ਹੈ ਨਾ ਉਹਨੂੰ ਗੁਰਮੁਖ ਨਾਦੰ ਕਹਿੰਦੇ ਨੇ, ਅੰਦਰੋਂ ਜਿਹੜਾ ਸੁਣਿਆ ਮਿਲਦਾ ਉਹਨੂੰ ਗੁਰਮੁਖ ਵੇਦੰ ਕਹਿੰਦੇ ਨੇ, ਉਹ ਹਰ ਕਿਸੇ ਦੇ ਅੰਦਰ ਹੈ, ਉਹ ਵਿਵੇਕਤਾ ਦਾ ਦੀਪਕ। ਪਰ ਸੁਰਤ ਗਿਆਨਤਾ ਵੱਲ ਚਲੀ ਗਈ, ਉਹ ਦੀਪਕ ਦਾ ਫਾਇਦਾ ਨਹੀਂ ਉਠਾ ਸਕੇ, ਹਨੇਰਾ ਹੋ ਗਿਆ। ਇਹ ਮਿਟਿਆ ਅੰਧੇਰਾ, ਦੈਟ ਮੀਨਸ ਵਿਵੇਕਤਾ ਦਾ ਦੀਪ ਜਗ ਪਿਆ, ਦੀਵਾ ਬਲੈ ਅੰਧੇਰਾ ਜਾਏ, ਮਿਟਿਆ ਅੰਧੇਰਾ ਚੰਨ ਚੜਿਆ। ਤੇ ਇਸਦਾ ਮਤਲਬ ਇਹ ਹੋਇਆ ਕਿ ਗੁਰੂ ਨਾਨਕ ਪਾਤਸ਼ਾਹ ਜਦੋਂ ਕਹਿੰਦੇ ਨੇ ਕਿ 3 ਦਿਨਾਂ ਤੱਕ ਗਾਇਬ ਰਹੇ ਤੇ ਉਹਦੇ ਬਾਅਦ ਆਏ, ਤੇ ਜਦੋਂ ਉਹਨਾਂ ਨੇ ਕਿਹਾ ਕਿ ਨਾ ਕੋਈ ਹਿੰਦੂ ਨਾ ਮੁਸਲਮਾਨ, ਕਿਉਂਕਿ ਉਹ ਉਹਨੂੰ ਜਿਹੜੀ ਅੰਦਰੋਂ ਜਿਹੜੀ ਜੋਤ ਜਿਹੜੀ ਹੈ ਉਹਦਾ ਗਿਆਨ ਉਹਦਾ ਪ੍ਰਗਟ ਉਹਨਾਂ 3 ਦਿਨਾਂ ਵਿੱਚ ਹੋਇਆ। ਔਰ ਉਸ ਤੋਂ ਪਹਿਲਾਂ ਜਿਹੜਾ ਸੀਗਾ ਇਹ ਬਸ ਇਹ ਨੋਰਮਲ ਆਰਡੀਨਰੀ ਇਨਸਾਨ ਜਿੱਦਾਂ ਅਸੀਂ ਅਸੀਂ ਤੁਸੀਂ ਹੈ, ਪਰ ਉਸ ਵਕਤ ਉਹਨਾਂ ਦਾ ਗਿਆਨ ਹੋਇਆ, ਉਹਦੇ ਬਾਅਦ ਉਹਨਾਂ ਨੇ ਇਹ ਸਾਰਾ ਸ਼ਬਦ ਉਹਨੂੰ ਪਤਾ ਲੱਗਿਆ। ਮੇਰੇ ਵੀਰ ਡਾਕਟਰ ਕਾਲਾ ਸਿੰਘ ਜੀ, ਤੁਹਾਨੂੰ ਇਹ ਸਬਜੈਕਟ ਕਲੀਅਰ ਹੈ, ਤੁਸੀਂ ਜੇ ਕੁਐਸਚਨ ਇਸ ਤਰ੍ਹਾਂ ਬਣਾ ਰਹੇ ਹੋ ਤਾਂ ਮੈਨੂੰ ਸਾਫ ਸਮਝ ਆਉਂਦੀ ਹੈ ਕਿ ਤੁਹਾਨੂੰ ਇਹਦੇ ਬਾਰੇ ਪੂਰੀ ਕਲੈਰਿਟੀ ਹੈ। ਜਦੋਂ ਅਸੀਂ ਬਾਣੀ ਚੋਂ ਸਿੱਖ ਰਹੇ ਹਾਂ ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ ਹੈ, ਤਾਂ ਅਸੀਂ ਇਹ ਮੰਨ ਰਹੇ ਹਾਂ ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਤਾਂ ਅਸੀਂ ਗੁਰਬਾਣੀ ਚੋਂ ਮੈਸੇਜ ਨੂੰ ਸਮਝਣਾ ਹੈ ਕਿ ਬਾਹਰੋਂ ਕੋਈ ਕਹਾਣੀ ਸੁਣ ਕੇ, ਬਾਣੀ ਚੋਂ ਸਿੱਖਣਾ ਹੈ। ਬਾਣੀ ਸਾਨੂੰ ਸੱਚ ਸੁਣਾਉਂਦੀ ਹੈ, ਤਾਂ ਹੀ ਕਹਿੰਦੇ ਆ ਵਾਹ ਵਾਹ ਬਾਣੀ ਨਿਰੰਕਾਰ ਹੈ ਜਿਸੇ ਵੱਡਾ ਵਰਨਾ ਕੋਈ। ਤਾਂ ਸਾਡੇ ਸਭ ਦੇ ਅੰਦਰ ਸਤਿਗੁਰ ਬੋਲਦਾ ਹੈ, ਜਦੋਂ ਸਾਡੇ ਅੰਦਰ ਸਤਿਗੁਰ ਬੋਲਦਾ ਹੈ ਤਾਂ ਇਹਦਾ ਮਤਲਬ ਅਸੀਂ ਦੁਬਧਾ ਤੋਂ ਛੁੱਟੇ ਹਾਂ। ਜੇ ਮੈਂ ਦੁਬਧਾ ਤੋਂ ਨਹੀਂ ਛੁੱਟਿਆ, ਮੇਰਾ ਸਤਿਗੁਰ ਬੋਲਦਾ ਮੈਨੂੰ ਸੁਣਾਈ ਨਹੀਂ ਦਿੰਦਾ। ਸਤਿਗੁਰ ਬੋਲਦਾ ਅੰਦਰੋਂ, ਜੇ ਮੈਂ ਉਹਨੂੰ ਸੁਣਾ ਤਾਂ ਉਹਨੂੰ ਕਹਿੰਦੇ ਨੇ ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਏ ਸੀ ਸੱਚ ਕੀ ਬੇਲਾ। ਜਦੋਂ ਵੀ ਮੈਨੂੰ ਜੰਮ ਸਤਾਉਂਦਾ ਹੈ, ਈਵਲ ਥੋਟਸ ਬੋਦਰ ਕਰਦੇ ਨੇ ਮੇਰੇ ਅੰਦਰ ਦਾ, ਨਾਨਕ ਬੋਲਦਾ ਤਾਂ ਮੈਂ ਸੁਣਦਾ। ਹਰ ਕਿਸੇ ਦੇ ਅੰਦਰ ਬੋਲਦਾ ਨਾ ਨਾਨਕ, ਹਰ ਕਿਸੇ ਦੇ ਅੰਦਰ ਸੱਚ ਕੀ ਬਾਣੀ ਮੌਜੂਦ ਹੈ, ਸੁਣਨ ਵਾਲਾ ਨਾ ਸੁਣੇ ਤਾਂ ਉਹਦੀ ਮਰਜ਼ੀ ਹੈ ਨਾ। ਨੇ ਭੁਪਿੰਦਰ ਸਿੰਘ ਜੀ, ਜੋ ਤੁਸੀਂ ਗੱਲ ਕੀਤੀ ਹੈ ਤੁਸੀਂ ਮਤਲਬ ਕਿ ਜੋ ਤੁਹਾਡੇ ਵਿਚਾਰ ਨੇ ਅਸੀਂ ਉਹਦੀ ਬਹੁਤ ਇੱਜ਼ਤ ਕਰਦੇ ਹਾਂ, ਤੇ ਤੇ ਮਤਲਬ ਕਿ ਤੁਸੀਂ ਗੱਲ ਬਿਲਕੁਲ ਠੀਕ ਕੀਤੀ ਹੈ ਕਿ ਮੈਨੂੰ ਪਤਾ ਹੈ, ਪਰ ਮੈਂ ਉਸਦੀ ਕਲੈਰੀਫਿਕੇਸ਼ਨ ਦਿੰਦਾ ਕਿ ਜੋ ਮੈਨੂੰ ਪਤਾ ਹੈ ਉਹ ਠੀਕ ਪਤਾ ਹੈ ਕਿ ਨਹੀਂ ਪਤਾ, ਉਹ ਤੁਹਾਡੇ ਕੋਲੋਂ ਕਨਫਰਮੇਸ਼ਨ ਦੇ ਢੰਗ ਨਾਲ ਅਸੀਂ ਪੁੱਛ ਰਹੇ ਹਾਂ, ਤਾਂ ਉਹ ਤੁਸੀਂ ਕਨਫਰਮ ਕਰ ਦਿੱਤਾ, ਕਿਉਂਕਿ ਕਈ ਵਾਰ ਆਪਣਾ ਹੁੰਦਾ ਕਿ ਵੀ ਆਮ ਨੋਟ ਸ਼ਿਓਰ ਅਬਾਊਟ ਇਟ, ਵੀ ਤੁਹਾਡੇ ਕੋਲੋਂ ਕਨਫਰਮ। ਕਹਾਣੀਆਂ ਚੋਂ ਅਸੀਂ ਨਹੀਂ ਚੈੱਕ ਕਰਨਾ ਹੈ, ਸਾਡੇ ਕੋਲੋਂ ਸੱਤ ਸਰੂਪ ਬਾਣੀ ਮੌਜੂਦ ਹੈ, ਤਾਂ ਅਸੀਂ ਬਾਣੀ ਚੋਂ ਸੱਚ ਦੇ ਸੁਨੇਹੇ ਨੂੰ ਸਮਝਣਾ ਹੈ। ਥੈਂਕ ਯੂ ਜੀ, ਥੈਂਕ ਯੂ। ਥੈਂਕ ਯੂ ਸਰਦਾਰ ਗੁਰਚਰਨ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ, ਕੀ ਫਤਿਹ। ਮੈਂ 2-3 ਵਾਰ ਜਿਹੜੇ ਪੁਰ ਦੇ ਗੁਰੂ ਬਾਣੀ ਅੰਦਰ ਆਏ ਹਨ ਗੁਰੂ ਗ੍ਰੰਥ ਸਾਹਿਬ ਜੀ ਅੰਦਰ, ਥੋੜਾ ਜਿਹਾ ਉਹਨਾਂ ਦਾ ਰੈਫਰੈਂਸ ਆਪ ਨਾਲ ਸਾਰਿਆਂ ਨਾਲ ਸ਼ੇਅਰ ਕਰਦਾ ਹਾਂ। ਕਿਉਂਕਿ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਵੀ ਪੁਰਬ ਸੈਲੀਬ੍ਰੇਸ਼ਨ ਮਨਾਈਆਂ ਜਾਂਦੀਆਂ ਸਨ ਆਪਣੇ ਆਪਣੇ ਢੰਗ ਨਾਲ, ਹਰ ਧਰਮ ਵਾਲੇ ਮਨਾਉਂਦੇ ਸਨ। ਪ੍ਰਭ ਤਿਆਰ ਹੁੰਦੀ ਹੋਊਗੀ ਨਾ ਜਾਣਾ, ਗੁਰ ਗਿਆਨ ਸਾਚਾ ਥਾਨ ਤੀਰਥ 10 ਪਰਬ ਸਦਾ ਦਸਹਰਾ। ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਵੀ ਇਹ ਜਿਹੜੇ ਲੋਕ ਪੁਰਬ ਜਿਹਨੂੰ 10 ਪੁਰਬ ਗਿਣਤੀ ਦੇ ਕਿਹਾ ਗਿਆ ਹੈ, ਜਿਸ ਵਿੱਚ ਉਹ ਗਿਣਦੇ ਨੇ ਮੱਸਿਆ, ਸੰਗਰਾਂਦ, ਪੂਰਨਮਾਸ਼ੀ, ਐਤਵਾਰ, ਗ੍ਰਹਿਣ, ਚੰਦ, ਸੂਰਨ ਵਗੈਰਾ ਵਗੈਰਾ, ਆਪ ਬਹੁਤ ਸਾਰੇ ਪੁਰਬ ਉਹ ਮਨਾਉਂਦੇ ਸਨ। ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਜਿਹੜਾ ਗੁਰ ਦਿੱਤਾ, ਜਿਹੜਾ ਗਿਆਨ ਦਿੱਤਾ, ਉਹਦੇ ਰਾਹੀਂ ਉਹਨਾਂ ਨੇ
इस पुरब की नवी जड़ी परिभाषा दिती है। कहते हैं वह पुरब जड़े जिन्होंने तुम पवित्र चंगा मनते हो मैनू परवान नहीं है। मेरा पुरब कहड़ा है हों नाम हर का सदा जाचो जो प्रभ धर नहीं धर। सदा सैलीब्रेशन जी है वो हर वेले जिवें वीर ने गल क्लीयर की है। दूसरा है नाम लैत मन प्रगट पया नाम लैत पाप तन पे गया नाम लैत सगल परवाया। मेरे वास्ते जड़ा नाम लेना है उस परमेश्वर के गुणा नू रियलाइज करना है जानना है कोई मेरे वास्ते पर्व है। पाओ रोज रोज का पर्व नाम हर वेले लेना उठत बैठत सोबत नाम ओदे रब्बी गुण हर वेले इकट्ठे करने हैं जीवन में लियाने तो वह पर्व हर वेले जड़ा है वो असी मनाना है। ते तीसरा जड़ा भी इन्हें आप पढ़िया सीगा एक पर्व मैं तेरा देखिया तू सब ना माहिर बनता। हुण इत्थे पर्व वड्याई वास्ते आया ओदी सिफला वास्ते आया है ओदे गुणा नूं इकट्ठ करन वास्ते आया है कि तू सब ना माहिर बनता। तू हर जगह है सारिया विच है हर वेले है तो उस रियलाइजेशन नूं सैलीब्रेट कर सकीए हर वेले तो यह पर्व मनाना होगा। वाहगुरु जी का खालसा वाहगुरु जी की फतेह। थैंक यू गुरचरण सिंह वीर जी थैंक्स फॉर शेयरिंग। हाँ जी सरदार रंजीत सिंह जी इंडिया तो अनम्यूट कर लो जी। हाँ जी तीस फतेह वीर भुपिंदर सिंह का बहुत बहुत धन्यवाद। बहुत ही गुझे पेज जो गुरबाणी नूं थोड़ा जिहा गुरबाणी दे विचों लभीए मिलदे ने पर साडी जिहड़ी सोच है वह कथा कहानियां ते टिकी है ते जो सानूं अर्थ मिलदे पए ने। हुण जे इस नूं अज दे संदर्भ नूं जो अज दा मुख वाक आया है गुरु रामदास पिता जी दा तनासरी राग दे विच हमेशा जिन्हें भी साडे कथावाचक ने कुछ कोटि ते मैं कहण लग्या जो अपने वाले परमन्ने मन्ने जांदे ने इक्को गल कहिंदे जी सतगुर कृपा करेगा सतगुर कृपा करेगा सतगुर कृपा करेगा। ते मेरा जदों कदे उहनां नाल परसनल वास्ता पैंदा मैं इक्को गल कहिंदा मैं कहा भाई फिर उह दयालु कित्थों हो गया उह निरवैर कित्थों हो गया। इसका जवाब उन्होंने कोई नहीं मिलता। मैं कहा तो कृपा तो हमेशा कर रहा वो तो हमेशा ही सच वरता रहा प्रकाश दे रहा पर असी लैण दे उद्यम ही नहीं कर रहे। हुण जिहड़ा अज दा मुख वाक है जो अज आम पढ़िया जाता हर जियो कृपा करे तो नाम धियाइए जियो। जदों आपां हर जियो पढ़ते हाँ तो सारे जो गुरु साहब गुरु रामदास पिता जी संदेश देना चाह रहे ने वो सारा अनर्थ हो जाता है। तो जे आप इस तरह पढ़ लीए हर जियो कृपा करे तो नाम धियाइए जियो वो हरी परमात्मा तुहानू कह रहा भी जे तू जीव अपने ते कृपा करे अपने अंदर झाती मारे तो नाम धियाइए जियो ता तू सच नाल जुड़न का यतन कर सकता है। कि जब इस युग दे नाल इस विश्राम दे के आप तुक नू पढ़ांगे कि बाकी पूरा का पूरा शब्द क्लीयर हो जाएगा। हुण असी अपना उद्यम तो करना नहीं चाहते भरोसा इन्हें रख दे गुरु कृपा करे तुहाडे गुरु कृपा नहीं होगी पंडित वाला काम जी तेरे तो साठ सती चली है तेरे पिछले कर्म ने ते इस करके तेरे ते कृपा नहीं हो रही। सो मेरी तो सारे वीरां नूं बेनती है भी जिन्नी कि सानूं एक दूजे तो समझ पैंदी है उहनूं रल मिल के अगे सांझ करिए दीवे नाल दीवा जगाउण दी कोशिश करिए ते दूजा जिहड़े साडे पुराने सानूं सुना सुना के साडे मन दे विच संस्कार पक्के किते ने योग मत दे ते ब्राह्मणी मत दे
ਉਹਨਾਂ ਨੂੰ ਛੱਡਣ ਦੀ ਕੋਸ਼ਿਸ਼ ਕਰੇ ਤੇ ਬਾਣੀ ਨੂੰ ਬਾਣੀ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰੀਏ। ਗੁਰੂ ਸਾਹਿਬ ਨੇ ਵਰਤੇ ਨੇ ਕਿਉਂਕਿ ਉਹਨਾਂ ਕੋਲ ਸਿੱਖ ਨਹੀਂ ਬੈਠੇ ਸੀ, ਉਹਨਾਂ ਨੇ ਆਪਣਾ ਨਵਾਂ ਇੱਕ ਟੈਕਨੀਕ ਦਿੱਤੀ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਜਦੋਂ ਆਪਾਂ ਕਹਿੰਦੇ ਵੀ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚ ਲਾਇਆ, ਫਿਰ ਉਹ ਨਿਰਮਲ ਕਿੱਥੋਂ ਤੇ ਕਿੱਥੋਂ ਰਹਿ ਗਏ ਜੇ ਆਪਾਂ ਉਹੀ ਟੈਕਨੀਕ ਵਰਤੇ ਗਏ ਜੀ। ਸੋ ਮੇਰੀ ਬੇਨਤੀ ਹੈ, ਮੈਂ ਤੁਹਾਡੇ ਨਾਲ ਸਾਰਿਆਂ ਨੂੰ ਘੱਟ ਪੜਿਆ, ਪਰ ਜਿੰਨੀ ਕੁ ਮਾਲਕ ਨੇ ਤੁਹਾਡੇ ਰਾਹੀਂ ਸਮਝ ਦਿੱਤੀ ਹੈ ਵੀ ਬਾਣੀ ਦੇ ਅਰਥ ਬਾਣੀ ਚੋਂ ਲੱਭਣ ਦੀ ਕੋਸ਼ਿਸ਼ ਕਰੀਏ ਤੇ ਵਿਸ਼ਰਾਮ ਨੂੰ ਸਹੀ ਜਗ੍ਹਾ ਲਾਉਣ ਦੀ ਕੋਸ਼ਿਸ਼ ਕਰੀਏ ਤੇ ਆਪਣੇ ਆਪ ਹੀ ਬਾਣੀ ਦੇ ਬਹੁਤ ਅਰਥ ਸਾਨੂੰ ਆਪਣੇ ਆਪ ਕਲੀਅਰ ਹੋ ਜਾਏ, ਕਿਸੇ ਪਾਸੇ ਜਾਣ ਦੀ ਲੋੜ ਨਹੀਂ ਪਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੋਈ ਐਨੀ ਕਮੈਂਟਸ ਜੀ? ਜਿਹੜਾ ਅਸੀਂ ਪੜ੍ਹਦੇ ਹਾਂ ਨਾ, ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਹੀ, ਇਹਦੇ ਜਿਸ ਔਰ ਤਿਸ ਦੇ ਸੱਸੇ ਨੂੰ ਔਂਕੜ ਹੈ। ਔਰ ਰਹਾਉ ਚ ਜੋ ਬੇਨਤੀ ਕਰ ਰਿਹਾ ਹਰ ਜੀ, ਉਹ ਕਿਰਪਾ ਕਰੋ ਤੁਮ ਪਿਆਰੇ, ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਵੋ ਅਧਾਰ। ਇਹ ਜਿਹੜਾ ਸ਼ਬਦ ਹੈ, ਇਸ ਸ਼ਬਦ ਵਿੱਚ ਆਖੀਰ ਤੇ ਜਦੋਂ ਇਹ ਆਏਗਾ, ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ ਦੇ, ਜਦੋਂ ਅਸੀਂ ਸਮਝਾਂਗੇ ਅਰਥ, ਤਾਂ ਇਹੀ ਦੱਸ ਰਹੇ ਨੇ ਜਿਸ ਮਨੁੱਖ ਦੇ ਮਨ ਨੂੰ ਇਹ ਦਾਤ ਪਾਉਂਦੀ ਹੈ, ਤਿਸ ਮਨੁੱਖ ਨੂੰ ਉਹ ਦਾਤ ਮਿਲ ਜਾਂਦੀ ਹੈ। ਦਾਤ ਤੇ ਓਪਨ ਸਾਰਿਆਂ ਵਾਸਤੇ ਗੁਰਪ੍ਰਸਾਦ ਦੀ ਬਾਰਿਸ਼ ਹੋ ਰਹੀ ਹੈ। ਸੋ ਜਿਹੜੇ ਲੋਕੀ ਇਹ ਭੁਲੇਖਾ ਖਾਂਦੇ ਨੇ ਕਿ ਕਿਰਪਾ ਕਰੇਗਾ ਜਾਂ ਆਪਣੇ ਤੇ ਆਪ ਦਿਆ ਕਰਨੀ ਹੈ, ਆਪਣਾ ਭਾਂਡਾ ਸਿੱਧਾ ਕਰਨਾ ਹੈ, ਤਾਂ ਕਿ ਕਿਰਪਾ ਦੀ ਜਿਹੜੀ ਬਾਰਿਸ਼, ਗੁਰਪ੍ਰਸਾਦ ਦੀ ਬਾਰਿਸ਼ ਹੋ ਰਹੀ ਹੈ, ਉਹ ਮੇਰੇ ਭਾਂਡੇ 'ਚ ਵੀ ਪੈ ਜਾਵੇ। ਅਸੀਂ ਭਾਂਡਾ ਸਿੱਧਾ ਕਰਨਾ ਹੈ। ਭਾਂਡਾ ਸਿੱਧਾ ਤਾਂ ਹੋਣਾ, ਜੇ ਪਹਿਲੇ ਪੁਰਾਣੇ ਅਨਲਰਨਿੰਗ ਕਰੋਗੇ ਤਾਂ ਨਵੀਂ ਲਰਨਿੰਗ ਆਏਗੀ। ਅਨਲਰਨਿੰਗ ਨਹੀਂ ਕੀਤੀ ਤਾਂ ਭਾਂਡਾ ਸਿੱਧਾ ਕਰਨ ਦਾ ਵੀ ਕੋਈ ਫਾਇਦਾ ਨਹੀਂ। ਭਾਂਡਾ ਧੋਵਾਂ ਭਰਿਆ ਭਾਂਡਾ ਹੋਰ ਚੀਜ਼ ਮੇ ਬੀ ਆਨ ਦੀ ਲਾਈਟਰ ਸਾਈਡ ਆਫ ਇਟ। ਸਰਦਾਰ ਨਿਰਮਲ ਸਿੰਘ ਜੀ, ਪਲੀਜ਼ ਹੈਂਡ ਰੇਜ਼ ਕੀਤਾ। ਵੀਰ ਜੀ ਸੋਰੀ, ਮੈਂ ਦੁਬਾਰਾ ਟਾਈਮ ਲੈ ਰਿਹਾ, ਬੜਾ ਕੀਮਤੀ ਸਮਾਂ ਸਾਰਿਆਂ ਦਾ। ਵੀਰ ਜੀ, ਰਣਜੀਤ ਸਿੰਘ ਹੋਰੀ ਜਿਹੜੀ ਗੱਲ ਕੀਤੀ, ਬੜਾ ਮਨ ਪ੍ਰਸੰਨ ਹੋਇਆ ਜੀ, ਬਹੁਤ ਸਾਨੂੰ ਸਮਝ ਉਹਦੇ ਵਿੱਚ ਆਈ ਆ। ਦੇਖੋ, ਅਸੀਂ ਕਿਰਪਾ ਕਿਉਂ ਮੰਗਦੇ ਹਾਂ? ਕਿ ਸਾਨੂੰ ਸੁੱਖ ਪ੍ਰਾਪਤ ਹੋਣ। ਸੁੱਖ ਦੀ ਭਾਲ ਜਾਂ ਤਲਾਸ਼ ਵਾਸਤੇ ਜੀ ਮਾਰਕੀਟਿੰਗ ਜਿਹੜੀ ਹੋ ਰਹੀ ਆ, ਉਸ ਦੇ ਵਿੱਚ ਅਸੀਂ ਫਸੇ ਹਾਂ। ਅੱਛਾ, ਜਦੋਂ ਅਸੀਂ ਗੁਰਬਾਣੀ ਨੂੰ ਆਪ ਪੜ੍ਹਾਂਗੇ, ਵਿਚਾਰਾਂਗੇ, ਸਾਰੇ ਸ਼ੰਕੇ ਦੂਰ ਹੋ ਜਾਂਦੇ। ਗੁਰੂ ਸਾਹਿਬ ਦੇ ਸ਼ੰਕ ਦੇ ਸੱਸੇ ਨੂੰ ਉੱਤੇ ਟਿੱਪੀ ਕੱਕਾ ਸ਼ੰਕ ਵੀ ਲਿਖਿਆ ਆ। ਸ਼ੰਕ ਦਾ ਮਤਲਬ ਜਿਹੜੀ ਸ਼ੱਕ ਸਾਡੀ ਅੰਦਰ ਬਣੀਓ ਆ, ਪਿ ਆਹ ਹੋ ਜਾਏ ਤਾਂ ਇੱਦਾਂ ਕਰਾਂਗੇ ਤਾਂ ਆਹ ਹੋ ਜਾਊ, ਉਹ ਸ਼ੱਕ ਗੁਰੂ ਸਾਹਿਬ ਨੇ ਸ਼ੰਕ ਲਫ਼ਜ਼ ਯੂਜ਼ ਕਰਕੇ ਸਾਨੂੰ ਕਿਹਾ ਵੀ ਸ਼ੰਕ ਉਤਾਰੇ। ਗੁਰਬਾਣੀ ਪੜ੍ਹ ਕੇ ਤੁਸੀਂ ਸ਼ੱਕ ਉਤਾਰ ਲਓ, ਕਿਸੇ ਕੋਲੋਂ ਪੁੱਛਣ ਦੀ ਲੋੜ ਨਹੀਂ, ਗੁਰੂ ਕੋਲੋਂ ਪੁੱਛੋ। ਅੱਛਾ, ਹੁਣ ਸੁੱਖਾਂ ਦੀ ਪ੍ਰਾਪਤੀ, ਇਹ ਸਾਡਾ ਮਨੋਰਥ ਆ ਗੁਰਦੁਆਰੇ ਜਾਣ ਦਾ, ਜਾਂ ਮਤਲਬ ਅਖੰਡ ਪਾਠ ਕਰਾਉਣ ਦਾ, ਜਾਂ ਜੋ ਕੁਛ ਵੀ ਅਸੀਂ ਰਿਚੁਅਲ ਕਰਦੇ ਹਾਂ। ਮੈਂ ਇੱਕ ਪੰਕਤੀ ਗੁਰੂ ਸਾਹਿਬ ਦੀ ਸਾਂਝੀ ਕਰਕੇ ਖਿਮਾ ਮੰਗਾਂਗਾ। ਗੁਰੂ ਸਾਹਿਬ ਕਹਿੰਦੇ, ਸਰਬ ਸੁੱਖਾਂ ਸੁੱਖ ਸਾਚਾ ਇਹ, ਗੁਰ ਉਪਦੇਸ਼ ਮਨੇ ਮੈਂ ਲੇ, ਜਾ ਕਉ ਰਾਮ ਨਾਮ ਲਿਵ ਲਾਗੀ, ਕਉ ਨਾਨਕ ਸੋ ਧਨ ਵਡਭਾਗੀ। ਸੋ ਗੁਰੂ ਦਾ ਉਪਦੇਸ਼ ਲੈਣ ਦੇ ਨਾਲ ਸਾਡੇ ਸਾਰੇ ਸ਼ੱਕ ਦੂਰ ਹੋ ਜਾਣਗੇ ਤੇ ਸਾਨੂੰ ਸੁੱਖ ਪ੍ਰਾਪਤ ਹੋ ਜਾਣਗੇ। ਗੁਰੂ ਕਿਰਪਾ ਕਰ ਰਿਹਾ, ਅਸੀਂ ਉਹਦੇ ਪਾਤਰ ਬਣ ਜਾਈਏ, ਇਹ ਸਾਡਾ ਮਨੋਰਥ ਹੋਣਾ ਚਾਹੀਦਾ ਗੁਰਬਾਣੀ ਪੜ੍ਹਨ ਦਾ, ਵਿਚਾਰਨ ਦਾ, ਜੋ ਮੈਨੂੰ ਸਮਝ ਆਇਆ ਅੱਜ ਤੱਕ ਜੀ। ਥੈਂਕ ਯੂ ਨਿਰਮਲ ਸਿੰਘ ਜੀ, ਤੁਸੀਂ ਵਿਕਟੋਰੀਆ ਰਹਿੰਦੇ ਹੋ ਨਾ? ਹਾਂਜੀ ਵੀਰ ਜੀ, ਥੈਂਕਸ ਫਾਰ ਸ਼ੇਅਰਿੰਗ ਤੁਹਾਡੇ ਨਾਲ। ਭਵਿੰਦਰ ਸਿੰਘ ਜੀ, ਮੈਨੂੰ ਵੀ ਮਿਲੇਗਾ ਟਾਈਮ ਆਪਣੇ ਭਾਈ ਸਾਹਿਬ ਜੀ। ਤੁਸੀਂ ਬੋਲੋ ਜੀ, ਪਰ ਤੁਹਾਨੂੰ ਜ਼ਰੂਰ ਟਾਈਮ ਦੇਣ ਲੱਗਾ ਜੀ। ਤੁਸੀਂ ਪਹਿਲੇ ਬੋਲੋ ਜੀ। ਪਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਭਵਿੰਦਰ ਸਿੰਘ ਜੀ ਹੁਣਾਂ ਨੂੰ ਤੇ ਸਾਰੀ ਟੀਮ ਨੂੰ ਪਰਮੇਸ਼ਰ ਹਰ ਪਲ ਹਰ ਘੜੀ ਚੜ੍ਹਦੀਆਂ ਕਲਾ ਬਖਸ਼ੇ, ਹਮੇਸ਼ਾ ਹੀ ਰਾਤ ਦਿਨੇ। ਮੇਰੇ
अंदर इस तरह है भी बाणी जो सानू कहती असी ओह करिए जिनी क समझ लगती है उन्ना क मैं बाणी नू फॉलो कर रहा। वीर जी बाणी जिस तरह असी कहने ओदी कृपा लैनी आ मेरे मन च तो यह आ भी जे ओदी कृपा ना हुंदी तां असी जन्म ही नहीं सी लैणा दुनिया दे, ओदी कृपा हुई तां असी जन्म लिया। इसलिए हर पल हर घड़ी ओदे गुण जिन्ने क गा सकते हैं सानू गाने चाहिए आ। ते मैं अपने आप नू बहुत नकम्मा समझदा जो मैं बोल रहा ओही मेरे अंदर आ ओही बाहर आ प्यारी साध संगत जी। बाकी परमेश्वर दे जिहड़े गुण हैगे आ उहनां दी तां कोई गल्ले है नहीं। बाणी तां सारी 1430 अंग दे विच इक इक अक्खर सानू अकल दिंदा। प्रधान तां इक्को ही हुंदा कितें 20 बंदे होण चाहे 100 होवे प्रधान तां इक्को ही हुंदा। बाणी च प्रधान हैगा परमेश्वर। इसलिए ये चाहता परमेश्वर तो भुलिया व्यापन सभे रोग भी जो परमेश्वर को भुल जावे तो सानू रोग लग जाएंगे। फिर कहते हैं निंदक नू मारिया परमेश्वर ने आसरा लैना परमेश्वर का जजवान परमेश्वर प्रधान परमेश्वर गुरु अर्जन साहब नू सिंघासन ते बहालिया परमेश्वर ने। ते जिस तरह अपने आप नू रंगना परमेश्वर दे रंग विच ते पूजा करनी परमेश्वर दी। पूजा की आ परमेश्वर दी औगण छड़ने आ गुण लैने आ जिन्ने भी गुण असी लै सकदे आ इन्नी क मैनू परमेश्वर ने बख्शा बख्शियां समझ बख्शी बाणी दी। प्यारी साध संगत जी अपने परमात्मा तीन वारी आउंदा बाणी दे विच ते परमात्मा आउंदा सिर्फ एक बार। परमात्मा आउंदा 421 अंग ते अपने पहले पातशाह दा शब्द आ। फिर आउंदा हैगा 868 ते परमात्मा वह भी पहले पातशाह दा आ। फिर आउंदा पांचवें पातशाह दा शब्द 868 ते परमात्मा। फिर आउंदा 1030 ते परमात्मा वह भी पहले पातशाह दा। प्यारी साध संगत जी परमात्मा जिन्हां ने बाणी चारी आ कोई लिया नहीं गया। बाणी सारी परमेश्वर दी आ असीं भी परमेश्वर दे आ। उहदी अंश साडे विच जिन्ना चिर हैगी उन्ना चिर असीं जी रहे आ। जदों उहदी अंश निकल गई तां असीं इत्थों तुर जाणा आ। प्यारी साध संगत जी इन्नी क समझ लगी आ। बाकी बोलदे आ गलतियां भुल्लां बहुत हो जांदियां। मैं माफ़ी चाहुंदा प्यारी साध संगत जी। वाहिगुरु जी का खालसा वाहिगुरु जी की फतेह। थैंक यू जी। विचार सुन के पता नहीं क्यों मन दूजे पासे चला गया। एक कहंदे ने उहदी गुण गाने चाहीदे आ सिफत करनी चाहीदी है कि उह इन्ना सिफत दा भुखा है सानू कोई थर्ड परसन है ਕਿਤੇ ਉੱਧਰ ਬੈਠਾ ਹੈ ਵੀ ਸਾਨੂੰ ਉਹਦੀ ਸਿਫਤ ਕਰਨ ਦੇ ਲਈ ਲੋੜ ਚਾਹੀਦੀ ਸਾਨੂੰ ਸਿਫਤ ਕਰਨੀ ਚਾਹੀਦੀ ਉਹ ਕੁਛ ਹੋਰ ਨਹੀਂ ਕਰਨਾ ਚਾਹੀਦਾ ਕਿਉਂਕਿ ਨੋਰਮਲੀ ਪ੍ਰਚਾਰਕ ਵੀ ਇਹੀ ਕਹਿੰਦੇ ਨੇ ਉਹਦਾ ਨਾਮ ਜਪੋ ਉਹਦੀ ਸਿਫਤ ਕਰੋ। ਅਸੀਂ ਤਾਂ ਭੁੱਲ ਚੁੱਕੇ ਸੀ ਇਹੀ ਸਮਝਿਆ ਸੀ ਵੀ ਆਪਣੇ ਅੰਦਰ ਖੋਜੋ ਹੁਣ ਪ੍ਰਗਟ ਕਰੋ ਜਾਓ ਅੰਦਰੋਂ ਜਿਹੜੀ ਆਵਾਜ਼ ਆਉਂਦੀ ਹੈ ਨਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਉਹਨੂੰ ਅੰਦਰੋਂ ਖੋਜੋ। ਪਰ ਭਾਈ ਸਾਹਿਬ ਨੇ ਜਿੱਦਾਂ ਗੱਲ ਕੀਤੀ ਹੈ ਤਾਂ ਮੇਰੇ ਦਿਮਾਗ 'ਚ ਆਏ ਭੇਤ ਸ਼ਾਇਦ ਵੀ ਭੁਪਿੰਦਰ ਸਿੰਘ ਹੋਣੀ ਥੋੜ੍ਹੀ ਜਿਹਾ ਇਹਨੂੰ ਕਲੀਅਰ ਕਰ ਦੇਣ ਕਿ ਉਹ ਸਿਫਤ ਦਾ ਭੁੱਖਾ ਹੈ ਉਹਦੀ ਸਿਫਤ ਕਰਨੀ ਚਾਹੀਦੀ ਹੈ ਜਿੱਦਾਂ ਅਸੀਂ ਇੱਥੇ ਇਸ ਦੁਨੀਆਂ ਦੇ ਵਿੱਚ ਕਰਦੇ ਹਾਂ ਵੱਡਿਆਂ ਦੀ ਉਹਦੇ ਪੈਰੀਂ ਹੱਥ ਲਾਉਂਦੇ ਹਾਂ ਉਹਦੀ ਸਿਫਤ ਕਰਦੇ ਹਾਂ ਤਾਂ ਸਾਨੂੰ ਕੁਛ ਇੱਥੇ ਦੇਣ ਦਾ ਕਿ ਰੱਬ ਵੀ ਇਸੇ ਤਰ੍ਹਾਂ ਹੀ ਸਾਨੂੰ ਦਊਗਾ ਕਿਤੇ ਬਾਹਰ ਬੈਠਾ ਹੈ। ਵਾਹਿਗੁਰੂ ਖਾਲਸਾ ਵਾਹਿਗੁਰੂ। ਹਾਂਜੀ ਰਣਜੀਤ ਸਿੰਘ ਜੀ ਅਸੀਂ ਬਾਣੀ ਚੋਂ ਇੱਕ ਜਿਹੜਾ ਸਾਰਿਆਂ ਤੇ ਟੁੱਕਦਾ ਹੈ ਖਰਾ ਸੱਚ ਉਹ ਇਸ ਕੁਸ਼ਚਨ ਦਾ ਆਨਸਰ ਸਮਝਣ ਵਾਸਤੇ ਵਿਚਾਰ ਸਕਦੇ ਹਾਂ। ਬਾਣੀ ਕਹਿੰਦੀ ਹੈ ਇਹ ਮਨ ਜੈਸਾ ਸੇਨੇ ਤੈਸੋ ਹੋਏ ਤੇਹੇ ਕਰਮ ਕਮਾਏ। ਸੋ ਜਦੋਂ ਅਸੀਂ ਅੰਮ੍ਰਿਤ ਵੇਲਾ ਸੱਚ ਨੂੰ ਵਡਿਆਈ ਵਿਚਾਰ ਵਡਿਆਈਆਂ ਦੀ ਚੰਗੇ ਗੁਣਾਂ ਦੀ ਆਈਡੀਅਲਸ ਦੀ ਰੱਬੀ ਗੁਣਾਂ ਦੀ ਡਿਵਾਈਨ ਕੁਆਲਿਟੀਜ਼ ਦੀ ਜਦੋਂ ਅਸੀਂ ਵਿਚਾਰ ਕਰਦੇ ਹਾਂ ਤਾਂ ਅਸੀਂ ਇਹ ਕਹਿਣ ਵੇਲੇ ਸਾਡੀ ਜ਼ਬਾਨ 'ਤੇ ਚੜਿਆ ਵੀ ਇਹ ਰੱਬੀ ਗੁਣ ਨੇ।
ਸੋ ਰੱਬੀ ਗੁਣਾਂ ਦੀ ਸਿਫਤਾਂ ਦੀ ਵਡਿਆਈ ਰੱਬ ਜੀ ਦੀ ਵਾਹਵਾ ਵਾਸਤੇ ਨਹੀਂ ਕਰਦੇ ਹਾਂ, ਉਹ ਸਾਡੀ ਵਾਹਵਾ ਦਾ ਭੁੱਖਾ ਨਹੀਂ ਹੈ। ਅਸੀਂ ਤੇ ਇਹ ਗੁਣ ਇਸ ਕਰਕੇ ਵਿਚਾਰਨੇ ਹਨ ਤਾਂ ਕਿ ਸਾਰੇ ਮੇਰੇ ਅੰਦਰੋਂ ਉਹ ਵਾਲੇ ਗੁਣਾਂ ਵਾਲਾ ਜੀਵਨ ਮੈਂ ਜੀ ਸਕਾਂ। ਇਹ ਮਨ ਜੈਸਾ ਸੇਵੇ ਤੈਸੋ ਹੋਏ, ਚੰਗੇ ਗੁਣਾਂ ਨੂੰ ਡਿਸਕਸ ਕਰਾਂ, ਚੰਗੇ ਗੁਣਾਂ ਨੂੰ ਜੀਵਾਂ। ਇਹ ਮਨ ਜੈਸਾ ਸੇਵੇ ਤੈਸੋ ਹੋਏ, ਇਹ ਕਰਮ ਕਮਾਏ। ਹੁਣ ਜਿਹੜੀ ਮੇਰੀ ਸੁਰਤ ਹੈ, ਇਹ ਸੁਰਤ ਜਿਸ ਪਾਸੇ ਮੈਂ ਲਿਜਾਵਾਂਗਾ, ਚੰਗੇ ਗੁਣਾਂ ਵੱਲ ਲਿਜਾਵਾਂ ਜਾਂ ਔਗੁਣਾਂ ਵੱਲ ਲਿਜਾਵਾਂ, ਬਸ ਖੇਡ ਸਾਰੀ ਸੁਰਤ ਦੀ ਹੈ। ਜੇ ਹੀ ਸੁਰਤ ਤੇਹਾ ਤਿਲ ਰਾ, ਹੈ ਨਾ। ਸੋ ਮੈਨੂੰ ਸਮਝਾਇਆ ਬਾਣੀ ਰਾਹੀਂ ਕਿ ਸੁਰਤ ਵਡਿਆਈਆਂ ਦੀ ਵਿਚਾਰ ਵੱਲ ਲਿਜਾਣੀ ਹੈ। ਬਾਣੀ ਰਾਹੀਂ ਸਿਖਾਇਆ ਸੁਰਤ ਚੰਗੇ ਗੁਣਾਂ ਵੱਲ ਲਿਜਾਣੀ ਹੈ, ਸੁਰਤ ਆਈਡੀਅਲਸ ਵੱਲ ਲਿਜਾਣੀ ਹੈ, ਤਾਂ ਕਿ ਤੂੰ ਆਈਡੀਅਲਸ ਜੀ ਸਕੇ। ਠੀਕ ਹੈ ਜੀ। ਸੋ ਰੱਬ ਸਾਡੀ ਵਡਿਆਈ ਪ੍ਰਸ਼ੰਸਾ ਦਾ ਭੁੱਖਾ ਨਹੀਂ ਹੈ। ਸਾਡੇ ਅੰਦਰ ਜਿਹੜਾ ਰੱਬ ਵਸਦਾ ਹੈ, ਉਹ ਵਾਲੀ ਕੁਆਲਿਟੀਜ਼ ਨੂੰ ਡਿਸਕਸ ਕਰਦੇ ਹਾਂ ਤਾਂ ਕਿ ਮੈਂ ਆਪਣੇ ਅੰਦਰੋਂ ਵਿੱਚ ਹਰ ਹਰ ਸਿੱਧਾ ਆਪਣੇ ਅੰਦਰੋਂ ਉਸਨੂੰ ਫੀਲ ਕਰ ਸਕਾਂ ਕਿ ਇਹ ਰੱਬ ਹੈ। ਜੇ ਮੈਂ ਕਵਾਂ ਰੱਬ ਨਿਰਵੈਰ ਹੈ ਤਾਂ ਮੈਨੂੰ ਨਿਰਵੈਰ ਜੀਣਾ ਹੈ। ਜੇ ਮੈਂ ਕਵਾਂ ਕਿ ਰੱਬ ਨਿਰਭਉ ਹੈ, ਮੈਨੂੰ ਨਿਰਭਉ ਜੀਣਾ ਹੈ। ਜੇ ਮੈਂ ਕਵਾਂ ਕਿ ਰੱਬ ਦਿਆਲੂ ਹੈ ਤਾਂ ਮੈਨੂੰ ਦਿਆਲਤਾ ਸਿੱਖਣੀ ਹੈ। ਠੀਕ ਹੈ ਜੀ। ਨਹੀਂ ਜੀ, ਮੈਨੂੰ ਤਾਂ ਸਮਝ ਆਇਆ ਜਿੰਨਾ ਕੁ ਮੈਂ ਸਮਝਿਆ ਕਿ ਮੈਂ ਤਾਂ ਹੈ ਹੀ ਨਹੀਂ, ਫਿਰ ਚ ਹੈ ਹੀ ਉਹ ਹੈ ਜਿਸ ਲਈ ਉਹ ਨਹੀਂ ਹੁੰਦਾ, ਫਿਰ ਉਹਨੂੰ ਲਾਸ਼ ਕਹਿੰਦੇ ਨੇ, ਚੱਕ ਕੇ ਸੁੱਟ ਦਿੰਦੇ ਨੇ। ਹਾਂਜੀ, ਮੈਂ ਤਾਂ ਇਹ ਸੋਚ ਰਿਹਾ ਵੀ ਜੋ ਕਰਦਾ ਹੈ ਮੇਰੇ ਅੰਦਰੋਂ, ਜੋ ਉਹ ਚਾਹੁੰਦਾ ਉਹੀ ਕਰਦਾ, ਉਹੀ ਹੁੰਦਾ। ਹਾਂਜੀ, ਉਹ ਮੇਰਾ ਮਨ ਹੈ ਨਾ, ਮੇਰਾ ਮਨ। ਜੇ ਮੇਰਾ ਮਨ ਚਾਹੁੰਦਾ ਹੈ ਕਿ ਵੀ ਮੈਂ ਮੰਦੇ ਕਰਮ ਕਰਾਂ ਤਾਂ ਮੇਰੇ ਕੋਲ ਮੰਦੇ ਕਰਾ ਲੈਂਦਾ ਹੈ, ਪਰ ਜੇ ਮੈਂ ਮਨ ਨੂੰ ਸਤਿਗੁਰ ਦੀ ਮੱਤ ਵਾਲੇ ਰੱਬੀ ਗੁਣਾਂ ਵਾਲੀ ਕੁਆਲਿਟੀਜ਼ ਦੇਣ ਵਾਲੇ ਪਾਸੇ ਸੁਰਤ ਨੂੰ ਲੈ ਕੇ ਆਵਾਂ ਤਾਂ ਫਿਰ ਮੇਰਾ ਮਨ ਮੇਰੇ ਕੋਲੋਂ ਚੰਗੇ ਗੁਣ ਕਰਾ ਲੈਂਦਾ ਹੈ। ਸਰੀਰਕ ਡੈਥ ਦਾ ਔਰ ਸਰੀਰਕ ਜਨਮ ਦਾ ਤਾਂ ਇਹਦੇ 'ਚ ਇਤਨਾ ਹੀ ਤਾਲੁਕ ਹੈ ਕਿ ਜੇ ਮੇਰਾ ਸਰੀਰ ਹੈ ਤਾਂ ਮੇਰਾ ਮਨ ਹੈ, ਜੇ ਮੇਰਾ ਸਰੀਰ ਹੈ ਹੀ ਨਹੀਂ ਹੈ ਤਾਂ ਮਾਈ ਮਨ ਡਜ਼ ਨੋਟ ਟੇਕ ਪਲੇਸ, ਔਰ ਜੇ ਮੇਰਾ ਸਰੀਰ ਹੈ ਹੀ ਨਹੀਂ ਹੈ ਤਾਂ ਮੇਰੇ ਮਨ ਦੀ ਕੋਈ ਕਹਾਣੀ ਹੈ ਹੀ ਨਹੀਂ ਹੈ। ਕਲੀਅਰ? ਕੀ ਹੋਇਆ ਜੀ, ਮੈਂ ਤੁਸੀਂ ਜਿਹੜੀ ਮੰਨ ਲਈ ਮੇਰਾ ਸਰੀਰ ਮੇਰਾ ਮਨ, ਤੇ ਮੈਂ ਕੀ ਹੋਇਆ, ਉਹ ਕਿੱਥੇ ਗਿਆ ਜਿਹੜਾ ਮੇਰੇ ਅੰਦਰ ਹੈ, ਜਿਹੜਾ ਮੈਨੂੰ ਚਲਾ ਰਿਹਾ? ਹਾਂਜੀ, ਉਹ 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 ਉਹਨੂੰ ਅਸੀਂ ਕੋ ਕਬੀਰ ਦੇ ਰਾਮ ਕੀ ਅੰਸ਼ ਕਹਿੰਦੇ ਆ ਨਾ, ਉਹ ਸਾਡੇ ਸਭ ਦੇ ਅੰਦਰ ਉਹ ਹੈ ਜਿਸ ਨੂੰ ਅਸੀਂ ਸਾਰਿਆਂ ਨੇ ਜੀਣਾ ਹੈ। ਉਹ ਰਾਮ ਕੀ ਅੰਸ਼ ਹਾਂ ਮੈਂ, ਬਿਲਕੁਲ ਸਹੀ ਪਰ ਕਿਹਾ। ਕੂੜ ਨੂੰ ਮੇਰੇ ਮਨ ਨੇ ਪਸੰਦ ਕਰਕੇ ਮੇਰੇ ਇੱਥੇ ਕੂੜ ਰਾਜਾ ਕੂੜ ਪ੍ਰਜਾ ਬਣ ਗਿਆ ਔਰ ਮੈਂ ਸੁਖੀ ਨਹੀਂ ਹਾਂ। ਜਦੋਂ ਮੈਂ ਆਪਣਾ ਸੁਖ ਪਾਲਾਂ ਤਾਂ ਮੈਂ ਕਹਾਂਗਾ ਹੋਂ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸ਼ਰਨ ਆਏ ਜੀ, ਉਹ ਮੈਂ ਨਿਜ ਘਰ ਦੀ ਸ਼ਰਨ ਲਵਾਂਗਾ ਨਾ, ਫਿਰ ਉੱਥੇ ਹੋਂ ਮੇਰੀ ਈਗੋ ਨਹੀਂ ਹੈ, ਉੱਥੇ ਉਹ ਮੇਰਾ ਉਹੀ ਹੋਂ ਹੈ। ਇਹ ਮੈਂ ਇੱਕ ਆਰਟੀਕਲ ਲਿਖ ਰਿਹਾ ਹੋਂ ਤੇ ਹੋਂ ਵਿੱਚ ਫਰਕ। ਸੋ ਜਦੋਂ ਮੈਂ ਮੂਰਖ ਮੁਗਤ ਸ਼ਰਨਾਗਤੀ ਜਦੋਂ ਆਇਆ ਤਾਂ ਮੈਂ ਫਿਰ ਸੁੱਖ ਮੰਗਣ ਆਇਆ ਨਾ, ਉਹ ਮੂਰਖ ਕਾਰਲ ਆਇਆ, ਉਹਨਾਂ ਨੇ ਕਾਰਲ ਆਇਆ, ਮੈਂ ਸਿੱਧੇ ਪਾਸੇ ਪੈ ਗਿਆ। ਮੇਰੇ ਹਾਂਜੀ, ਮੇਰਾ ਅਨਐਲੀਵੇਟਿਡ ਮਨ ਵਰਸਿਸ ਮੇਰਾ ਇਕਮਿਕ ਹੋਇਆ ਮਨ। ਇਕਮਿਕ ਹੋਇਆ ਮਨ ਦੀ ਅਵਸਥਾ ਅਸੀਂ ਮਾਣਨੀ ਹੈ, ਡੁਅਲਿਟੀ ਤੋਂ ਛੁੱਟ ਕੇ ਫਿਰ ਇੱਕ ਹੀ ਰਹਿ ਜਾਂਦਾ। ਠੀਕ ਹੋ ਰਿਹਾ, ਕੁਛ ਆਂਸਰ ਬਣ ਰਿਹਾ? ਹਾਂਜੀ, ਇਹ ਤਾਂ ਬੰਦਾ ਜਿਹੜਾ ਤੁਸੀਂ ਅਰਦਾਸ ਦੇ ਵਿੱਚ ਕਿਹਾ ਜਿਸ ਲਈ, ਉਹ ਤਾਂ ਮੈਂ ਇੱਕ ਹੋ ਗਿਆ, ਮੈਂ ਰਿਹਾ ਹੀ ਨਹੀਂ,
इसलिए उही मैनू दिसन लग पे और वो कारनामे सारे दिसन लग पे, फिर मैं तो रहा ही नहीं। जिसलिए हाँ मैं जी उन्हें पढ़ दियांगा अपने आप में ले आवगा, मैं एक थर्ड परसन बन जाऊंगा। वो तो अलावा थर्ड परसन हो के फिर मैं जिस तरह तुम कहते तो डिस्टिंग्विश कर सकता अपने आप में, तो उन्होंने लेकिन जे दो मैं और वो एक ही है, जो कर रहा वही कर रहा, वो बिना मैं है ही नहीं, फिर तो असं दो ना हो, फिर तो एक ही हो गया, फिर जो कर रहे हो वही कर रहे हैं। हाँ, पर हुण जे जे मान लिया मैं किसी मनुख नू बिना वजह थप्पड़ मारे, ये वो मेरा अंदर दा रब नहीं कर रहा है। मैं कुछ भी डिस्ट्रक्टिव कीता है, मेरा वो कर रहा वाला रब नहीं कर रहा। मेरा कूड़ प्रधानता वाला मन राजा कर रहा है। इसनों सतगुर की मत लैनी है, सतगुर की जिसनों मत आवे सो सतगुर माए समाना। सो ए अपनी कूड़ छेड़ेगा ना, फिर डिस्ट्रक्टिव नहीं करेगा, फिर जो कर रहा है सतगुर कर रहा है, अदरवाइज इना जनता के पास किछ ना है, ये सारे मेरे अंगा दे पास कुछ भी नहीं है। क्लियर? ओके ओके अच्छा, गुरमेल सिंह जी प्लीज। वाहेगुरु जी का खालसा, वाहेगुरु जी की फतेह। वाहगुरु जी की फतेह जी। भी बहुत बहुत धन्यवाद, सानू जुगत दसी कि रोज किदा गुरपुरब मनाना है। हुणे ही ओह गल करे जिस पावे तिस देह ते कंटेस्ट नूं याद, क्वेश्चन रेज होया कि आनंद साहब जानदा ना साचे साहिबा क्या नहीं कर तेरे, करता तेरे सब कुछ है जिस पावे तिस दे, जिस दे सो पावे, सॉरी ए च जिस दे सो पावे की है, रब देगा ता मिलेगा नहीं तो नहीं। बस ए डिस्क्रिमिनेटिव रब वाली जिहड़ी थ्योरी है ना, असीं इहदे तों छुटणा है। हाँ जी, ठीक है जी, ते असीं जिस सिखणा सतगुर सभना दा भला मनाईंदा वाला, असीं सिखणा सभे सांझी वासदाइन वाला, असीं सिखणा एक पिता एकस के मुबारक वाला। ठीक है, जदों असीं इस पक्खों विचार करनी शुरू करांगे ना, तां पता लगेगा कि जदों मैं एक पिता एकस के मुबारक वाला जीवन जीना शुरू करता हाँ, तां ये मेरे अंदर रब वाली किरिया है, काम है, दयालता है। ठीक है जी। जी जी जिस देशो पावे मिल, जिस देशो पावे। हाँ हाँ जी, हुन ये वाली जड़ी सारी खेड अगे चलेगी, ये खेड इस तरह चलेगी कि मेरा मन निज कर महल करता है, ता मेरे मन नू सारे अंग जदो मंगते ने ता ऐ उना नू देंदा है, देण जोग हो जाता है कि सतगुरु दी मत जो लई है अपने अंगा नू, कहता है ए रसना तू मन सलाच रही, ए नेत्रो मेरे हो, ए श्रमणो मेरे हो, है ना। सतगुर दी मत, सतगुर ही बोल रहे किसम का। ठीक है, क्योंकि ये अपनी मर्जी। जी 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 है, तू तू करता तू हुआ मुझ में राणा हूं हो गया ना, हुन मन अपनी मन की मत वाली तूती नहीं बजा रहा, वो साकत बपरा मर गया, वो चला गया, अच्छा अच्छा है ना, ठीक ठीक हुन सतगुर ही है। जी जी ठीक हो रहा हूं आंसर? जी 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 बिल्कुल। क्वेश्चन ਤੁਹਾਡਾ ਕਾਫੀ ਬਰੀਕ ਹੈ, ਪਰ ਮੈਨੂੰ ਇੰਨਾ ਬਰੀਕ ਆਂਸਰ ਨਾ ਕਰਨਾ ਹੋਇਆ ਤਾਂ ਮੈਨੂੰ ਖਿਮਾ ਕਰਨਾ, ਪਰ ਇਹਦੀ ਕਲੈਰਿਟੀ ਇੰਜ ਹੈ ਕਿ ਸਤਿਗੁਰ ਦੀ ਮੱਤ ਲੈ ਕੇ ਜਦੋਂ ਸਾਰਿਆਂ ਨੂੰ ਵੰਡਦਾ ਹੈ ਉਹਨੂੰ ਸਾਚਾ ਸਾਹਿਬ ਕਹਿੰਦੇ ਨੇ। ਕਿਹਨੂੰ? ਮੇਰਾ ਜਿਹੜਾ ਮਨ ਆਪਣੀ ਮਨ ਕੀ ਮੱਤ ਛੱਡ ਚੁੱਕਾ ਹੈ, ਸਾਹਿਬ ਦੇ ਨਾਲ ਇੱਕ ਮਿਕ ਹੋ ਗਿਆ, ਪਹਿਲਾਂ ਝੂਠਾ ਸਾਹਿਬ ਕੰਤ ਬਣਿਆ ਹੋਇਆ ਸੀ, ਹੁਣ ਸੱਚ ਸਭਨਾ ਕਾ ਖਸਮ ਬਣ ਗਿਆ। मैं ओहो ही करनी चाहना ता कि मेरा भुलेखा निकल जावे। एक तो समझ दे विच आई है कि परमात्मा तो बिना दूजा कोई है नहीं, ये साडा भरम आ, वो साडी दवैत आ।
हाँ फिर भरम आया कितों आ, क्योंकि बाणी के बजे पढ़ते हैं शेखर जा के मैंने समझ आती है। गुरु साहब भी कहते हैं सब गोबिंद है, सब गोबिंद है गोबिंद फिर नहीं कोई। फिर फरीद जी कहते हैं फरीदा खालक खलक में खलक बसेरा माहे मंदा किसन वक्त चसमन कोई ना है। इदा के शब्द पढ़ना तो फिर मैनू ये आ जाती है कि गल एक थान रंग सोट के बच्चे पंजे पातशाह का शब्द आ, शब्द तो मैं पूरा याद नहीं है, वह मतलब यह आ कि गुरु तो मेरे ते कृपा कर दी, मैनू सारे परमात्मा दिखा दिता। ये गल जी इदा आती हैगी कि परमात्मा तो बिना दूजा कोई नहीं है। नंद साहब की बाणी पढ़ी वो भी है, मेरा सवाल तो इतने का के अड़ जाता है कि परमात्मा बिना दूजा कोई नहीं, तो मेरिया अखा इदा देख दया नहीं किसी ने, मैं देख रहा है वो दूजा नहीं वह परमात्मा ही हाँ। मैं हरेक थान परमात्मा देखा, हरेक के बच्चे देखा, तो मेरा जवाब यही आवे कि परमात्मा तू ही आ, दूजा कोई नहीं है, द्वैत आ मेरी यह भरम आ। बाकी जो मैं सोचना है बहुत सारी बाणी पढ़ के कि यह जो संसार हैगा सारा वह खेल आ, अपनी माया आप सारी आपे देखनहारा, इदा की बाणी पढ़ना है। फिर दूसरी गल आ जाती है कि नौवें पातशाह की बाणी के ये सब कुछ संसार जो है मिथ्या आ, मिथ्या है असलियत बच्चे कुछ नहीं है, यदा मतलब मैं भी नहीं है, वह अंश ही हाँ मैं भी, तो मेरी जी आह जी गल हैगी मैं इतने खा के अड़ जाना। मेरा यह सवाल जोड़ा है दूजा कोई नहीं है, सब गोबिंद है, सब गोबिंद है गोदमैन ने कोई, होर बाणी के बच्चे भी आ जाऊगा यह सवाल आ। तो जो असं बाणी पढ़ते हाँ बाणी सानू इतें ही लैके जाती है कि सच ना जोड़ती है। जे असी पहला ये देखिए कि पहला कुछ भी नहीं सगा बाणी के बच्चे आता है आ सच, वो सच ही सगा तो सच ही होने, ये सच की खेल आ, असं खेल के बच्चे अपनी खेल खेल रहे हैं, पर यह तो असं छुटकारा किदा पाना है, असं सच्यार होना है, वो ही आ। असं हरेक थान परमात्मा दूजे बच्चे देखी ये दवैत ही साड़ियाँ प्रसाद करवाई है, पर यह खेड आ। मैं पुराने एक किताब पढ़ता सगा वो भी उन्होंने विचार किया है, वो कहते इदा क्यों, वो कहते बस ये वो सुभा आ, सुभा की आ कि सारिया के बच्चे है, तो असं भरम भुलेखे के बच्चे है, तो गुरु साहब साढ़े भरम ही तोड़ते हैं कि तू भरम सच जोड़ा है आ, वह हमेशा आ, तो हरेक थान आ, तो असं हरेक के बच्चे देखना सा। तो मैं इतने कह के हट जाना है, फिर मैं एक सोचना बाकी मेरा इन्ना कि सवाल आ कि जो सारे के बच्चे दूजा कोई है ही नहीं गा, तो फिर साड़ियाँ लड़ाइया झगड़े का तो है ये वो माया आदि खेड आ, बाणी के बच्चे आ जाता है वो खेड हैगी है, ये चल रही है, असं खेड च फसे हुए हाँ, असं सच दे साडे बच्चे असं भी उहो ही हाँ, जरा जरा वह आ। पर गुरु साहब ने भी कहा है सचे ते भवना बे भवने सच होए, इदा जो बाणी सारिया पढ़ना तो मेरे मूहरे तो यह होंगे कि मैं इतें ही फसया है कि मैं हाले दवैत के बच्चे हाँ, जब मैं देखता हाँ कार चला हो रहा मेनू गुस्सा भी कहते आ जाता है कि वह परमात्मा ही तो है आ। बस मेरा इन्ना कि सवाल है कि हल नहीं होंगे मेरे तो, मैं रोज़ ही हार जाना है ये लड़ाई जी मन की लड़ना है। रविंदर सिंह जी प्लीज़ मेरी हेल्प करो। मान्यो आप वीर जी अपना नाम बोल सकते हो? केसर सिंह, केसर सिंह, हाँ जी मान्यो केसर सिंह जी, तुहाडा मैनू वैसे सवाल समझ आया नहीं है, इस करके मैं पूछ सकता कि तुहाडी स्टेटमेंट सी या तुहाडा इहदे च सवाल भी कोई है? देखो मेरी स्टेटमेंट नहीं है कि बाणी की गल ही हैगी है कि असी सारिया के बच्चे परमात्मा नू ही देखना, होर किसी नू नहीं देखना है। हाँ जी दोबारा दोबारा तुसीं बोल चुके हो, हुण मैं पूछ रहा, तुसीं अपनी स्टेटमेंट दिती है, सवाल ते कोई है नहीं, पूछिया तो नहीं है ना फिर? नहीं सवाल तो मैं यही पूछा भी मेरी सोचनी ये ठीक हैगी है कि साड़ी लड़ाई जी हैगी, नंद साहब पूरी दसदा है, नंद साहब तो चाहता ना नेत्र मेरे हर बना देखो कोई, मैं परमात्मा ही देखना है तो परमात्मा सारे ही देखूंगा, तो जे मैं अड़ गया कि मैं नम्रता सहित बेनती कर सकदा, ते मैं ये कहना चाहता कि बाणी च आंदा है मन की मत त्यागो हरजन एहा बात कठैनी, ठीक है तुहाडी गल सुणा। जो मैं अपने भांडे अंदर सोचनी अंदर पाया होया ना, मैं उन्हों डिलीट करना नहीं चाहता हाँ, छड़ना नहीं चाहता, इस करके मुश्किल पैदा हो गई है।
ਲੀਡ ਦੀ ਗੱਲ ਤੁਹਾਡੀ ਸਹੀ ਆ, ਮੈਂ ਇੱਥੇ ਨਹੀਂ ਕਹਿੰਦਾ ਹੈਗਾ ਕਿ ਅਸੀਂ ਸੰਸਾਰ ਨੂੰ ਦੇਖਣਾ ਕਿੱਦਾਂ ਹੈਗਾ। ਮੈਂ ਉਹਦੇ ਵਾਸਤੇ ਹੀ ਆਪ ਜੀ ਨਾਲ ਮੈਂ ਦਵੈਤ ਦੀ ਗੱਲ ਕਰ ਰਿਹਾ ਹੈਗਾ ਕਿ ਦਵੈਤ ਕਿੱਥੋਂ ਸ਼ੁਰੂ ਹੁੰਦੀ ਹੈ, ਦੂਜਾ ਕਿੱਥੋਂ ਸ਼ੁਰੂ ਹੁੰਦਾ। ਮੈਂ ਵੀ ਉਹਦੀ ਹੀ ਗੱਲ ਸਾਂਝ ਕਰ ਰਿਹਾ। ਠੀਕ ਹੈ ਜੀ। ਇਹ ਜਿਹੜਾ ਕੁਐਸਚਨ ਪੈਦਾ ਜਿਹੜਾ ਇੰਜ ਹੁੰਦਾ ਹੈ, ਮੈਂ ਨਹੀਂ ਕਹਿ ਸਕਦਾ ਕਿ ਆਪ ਜੀ ਠੀਕ ਸੋਚ ਰਹੇ ਹੋ ਜਾਂ ਗਲਤ ਸੋਚ ਰਹੇ ਹੋ, ਕਿਉਂਕਿ ਮੈਨੂੰ ਕੋਈ ਅਥਾਰਿਟੀ ਪ੍ਰਾਪਤ ਨਹੀਂ ਹੈ, ਤੇ ਮੈਨੂੰ ਇਹ ਵੀ ਭੁਲੇਖਾ ਨਹੀਂ ਹੈ ਕਿ ਵੀ ਮੈਂ ਕਿਸੇ ਦਾ ਭੁਲੇਖਾ ਕੱਢ ਸਕਦਾ ਹਾਂ, ਇਹ ਵੀ ਮੈਨੂੰ ਭੁਲੇਖਾ ਨਹੀਂ ਹੈ। ਇਸ ਕਰਕੇ ਮੈਂ ਸਿਰਫ ਜੋ ਮੈਨੂੰ ਸਮਝ ਆਇਆ ਉਹ ਸਾਂਝ ਕਰ ਰਿਹਾ ਹਾਂ ਕਿ ਬਾਤ ਕਠੈਨੀ ਇਹ ਹੋ ਗਈ ਹੈ ਕਿ ਅਸੀਂ ਹਜ਼ਾਰਾਂ ਸਾਲਾਂ ਤੋਂ ਸੁਣਿਆ ਰੱਬ ਨੇ ਇੱਕ ਲੀਲਾ ਰਚੀ ਹੋਈ ਹੈ ਔਰ ਇਹ ਸਾਰੀ ਦੁਨੀਆ ਝੂਠ ਹੈ। ਠੀਕ। ਇਹ ਸਾਡੇ ਭਾਂਡੇ ਅੰਦਰ ਨਾ ਅਸੀਂ ਇਹ ਮਾਲ ਪਾ ਲਿਆ, ਇਹ ਬਾਤ ਕਠੈਨੀ ਹੋ ਗਈ ਹੈ, ਡਿਲੀਟ ਕਰਨੀ ਆਪਣੇ ਭਾਂਡੇ ਚੋਂ ਕੱਢਣੀ ਮੁਸ਼ਕਲ ਹੋ ਗਈ ਹੈ ਸਾਨੂੰ। ਮਨ ਕੀ ਮਤ ਤਿਆਗੋ ਹਰਜਨ, ਇਹ ਆ ਬਾਤ ਕਠੈਨੀ ਵਾਲੀ ਜਿਹੜੀ ਮੁਸ਼ਕਲ ਖੇਡ ਸਾਡੇ ਵਾਸਤੇ ਕਨਫਿਊਜ਼ਨ ਬਣ ਗਈ ਹੈ। ਉਹਦੇ ਸਭ ਤੋਂ ਪਹਿਲਾ ਕੰਮ ਅਸੀਂ ਇਹ ਕਰਨਾ ਕਿ ਇਹ ਜਗ ਸੱਚੇ ਕੀ ਹੈ, ਕੋਠੜੀ ਸੱਚੇ ਕਾ ਵਿਸ਼ਵਾਸ, ਇਹ ਰੱਬ ਨੇ ਝੂਠੀ ਰਚਨਾ ਨਹੀਂ ਕੀਤੀ ਹੋਈ। ਜੇ ਅਸੀਂ ਇਹਦੇ ਅਰਥ ਸਮਝਾਂਗੇ ਜਗ ਰਚਨਾ ਸਭ ਝੂਠ ਹੈ ਤੇ ਅਸੀਂ ਕਨਫਿਊਜ਼ਡ ਹੀ ਰਵਾਂਗੇ। ਉਹ ਆਪ ਸਤ ਕੀਆ ਸਭ ਸਤ ਇਸ ਪ੍ਰਗਟੇ ਸਗਲੀ ਉਤਪਤ, ਉਹਨੇ ਕੋਈ ਝੂਠੀ ਰਚਨਾ ਨਹੀਂ ਕੀਤੀ ਹੈ। ਫਿਰ ਝੂਠੀ ਰਚਨਾ ਦੀ ਪੰਕਤੀ ਆਈ ਹੈ ਤੇ ਬਾਣੀ ਅੰਦਰ ਕੋਈ ਖਰਾ ਸੱਚ ਹੈ ਨਾ, ਉਹ ਸੱਚ ਇਹ ਹੈ ਕਿ ਮੇਰੀ ਦੁਬਿਧਾ ਦੇ ਕਾਰਨ ਮੈਂ ਆਪਣੇ ਅੰਦਰ ਦੀ ਜਿਹੜੀ ਸੋਚਣੀ ਦੇ ਢੰਗ ਦਾ ਜਗਤ ਸੰਸਾਰ ਬਣਾਇਆ ਹੋਇਆ ਨਾ, ਉਹ ਮੇਰੀ ਜਗ ਰਚਨਾ ਝੂਠ ਹੈ। ਜੇ ਅਸੀਂ ਇਸ ਤੰਦ ਨੂੰ ਪਕੜ ਲਈਏ ਨਾ, ਤਾਂ ਬੜੇ ਸਾਰੇ ਕਨਫਿਊਜ਼ਨ ਸਾਡੇ ਨਿਕਲ ਜਾਣਗੇ ਔਰ ਸਾਨੂੰ ਸਮਝ ਆਏਗੀ ਕਿ ਰਚਨਾ ਝੂਠੀ ਮੇਰਾ ਮਨ ਕਰਦਾ ਹੈ, ਖੇਡ ਮਾਇਆ ਦੀ ਮੇਰਾ ਮਨ ਖੇਡਦਾ ਹੈ, ਨੈਗੇਟਿਵ ਥੌਟਸ ਦੀ ਦੁਬਿਧਾ ਦੀ ਗੇਮ ਮੇਰਾ ਮਨ ਖੇਡਦਾ ਹੈ। ਰੱਬ ਜੀ ਨਹੀਂ ਖੇਡਦੇ ਨੇ ਕਿ ਦੋ ਬੰਦੇ ਲੜਾ ਦਿਓ, ਫਿਰ ਕਿਸੇ ਤੇ ਕਿਰਪਾ ਕਰ ਦਿਓ, ਫਿਰ ਇੱਕ ਨੂੰ ਤੁਸੀਂ ਬਖਸ਼ ਦਿਓ, ਫਿਰ ਇੱਕ ਨੂੰ ਤੁਸੀਂ ਨਰਕਾ ਸੁੱਟ ਦਿਓ। ਇਸ ਕਿਸਮ ਦੀ ਥਿਉਰੀ ਗੁਰਬਾਣੀ ਨਹੀਂ ਮੰਨਦੀ ਹੈ। ਇਹ ਬਾਤ ਕਠੈਨੀ ਹੋ ਗਿਆ ਕਿ ਅਸੀਂ ਇਹਨਾਂ ਗੱਲਾਂ ਕਰਕੇ ਹੀ ਕਨਫਿਊਜ਼ ਹਾਂ। ਜਦੋਂ ਅਸੀਂ ਬਾਣੀ ਚੋਂ ਸਮਝਾਂਗੇ ਕਿ ਉਹਦੀ ਰਚਨਾ ਤੇ ਸੱਚ ਹੈ ਪਰ ਮੇਰੇ ਮਨ ਨੇ ਆਪਣੀ ਕੂੜੀ ਝੂਠੀ ਰਚਨਾ ਕੀਤੀ ਹੈ, ਇਸ ਕਰਕੇ ਸਗਲ ਸ੍ਰਿਸ਼ਟ ਕੋ ਰਾਜਾ ਦੁਖੀ ਆ, ਮੇਰਾ ਮਨ ਦੁਖੀ ਰਹਿੰਦਾ ਹੈ। ਇਹ ਸ੍ਰਿਸ਼ਟੀ ਦੀ ਰਚਨਾ ਵਾਲਾ ਰਾਜਾ ਰੱਬ ਦੀ ਗੱਲ ਨਹੀਂ ਚੱਲ ਰਹੀ, ਮੇਰੇ ਮਨ ਰਾਜਾ ਦੀ ਚੱਲ ਰਹੀ ਹੈ ਜਿਹੜਾ ਮੈਨੂੰ ਕਠਪੁਤਲੀ ਵਾਂਗੂ ਨਚਾਉਂਦਾ ਹੈ। ਨੱਕ ਨੱਥ ਖਸਮ ਹੱਥ ਮੇਰੇ ਮਨ ਨੇ ਰੱਖੀ ਹੋਈ ਹੈ ਤਾਂ ਮੈਨੂੰ ਨਚਾਉਂਦਾ ਹੈ, ਤਾਂ ਇਹ ਝੂਠੀ ਖੇਡ ਖੇਡਦਾ ਹੈ। ਇਹ ਜਿਹੜੀ ਲੀਲਾ ਰਚੀ ਹੈ, ਝੂਠੀ ਰਚੀ ਹੈ ਵਾਲੀ ਥਿਉਰੀ ਗੁਰਬਾਣੀ ਨਹੀਂ ਮੰਨਦੀ ਹੈ। ਗੁਰਬਾਣੀ ਕਹਿੰਦੀ ਹੈ ਆਪਣੇ ਮਨ ਦੀ ਦੁਬਿਧਾ ਤੋਂ ਛੁੱਟ, ਮਨ ਦੀਆਂ ਕੇਲਾ ਕਰਨ ਵਾਲੀ ਬਗਲਾ ਵਾਲੀ ਅਵਸਥਾ ਨੂੰ ਸਮਝ ਕੇ ਮਨ ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੇ ਆਪਣੀਆਂ ਖੇਡਾਂ ਖੇਡਦਾ ਰਹਿੰਦਾ ਹੈ। ਇਸ ਲੀਲਾ ਤੋਂ ਸਤਿਗੁਰ ਜੀ ਨੇ ਸਾਨੂੰ ਸੁਚੇਤ ਕਰਾ ਕੇ ਵਿਵੇਕ ਬੁੱਧੀ ਦੀਆਂ ਅੱਖਾਂ ਦਿੱਤੀਆਂ ਕਿ ਤੂੰ ਇਸ ਕਾਠ ਕੀ ਪੁੱਤਰੀ ਕੋਲੋਂ ਨੱਚਣ ਵਾਲੀ ਗੇਮ ਤੋਂ ਛੁੱਟ, ਕਾਠ ਕੀ ਪੁੱਤਰੀ ਕਾਹ ਕਰੇ ਬੱਪਰੀ, ਖਿਲਾਵਨ ਹਾਰੋ ਜਾਣਾ, ਇਹ ਮੇਰਾ ਮਨ ਜੋ ਮੈਨੂੰ ਭਟਕਾਉਂਦਾ, ਮੇਰਾ ਮਨ ਜੋ ਝੂਠੀ ਰਚਨਾ ਦੇ ਰੰਗ ਤਮਾਸ਼ਿਆਂ 'ਚ ਮੈਨੂੰ ਲੈ ਕੇ ਜਾਂਦਾ ਹੈ, ਮੇਰਾ ਮਨ ਜਿਸ ਨੇ ਮਾਇਆ ਰਚੀ ਹੈ। ਰੱਬ ਜੀ ਨੇ ਮਾਇਆ ਨਹੀਂ ਰਚੀ ਹੈ। ਜਦੋਂ ਅਸੀਂ ਪੜ੍ਹਾਂਗੇ ਨਾ, ਸ਼ਿਵ ਸ਼ਕਤ ਆਪ ਉਪਾਇਕ ਹੈ, ਕਰਤਾ ਆਪੇ ਹੁਕਮ ਵਰਤਾਏ, ਹੁਕਮ ਵਰਤਾਏ ਆਪ ਵਿਖੇ ਗੁਰਮੁਖ ਕਿਸੇ ਉਜਾਏ, ਤੋੜੇ ਬੰਧਨ ਹੋਵੇ ਮੁਕਤ। ਤਾਂ ਉਹ ਕੌਣ ਤੋੜਦਾ ਹੈ ਬੰਧਨ? ਮੇਰਾ ਮਨ। ਜਦੋਂ ਉਹਨੂੰ ਸਮਝ ਆਉਂਦੀ ਕਿ ਮੈਂ ਝੂਠੀ ਮਾਇਆ ਵਾਲੀ ਰਚਨਾ ਕੀਤੀ ਸੀ, ਉਹ ਸ਼ਿਵ ਸ਼ਕਤ ਵਿਖਿਆ ਸ਼ਕਤ ਮੈਂ ਬਣਾ ਕੇ ਬੈਠਾ ਹੋਇਆ ਸੀ। ਜਦੋਂ ਪੜ੍ਹਾਂਗੇ ਇਹ ਮਨ ਚੰਚਲਾ ਚਿਤਰਾਈ ਕਿਨੇ ਨਾ ਪਾਇਆ, ਚਿਤਰਾਈ ਨਾ ਪਾਇਆ ਕਿਨੇ ਤੂੰ ਸੁਣ ਮਨ ਮੇਰਿਆ, ਇਹ ਮਾਇਆ ਮੋਹਣੀ ਤੂੰ ਮੋਇਆ ਜਾਂਦਾ ਭੈੜੇ ਖਿਆਲਾਂ ਵੱਲ। ਰੱਬ ਜੀ ਨੇ ਨਹੀਂ ਬਣਾਏ ਨੇ ਕੋਈ ਭੈੜੇ ਖਿਆਲ, ਰੱਬ ਜੀ ਨੇ ਸ੍ਰਿਸ਼ਟੀ ਤੇ ਕੁਛ ਵੀ ਝੂਠ ਨਹੀਂ ਬਣਾਇਆ ਹੋਇਆ। ਇਹ ਵੀ ਸੰਸਾਰ ਤੂੰ ਦੇਖਦੇ ਹਰ ਕਾ ਰੂਪ ਹੈ, ਮੈਨੂੰ ਇਹ ਨਜ਼ਰੀਆ ਦਿੱਤਾ ਹੈ।
ਇਹ ਮਾਇਆ ਮੋਹਣੀ ਜਿਹਨੇ ਭਰਮ ਭੁਲਾਇਆ ਮੇਰੇ ਮਨ ਤੂੰ ਭਰਮ ਵਿੱਚ ਭੁੱਲਿਆ ਤਾਂ ਮੈਨੂੰ ਵੀ ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋ ਤਾਣੀ ਵਾਲੇ ਰਾਹ ਤੇ ਮੈਨੂੰ ਪਾ ਦਿੰਦਾ। ਇਹ ਅਸੀਂ ਆਪ ਭੁੱਲੇ ਭਟਕੇ ਹੋਏ ਹਾਂ, ਸਾਨੂੰ ਬਾਹਰੋਂ ਕਿਸੇ ਰੱਬ ਨੇ ਨਹੀਂ ਭੁਲਾਇਆ, ਰੱਬ ਨੇ ਨਹੀਂ ਭਟਕਾਇਆ, ਬਲਕਿ ਰੱਬ ਦਾ ਕੋਨਸੈਪਟ ਤੇ ਗੁਰਬਾਣੀ ਚ ਆਉਂਦਾ ਭੂਲੇ ਮਾਰਗ ਜਿਹਨੇ ਬਤਾਇਆ ਐਸਾ ਗੁਰਬਤ ਭਾਗੀ ਪਾਇਆ। ਉਹ ਸਾਨੂੰ ਅੰਦਰੋਂ ਭੁੱਲਿਆਂ ਨੂੰ ਸਿੱਧੇ ਰਾਹ ਪਾਉਣ ਦਾ ਦਰਸਤਾ ਦਿੰਦਾ। ਉਹਨੇ ਖੇਡ ਨਹੀਂ ਰਚੀ ਵੀ ਕਿਸੇ ਨੂੰ ਭੁਲਾ ਦਿਓ ਭਟਕਾ ਦਿਓ ਤਾਂ ਇਹ ਲੀਲਾ ਹੋ ਗਈ, ਇਹਨੂੰ ਲੀਲਾ ਗੁਰਬਾਣੀ ਨਹੀਂ ਕਹਿੰਦੀ ਹੈ। ਇਹ ਸਾਡੇ ਵਾਸਤੇ ਬਾਣੀ ਚਾਹੁੰਦਾ ਹੈਗਾ ਕਈ ਵਾਰ ਪਸਰਿਓ ਪਸਾਰਾ, ਇਹ ਕਈ ਵਾਰੀ ਹੋ ਚੁੱਕਾ। ਮੇਰਾ ਮਨ ਨਵੇਂ ਪਾਤਸ਼ਾਹ ਦੀ ਬਾਣੀ ਆ, ਸਾਰੀ ਭੋਗ ਦੇ ਸ਼ਲੋਕ ਵੀ ਹੈਗੇ ਆ, ਜੋ ਉਹਨਾਂ ਦੀ ਬਾਣੀ ਵੀ ਆ, ਉਹਦੇ ਜੀ ਵਿੱਚ ਜੀ ਆਉਂਦਾ ਮੇਰਾ ਜਗਤ ਸਭ ਮਿਥਿਆ ਮਿਥਿਆ ਹਾਂ ਆਉਂਦਾ, ਮੇਰੇ ਮਨ ਕਿੰਨੀ ਮੇਰੇ ਵਾਰੀ ਆਉਂਦਾ, ਮੇਰੇ ਮਨ ਕਿੰਨੀ ਦਾ ਵਾਰੀ ਮਿਥਿਆ ਆਉਂਦਾ ਹੈਗਾ। ਮੇਰੇ ਮੈਂ ਮਨ ਦਾ ਜਗਤ ਵੀਰ ਜੀ, ਮੈਂ ਨਮਰਤਾ ਸਹਿਤ ਬੇਨਤੀ ਕਰ ਰਿਹਾ ਕਿ ਮੈਨੂੰ ਜੋ ਸਮਝ ਆਇਆ ਇਹ ਕਈ ਵਾਰ ਪਸਰਿਓ ਪਾਸਾਰਾ ਜਾਂ ਇਸ ਤਰੀਕੇ ਦੀਆਂ ਜਿਤਨੀਆਂ ਪੰਕਤੀਆਂ ਨੇ ਉਹ ਮਨ ਦੀਆਂ ਨੇ। ਇਹ ਸ੍ਰਿਸ਼ਟੀ ਜਿਹੜੀ ਸਾਜੀ ਹੈ ਇਹ ਫਨਾ ਹੋਈ ਜਾਂ ਨਹੀਂ ਹੋਈ ਜਾਂ ਫਨਾ ਹੋ ਜਾਏਗੀ ਇਹਦੇ ਬਾਰੇ ਗੁਰਬਾਣੀ ਨਹੀਂ ਕਹਿੰਦੀ। ਗੁਰਬਾਣੀ ਮੇਰੇ ਅੰਦਰ ਦਾ ਜਿਹੜਾ ਮੈਂ ਝੂਠਾ ਪਸਾਰਾ ਕਰਦਾ ਤੇ ਇਸ ਨੂੰ ਜੇ ਮੈਂ ਇਸ ਦਾ ਖੇਲ ਸੰਕੋਚ ਲਵਾਂ ਤਾਂ ਫਿਰ ਸੱਚ ਦੇ ਨਾਲ ਮੈਂ ਜੁੜਦਾ। ਖੇਲ ਸੰਕੋਚ ਹੈ ਤੋ ਨਾਨਕ ਏਕ ਹੈ, ਮੈਨੂੰ ਆਪਣਾ ਮਨ ਕੀ ਬਗਲਾ ਭਗਤੀ ਵਾਲੀਆਂ ਖੇਲਾਂ ਛੱਡਣੀਆਂ ਨੇ ਤਾਂ ਖੇਲ ਸੰਕੋਚਿਆ ਜਾਂਦਾ ਹੈ, ਪਰ ਨਾ ਮੈਂ ਇਸ ਖੇਲ ਵਿੱਚ ਮਸਤ ਹਾਂ, ਮੇਰੇ ਮਨ ਦਾ ਭਰਮ ਹੈ ਨਾ। ਇਹ ਪੰਕਤੀਆਂ ਜਿਹੜੀਆਂ ਤੁਸੀਂ ਬੋਲ ਰਹੇ ਹੋ ਹਰ ਪੰਕਤੀ ਦੇ ਪੂਰੇ ਸ਼ਬਦ ਪੂਰੇ ਟੌਪਿਕ ਨੂੰ ਅਸੀਂ ਦੁਬਾਰਾ ਵਿਚਾਰਨਾ ਹੈ। ਜਿਹੜੀ ਪਹਿਲੀ ਹੈ ਮਨ ਕੀ ਮਤ ਤਿਆਗੋ ਅਰਜਨ ਇਹ ਆ ਬਾਤ ਕਠੈਨੀ, ਉਹ ਕਠੈਨੀ ਵਾਲੀ ਪੋਸੀਬਲ ਕਰਨੀ ਹੈ ਕਿ ਮੈਂ ਉਹ ਆਪਣੇ ਭਾਂਡੇ ਚੋਂ ਕੂੜ ਹਟਾ ਸਕਾਂ। ਜੋ ਹਜ਼ਾਰਾਂ ਸਾਲਾਂ ਵਾਲੀ ਥਿਉਰੀ ਸਾਨੂੰ ਸੁਣਾਈ ਗਈ ਰੱਬ ਬਾਰੇ, ਉਹਦੀ ਲੀਲਾ ਬਾਰੇ, ਇਸ ਦੁਨੀਆ ਬਾਰੇ, ਇਸ ਜਗਤ ਬਾਰੇ, ਇਸ ਮਾਇਆ ਬਾਰੇ, ਇਹ ਮਾਇਆ ਕਹਿ ਕਹਿ ਕੇ ਦੁਨੀਆ ਮਾਇਆ ਹੈ, ਪੈਸਾ ਮਾਇਆ ਹੈ, ਸੋਨਾ ਮਾਇਆ ਹੈ, ਪਤਨੀ ਮਾਇਆ ਹੈ, ਸਭ ਕੁਝ ਛੱਡ ਕੇ ਜੰਗਲ ਲਈ ਚਲੇ ਜਾਓ, ਅਸੀਂ ਇਹਨਾਂ ਗੱਲਾਂ ਤੋਂ ਹੀ ਛੁੱਟਣਾ ਹੈ। ਇਹ ਕੋਈ ਵੀ ਚੀਜ਼ ਮਾਇਆ ਨਹੀਂ ਹੈ, ਸਿਰਫ ਮੇਰਾ ਦੇਖਣ ਦਾ ਨਜ਼ਰੀਆ ਮਾਇਆ ਹੈ। ਮੇਰੇ ਮਨ ਦੀਆਂ ਅੱਖਾਂ, ਮੇਰੇ ਮਨ ਕੋਲ ਬਿਆਨ ਅੱਖਾਂ ਨਹੀਂ ਨੇ ਜਿਨ੍ਹਾਂ 'ਚ ਮੈਂ ਸਮਝ ਸਕਾਂ ਕਿ ਫਰੀਦਾ ਖਾਲਕ ਖਲਕ ਮੈਂ ਖਲਕ ਵਸੇਰਾ ਮਾਏ, ਮੰਦਾ ਕਿਸ ਨੂੰ ਆਖੀਏ ਜਾਂ ਤਿਸ ਬਿਨ ਕੋਈ ਨਾ ਹੈ। ਮੈਨੂੰ ਤੇ ਬੰਦੇ ਨਜ਼ਰ ਆਉਂਦੇ ਨੇ, ਮੈਂ ਤੇ ਨਾ ਕੋ ਬੈਰੀ ਨਹੀਂ ਬਗਾਨਾ ਜੀ ਨਹੀਂ ਰਿਹਾ, ਮੇਰੇ ਮੇਰੇ ਮਨ ਦੀਆਂ ਨਜ਼ਰਾਂ ਕਰਕੇ ਨਾ। ਅੱਖੀ ਬਾਜੋ ਵੇਖਣਾ ਵਿਣ ਕੰਨਾ ਸੁਣਨਾ ਵਾਲੀਆਂ ਮੈਨੂੰ ਨਜ਼ਰਾਂ ਚਾਹੀਦੀਆਂ ਨੇ, ਪੈਰਾ ਬਾਜੋ ਚੱਲਣਾ, ਅੱਖੀ ਬਾਜੋ ਵੇਖਣਾ ਮਿਣ ਕੰਨਾ ਸੁਣਨਾ ਪੈਰਾਂ ਬਾਜੋ ਚੱਲਣਾ, ਇਹ ਜੀਵਤ ਮਰਨਾ ਨਾਨਕ ਹੁਕਮ ਪਛਾਣ ਕੇ ਤੋ ਖਸਮੇ ਮਿਲਣਾ, ਉਹ ਵਾਲੀ ਜਾਤ ਸਿੱਖਣੀ ਹੈ ਮੈਨੂੰ। ਮੇਰੇ ਮਨ ਨੇ ਆਪਣੇ ਔਗੁਣਾਂ ਵੱਲੋਂ ਮਰਨਾ, ਉਹ ਸਾਕਤ ਬੱਪਰਾ ਮਰ ਜਾਏਗਾ ਤਾਂ ਫਿਰ ਸ਼ਬਦ ਮਰੋ ਫਿਰ ਜੀਵੋ ਸਾਦੀ ਹੀ ਹੋਏਗਾ, ਫਿਰ ਅਸੀਂ ਵੀ ਕਬੀਰ ਸਾਹਿਬ ਵਾਂਗੂ ਕਹਿ ਸਕਾਂਗੇ ਕਿ ਮੈਂ ਨਾ ਮਰੋ ਮਰਬੋ ਸੰਸਾਰਾ, ਆ ਮੋਏ ਮਿਲਿਓ ਹੈ ਜੀਆਵਨ ਹਾਰਾ। ਹੁਣ ਸਾਨੂੰ ਜੀਵਨ ਜਾਤ ਜੀਣ ਦਾ ਮਜ਼ਾ ਆ ਜਾਏਗਾ ਕਿਉਂਕਿ ਅਸੀਂ ਸਿੱਖ ਜਾਂਗੇ ਫਰੀਦਾ ਦੇਖ, ਫਰੀਦਾ ਜੋਤੀਆ ਸ਼ੱਕਰ ਹੋਈ ਵਿਸ, ਜਿਹੜਾ ਜ਼ਹਿਰ ਮੈਂ ਸਮਝਿਆ ਹੋਇਆ ਸੀ ਨਾ ਉਹ ਸ਼ੱਕਰ ਹੋ ਗਿਆ, ਮਿੱਠਾ ਹੋ ਗਿਆ। ਇਸ ਠੀਕ ਤਰੀਕੇ ਦੇ ਹੈ, ਨਾਲ ਮੈਂ ਤਾਂ ਇੰਨਾ ਹੀ ਸਮਝਦਾ ਕਿ ਸਭ ਗੋਬਿੰਦ ਹੈ ਪ੍ਰਮਾਤਮਾ, ਦੂਜਾ ਕੋਈ ਨਹੀਂ ਹੈਗਾ, ਉਹ ਹੀ ਆ। ਵੈਰੀ ਵੈਰੀ ਗੁੱਡ, ਜੇ ਸਭ ਮੈਂ ਗੋਬਿੰਦ ਹੈ ਤਾਂ ਉਹ ਝੂਠੀ ਰਚਨਾ ਨਹੀਂ ਹੈ, ਉਹ ਜਗ ਰਚਨਾ ਝੂਠ ਨਹੀਂ ਹੈ। ਨਹੀਂ, ਜਗ ਰਚਨਾ ਝੂਠੀ ਆ, ਉਹ ਸੱਚਾ ਹੈ। ਪਹਿਲਾਂ ਸੀ ਨਹੀਂ ਕੁਛ ਵੀ, ਅਰਬ ਨਰਬ ਧੁੰਦੂ ਘਰ ਆ, ਪਹਿਲਾਂ ਸੀ ਆ ਮੇਰੇ ਮੇਰੇ ਇਹਨਾਂ ਮਨ ਕਿਤੇ ਨੇ ਵੀ ਭੁੱਲੇ ਸੀ। ਮੇਰੇ ਮਨ ਨੇ ਵੀ ਤੰਦੂਕਾਰ ਵਾਲੀ ਗੇਮ ਖੇਡੀ ਹੋਈ ਹੈ ਨਾ ਅਰਬਾਂ ਸਾਲਾਂ ਤੋਂ। ਮੇਰਾ ਪਹਿਲਾਂ ਮਨ ਚਲੋ ਭੁਪਿੰਦਰ ਫਿਰ ਸਿੰਘ ਜੀ ਤਬੀਅਤ ਭੁਪਿੰਦਰ ਸਿੰਘ, ਪਹਿਲਾਂ ਮੈਂ ਇਹ ਸੋਚਦਾ ਹੈਗਾ ਕਿ ਪਹਿਲਾਂ ਕੁਛ ਵੀ ਨਹੀਂ ਸੀਗਾ, ਆ ਸੱਚ ਗੁਰੂ ਸਾਹਿਬ ਇੱਥੋਂ ਕਹਿੰਦੇ ਆ ਸੱਚ, ਪਹਿਲਾਂ ਸੱਚ ਸੀਗਾ ਜਦੋਂ ਕੁਛ ਵੀ ਨਹੀਂ ਸੀਗਾ, ਉਹਦੀ ਰਚਨਾ ਨਹੀਂ ਸੀ, ਉਹ ਰਚਨਾ ਕਰ ਦਿੱਤੀ ਜਿਹਨ ਕੀਤੀ ਆ, ਇਹ ਬਣਾਈ ਚੀਜ਼ ਆ ਨਾ, ਜਿਹੜੀ ਚੀਜ਼ ਹੁਣ ਬਣਾਈ ਆ ਉਹ ਤੋੜ ਵੀ ਸਕਦਾ, ਮੇਰੀ ਗੱਲ ਇੱਥੇ ਆ। ਹਾਂਜੀ, ਸਾਡਾ ਮਨ ਸਾਜ ਕਰੇ ਤਨਖੇ ਕਰਦਾ ਹੈ, ਚੰਗੇ ਗੁਣ ਲੈਂਦਾ ਆਪਣੀ ਅੰਦਰ ਦੀ ਸਾਜਨਾ ਕਰਦਾ ਹੈ ਔਰ ਭੈੜੇ ਖਿਆਲਾਂ ਦੀ ਦੇਹ ਨੂੰ ਖੇ ਕਰ ਦਿੰਦਾ ਹੈ। ਇਹ ਵੀ ਜਾਤ ਸਿੱਖਦਾ ਹੈ ਸਤਿਗੁਰ ਦੀ ਮੱਤ ਲੈ ਕੇ, ਇਸ ਪਾਸੇ ਵੀ ਵਿਚਾਰ ਕੀਤੀ ਜਾ ਸਕਦੀ ਹੈ। ਚਲੋ ਠੀਕ ਹੈ ਜੀ, ਚਲੋ ਮੇਰਾ ਸਵਾਲ ਧੰਨਵਾਦ ਮੈਂ ਸਿੰਘ ਸਹੀ ਜੀ। ਨਹੀਂ ਹੈਗਾ ਸੀਗਾ, ਠੀਕ ਹੈ, ਮਾਫੀ ਮੰਗਦਾ ਇਸ ਚੀਜ਼ ਦੀ ਸਾਰੇ ਨਹੀਂ ਵੀਰਾਂ। ਨਹੀਂ ਕੋਈ
ਸਾਰਿਆਂ ਦੇ ਓਪੀਨੀਅਨ ਹੁੰਦੇ ਆ ਜੀ, ਮੈਂ ਕਦੇ ਕੋਈ ਇੱਥੇ ਵੀ ਆਰ ਟੂ ਹੀ ਹਾਂਜੀ ਥੈਂਕਸ ਕਰਨੈਲ ਫਾਰ ਸਿੰਘ ਜੀ, ਸ਼ੇਅਰਿੰਗ ਜੀ, ਥੈਂਕਸ ਫਾਰ ਸ਼ੇਅਰਿੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਜੀ ਬੜੀ ਅੱਛਾ ਆਪਣਾ ਮੇਰਾ ਸਵਾਲ ਸੀ ਕਿ ਗੁਰਬਾਣੀ ਅਨੁਸਾਰ ਏਕਾ ਬਾਣੀ ਏਕ ਗੁਰ ਏਕੋ ਸ਼ਬਦ ਵਿਚਾਰ ਕਿ ਪਰ ਵੱਖ ਵੱਖ ਵਿਆਖਿਆਵਾਂ ਦੇ ਕਾਰਨ ਕੁਛ ਪੁਰਾਣੀਆਂ ਗੰਢਾਂ ਬਚ ਗਈਆਂ ਨੇ ਜਨਮ ਮਰਨ ਬਾਰੇ ਜਾਂ ਸਵਰਗ ਨਰਕ ਬਾਰੇ। ਪਰ ਵੀਰ ਜੀ ਨੇ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਸਮਝਾਇਆ, ਮੈਂ ਬਹੁਤ ਪੁਰਾਣੇ ਸਮੇਂ ਤੋਂ ਇਹਨਾਂ ਨਾਲ ਜੁੜਿਆ ਹੋਇਆ ਹੈ। ਇਹਨਾਂ ਗੰਢਾਂ ਪੁਰਾਣੀਆਂ ਨੂੰ ਕਿਵੇਂ ਖੋਲਿਆ ਜਾਵੇ, ਕਿਉਂਕਿ ਕਮਿਊਨਿਟੀ ਜਿਹੜੀ ਹੈ ਨਾ ਉਹ ਮਤਲਬ ਵੰਡੀ ਹੋਈ ਹੈ ਇਹਨਾਂ ਵਿਸ਼ਿਆਂ ਦੇ ਉੱਪਰ, ਇਹਨੂੰ ਮਤਲਬ ਕਿਵੇਂ ਇਹਨੂੰ ਅਸੀਂ ਹੱਲ ਕਰ ਸਕੀਏ ਤਾਂ ਕਿ ਸਾਡੀ ਕੰਸੈਂਸਸ ਬਣ ਸਕੇ। ਔਰ ਬਹੁਤ ਬਹੁਤ ਧੰਨਵਾਦ, ਇੰਨਾ ਹੀ ਗੱਲ ਪੁੱਛਣੀ ਸੀ। ਮੇਰੇ ਵੀਰ ਕਰਨੈਲ ਸਿੰਘ ਜੀ, ਹਾਂਜੀ, ਆਪ ਜੀ ਕਿੱਥੇ ਰਹਿੰਦੇ ਹੋ? ਮੈਂ ਅੰਮ੍ਰਿਤਸਰ ਚ ਰਹਿੰਦਾ ਜੀ, ਪਿੰਡ ਹੈ ਮੇਰਾ। ਤੁਹਾਡੇ ਤੇ ਸੈਮੀਨਾਰ ਵੀ ਹੋਏ ਸੀ ਸਾਡੇ ਤਰਨ ਤਾਰਨ ਦੇ ਲਾਗੇ, ਤੇ ਉਦੋਂ ਵੀ ਮੈਂ ਗਿਆ ਸੀ, ਤੁਹਾਡੇ ਕੋਲ ਬੁੱਕਸ ਲਈਆਂ ਸੀ। ਬਹੁਤ ਚੇਂਜ ਹੋਈ ਹੈ ਐਕਚੁਅਲੀ, ਮੇਰੀ ਚੇਂਜ ਤੁਹਾਨੂੰ ਸੁਣ ਕੇ ਤੇ ਪ੍ਰੋਫੈਸਰ ਸਾਹਿਬ ਸਿੰਘ ਦੇ ਦਰਪਣ ਪੜ੍ਹ ਕੇ ਨਾ ਬਹੁਤ ਚੇਂਜ ਹੋਇਆ। ਅਦਰਵਾਈਜ਼ ਮੇਰਾ ਮਨ ਉਹ ਹੀ ਪੁਰਾਣਾ ਜਿਹੜੇ ਵਿਚਾਰ ਸੀ ਨਾ ਉਹਨਾਂ ਨਾਲ ਹੀ ਬੱਝਾ ਹੋਇਆ ਸੀ। ਐਂਡ ਲੋਟ ਆਫ ਚੇਂਜ। ਵਾਹ, ਕੈਰੀ ਔਨ, ਆਈ ਐਪਰੀਸ਼ੀਏਟ ਯੂਅਰ ਵਿਗਰਸ ਇੰਟਰਸਟਿੰਗ ਗੁਰਬਾਣੀ। ਤੁਸੀਂ ਇਤਨੇ ਪਿਆਰ ਨਾਲ ਬਾਣੀ ਨਾਲ ਖੋਜ ਕਰਦੇ ਹੋ, ਆਪਣੇ ਅੰਦਰ ਚੇਂਜ ਲਿਆਉਣ ਦਾ ਉਦਮ ਕਰਦੇ ਹੋ। ਵੀਰ ਜੀ, ਅਸੀਂ ਨਾ ਦੁਨੀਆ ਦੀ ਸੋਚ ਨੂੰ ਨਹੀਂ ਬਦਲ ਸਕਦੇ ਹਾਂ, ਇਸ ਕਰਕੇ ਅਸੀਂ ਆਪਣਾ ਫਰਜ਼ ਇਹ ਸਮਝਣਾ ਕਿ ਮੈਂ ਸਮਝਾਂ ਮੇਰੇ ਮਨ ਕਰਕੇ ਮੇਰੇ 'ਤੇ ਕੀ ਵਾਪਰਦੀ ਹੈ, ਔਰ ਮੈਂ ਆਪਣੇ ਅਵਗੁਣਾਂ ਬਾਰੇ ਵਿਚਾਰ ਕਰ ਸਕਾਂ, ਤਾਂ ਕਿ ਮੈਨੂੰ ਜੋ ਤੈਂ ਮਾਰਨ ਮੁੱਖੀਆਂ ਤਿੰਨਾਂ ਨਾਲ ਮਾਰੇ ਘੁੰਮ, ਮੈਂ ਉਹਨਾਂ ਨੂੰ ਛੱਡਦਾ ਵੀ ਨਹੀਂ ਹਾਂ, ਔਰ ਜਿਹੜੇ ਮੇਰੇ ਅੰਦਰੋਂ ਮੈਨੂੰ ਬੋਦਰ ਕਰਦੇ ਨੇ ਉਹਨਾਂ ਦੀ ਮੈਂ ਨੈਗੇਟਿਵਸ ਦੀ ਪ੍ਰੈਕਟਿਸ ਕਰਦਾ ਰਹਿੰਦਾ ਹਾਂ। ਇਸ ਪਾਸੋਂ ਜਦੋਂ ਅਸੀਂ ਵਿਚਾਰਾਂ ਕਰਾਂਗੇ ਨਾ, ਤਾਂ ਅਸੀਂ ਆਪਣੇ ਆਪ ਨੂੰ ਸਵਾਰਨਾ ਸ਼ੁਰੂ ਕਰਦੇ ਹਾਂ, ਔਰ ਆਪਣੇ ਆਪ ਨੂੰ ਸਵਾਰਨ ਵਾਸਤੇ ਗੁਰਬਾਣੀ 'ਚੋਂ ਸਾਨੂੰ ਸੁਨੇਹਾ ਮਿਲਦਾ ਜਾਂਦਾ ਹੈ, ਜਿਹੜਾ ਹਜ਼ਾਰਾਂ ਸਾਲਾਂ ਤੋਂ ਸਾਨੂੰ ਡਿਫਰੈਂਟ ਡਿਫਰੈਂਟ ਤਰੀਕੇ ਦੇ ਨਾਲ ਹੋਰ ਥਿਊਰੀਜ਼ ਜਾਂ ਸਟੋਰੀਜ਼ ਦੇ ਬੇਸ 'ਤੇ ਗੁਰਬਾਣੀ ਪੜ੍ਹਨ ਦੀ ਆਦਤ ਪਾਈ ਗਈ, ਉਹ ਅਸੀਂ ਉਸ ਤੋਂ ਛੁੱਟ ਸਕਦੇ ਹਾਂ। ਗੁਰਬਾਣੀ 'ਚੋਂ ਹੀ ਗੁਰਬਾਣੀ ਦੇ ਅਰਥ ਲੱਭਣ 'ਤੇ ਸਾਨੂੰ ਇਹ ਜਾਤ ਸਮਝ ਆ ਸਕਦੀ ਹੈ। ਉਹਦਾ ਸਿਰਮੋਰ ਪ੍ਰਿੰਸੀਪਲ ਸਾਡੇ ਸਾਹਮਣੇ ਹੀ ਰਹਿੰਦਾ ਹੈ ਕਿ ਸਾਨੂੰ ਬਾਣੀ ਦੀ ਬਣਤਰ ਸਮਝਣੀ ਹੈ, ਔਰ ਬਾਣੀ ਦੀ ਬਣਤਰ ਦੇ ਕਿਤਨੇ ਸਾਰੇ ਉਹਦੇ ਅੰਦਰ ਸੁਨਹਿਰੀ ਉਹ ਟੂਲਸ ਵਰਤੇ ਗਏ ਨੇ, ਉਹ ਕੰਪਾਈਲੇਸ਼ਨ ਆਫ ਬਾਣੀ ਦੇ, ਉਹਦਾ ਸਿਰਲੇਖ, ਉਹਦਾ ਰਹਾਓ, ਉਹਦੀ ਬਣਤਰ ਦਾ ਢੰਗ, ਉਹ ਸਾਰਾ ਟੋਪਿਕ, ਇਸ ਤਰੀਕੇ ਦੇ ਨਾਲ ਉਹਦੀ ਗਰਾਮਰ, ਸ਼ਬਦ ਦਾ ਪੂਰਾ ਫੈਬਰਿਕ ਕਿਸ ਤਰ੍ਹਾਂ ਤਿਆਰ ਕੀਤਾ ਗਿਆ ਹੈ, ਜਦੋਂ ਅਸੀਂ ਇਸ ਤਰੀਕੇ ਦੇ ਨਾਲ ਦੇਖਾਂਗੇ ਨਾ, ਤਾਂ ਅਸੀਂ ਫਿਰ ਨਿਤਾਰਾ ਕਰ ਪਾਵਾਂਗੇ ਕਿ ਬਾਣੀ ਅੰਦਰ ਜਦੋਂ ਅੰਨੇ ਦੀ ਡੈਫੀਨੇਸ਼ਨ ਦੇ ਦਿੱਤੀ ਗਈ ਹੈ ਕਿ ਮੇਰੀਆਂ ਇਹ ਅੱਖਾਂ ਵਾਸਤੇ ਡਾਕਟਰ ਨੇ 20-20 ਮੈਨੂੰ ਸਰਟੀਫਿਕੇਟ ਦਿੱਤਾ ਹੋਇਆ ਹੈ, ਲੇਕਿਨ ਜੇ ਮੈਂ ਸੱਚ ਤੋਂ ਖੁੰਝਿਆ ਤਾਂ ਮੈਨੂੰ ਬਾਣੀ ਅੰਨਾ ਕਹਿੰਦੀ ਹੈ। ਵਰਨਾ ਅੰਨੇ ਸੇ ਨਾ ਅੱਖੀਆਂ ਜਿਨ ਮੁੱਖ ਲੋਏ ਨਾ ਏ, ਅੰਧੇ ਸੇ ਨਾਨਕਾ ਖਸਮੁਖ ਉੱਥੇ ਜਾਏ। ਬਾਣੀ ਇਸ ਤਰੀਕੇ ਦੇ ਨਾਲ ਤਾਂ ਹੀ ਅਸੀਂ ਇਹ ਵਾਲੀਆਂ ਪੁਸਤਕਾਂ ਸਾਂਝ ਕਰ ਰਹੇ ਹਾਂ ਕਿ ਗੁਰਬਾਣੀ 'ਚੋਂ, ਗੁਰਬਾਣੀ ਦੀ ਟਰਮਸ ਦੇ ਅਰਥ ਬਾਣੀ 'ਚੋਂ ਲੱਭਣੇ ਨੇ ਸਾਨੂੰ। ਇਹ ਇਹਦੇ ਨਾਲ ਕੀ ਹੁੰਦਾ ਹੈ ਕਿ ਅਸੀਂ ਫਿਰ ਭਟਕਦੇ ਨਹੀਂ ਹਾਂ, ਫਿਰ ਕਨਫਿਊਜ਼ਨ ਕਲੀਅਰ ਹੁੰਦੇ ਜਾਂਦੇ ਨੇ, ਕੰਟਰਾਡਿਕਸ਼ਨਸ ਕਲੀਅਰ ਹੁੰਦੀਆਂ ਜਾਂਦੀਆਂ, ਯੂਨੀਕ ਅਰਥ ਸਾਹਮਣੇ ਆਉਂਦੇ ਜਾਂਦੇ ਨੇ। ਕਿਹੜੇ? ਮੈਨੂੰ ਮਨੁੱਖਤਾ ਭਰਪੂਰ ਜੀਵਨ ਸਿਖਾਉਂਦੇ ਨੇ, ਮੇਰਾ ਪਲ ਪਲ ਮਰਨਾ ਛੁਡਾਉਂਦੇ ਨੇ, ਮੈਨੂੰ ਨਿਜ ਕਰ ਮਹਿਲ ਪ੍ਰਾਪਤ ਕਰਾਉਂਦੇ ਨੇ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਬੇਨਤੀ ਕਰਾਂਗਾ, ਇੱਕ ਵਿਚਾਰ ਵੀਰ ਨੇ ਹੁਣੇ ਪਹਿਲਾਂ ਡਿਸਕਸ ਕਰ ਰਹੇ ਸੀ ਗੁਣਾਂ ਬਾਰੇ, ਰੱਬੀ ਗੁਣਾਂ ਦੀ ਗੱਲ ਹੋ ਰਹੀ ਸੀ, ਤੇ ਮੇਰੇ ਕੋਲ ਸਤਿਗੁਰ ਦੀ ਕਿਰਪਾ ਨਾਲ ਇੱਕ ਪ੍ਰੈਜੈਂਟੇਸ਼ਨ ਹੈਗੀ ਆ ਵੀ ਇਹ ਰੱਬੀ ਗੁਣ ਕੀ ਨੇ, ਕਿਉਂ ਧਾਰਨ ਕਰਨੇ ਨੇ, ਕਿਵੇਂ ਕਰਨੇ ਨੇ, ਸਾਰਾ ਜਿਹੜਾ ਵਿਸ਼ਾ ਹੈ ਉਹ ਬਾਣੀ ਦੇ ਵਿਆਪ ਤੇ ਮੈਂ
ਥੋੜਾ ਜਿਹਾ ਤਿਆਰ ਕੀਤਾ ਹੈ ਤੇ ਕਦੀ ਸਮਾਂ ਬਣੇਗਾ ਚਾਹੇ ਇੰਡੀਵਿਜੁਅਲ ਕੋਈ ਵੀ ਤੇ ਚਾਹੇ ਸਮੂਹਕ ਤੌਰ ਤੇ ਅਸੀਂ ਸਾਂਝਾ ਕਰ ਸਕਦੇ ਹਾਂ। ਥੈਂਕ ਮਿਹਰਬਾਨੀ ਯੂ ਜੀ, ਵਾਹ ਥੈਂਕ ਯੂ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਵਾਹ। ਫਤਿਹ। I think we come towards an end. ਕੋਈ ਹੋਰ ਕੁਐਸਚਨ ਤੇ ਨਹੀਂ ਆ ਰਿਹਾ। ਸੋ ਵੀਰ ਜੀ ਤੁਹਾਡਾ ਬਹੁਤ ਵਧੀਆ ਪ੍ਰੈਜੈਂਟੇਸ਼ਨ, ਬਹੁਤ ਵਧੀਆ। ਅਸੀਂ ਆਲਵੇਸ ਵੀ ਲਰਨ ਮੈਨੀ ਥਿੰਗਸ। ਅੱਜ ਜਿਹੜੀ ਦੋ ਗੱਲਾਂ ਹੋਈਆਂ ਕਿ ਸਤਿਗੁਰ ਤੇ ਗੁਰਪੁਰਬ, ਅਸੀਂ ਜਿਹੜੇ ਫਿਜ਼ੀਕਲ ਗੁਰਪੁਰਬ ਮਨਾਉਂਦੇ ਹਾਂ ਉਹਨਾਂ ਬਾਰੇ ਵੀ ਬੇਸਿਕਲੀ ਇਸ਼ਾਰਾ ਤੇ ਸਾਰਾ ਉਧਰ ਨੂੰ ਹੀ ਸੀ ਕਿ ਹਾਂ ਬਈ ਇਹ ਜਿਹੜੇ ਮਨਾਉਂਦੇ ਵੀ ਆ। ਤੇ ਯਾਰ ਮੈਂ ਅੱਗੇ ਵੀ ਫੋਰਮ ਵਿੱਚ ਕੁਐਸਚਨ ਕਰ ਚੁੱਕਾ ਆਪਣੇ ਵੱਲੋਂ ਵੀ ਕਿ ਜਦੋਂ ਈਵਨ ਫਿਜ਼ੀਕਲ ਗੁਰਪੁਰਬ ਵੀ ਕੀ ਸਾਨੂੰ ਜਦੋਂ ਉਹਨਾਂ ਦੇ ਜਨਮ ਜਿਹੜਾ ਫਿਜ਼ੀਕਲ ਜਨਮ ਹੋਇਆ ਉਹਨਾਂ ਦੇ ਉਸ ਵੇਲੇ ਪਤਾ ਸੀ ਕਿ ਉਹ ਗੁਰੂ ਬਣਨਗੇ? ਡਿਡ ਵੀ ਨੋ ਕਿ ਗੁਰੂ ਘਰ ਦੇ ਵਿੱਚ ਸਿਰਫ ਜਨਮ ਲੈਣ ਨਾਲ ਉਹ ਗੁਰੂ ਬਣ ਜਾਣਗੇ? ਕਿੰਨੇ ਕਿੰਨੇ ਐਸੇ ਸ਼ਖਸੀਅਤਾਂ ਹੈਗੀਆਂ ਜਿਨ੍ਹਾਂ ਦਾ ਗੁਰੂ ਘਰ ਵਿੱਚ ਹੀ ਜਨਮ ਹੋਇਆ ਤੇ ਉਹ ਗੁਰੂ ਨਹੀਂ ਬਣੇ? ਸੋ ਗੁਰੂ ਅੰਗਦ ਪਾਤਸ਼ਾਹ ਦਾ, ਲਹਿਣਾ ਜੀ ਦਾ ਜਦੋਂ ਜਨਮ ਹੋਇਆ, ਹਾਊ ਕੈਨ ਵੀ ਸੇ ਕਿ ਉਹਨਾਂ ਦਾ ਜਨਮ ਤੇ ਗੁਰਪੁਰਬ? ਅਸੀਂ ਤਾਂ ਜੇ ਉਹਨਾਂ ਦੀ ਗੁਰਗੱਦੀ ਮਨਾ ਸਕਦੇ ਹਾਂ ਤੇ ਗੁਰਪੁਰਬ ਤਾਂ ਚਲੋ ਗੁਰੂ ਨਾਨਕ ਪਾਤਸ਼ਾਹ ਦਾ ਜੀ ਫਿਰ ਵੀ ਮੰਨਿਆ ਜਾ ਸਕਦਾ ਕਿ ਬਈ ਅਸੀਂ ਇੱਕ ਕਹਿ ਸਕਦੇ ਹਾਂ ਕਿ ਹੀ ਵਾਜ਼ ਏ ਬੋਰਨ ਗੁਰੂ, ਜੇ ਅਸੀਂ ਫਿਜ਼ੀਕਲੀ ਮੰਨਣਾ ਹੋਵੇ। ਹੁਣੀ ਤੁਸੀਂ ਅਜੇ ਆਉਣਾ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਆਉਣ ਵਾਲਾ, ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਜੇ ਗੁਰੂ ਜਨਮ ਮਿਲੇ ਤਾਂ ਹੋ ਗਏ, ਫਿਜ਼ੀਕਲ ਜਨਮ ਮਿਲੇ ਤੇ ਉਸ ਵੇਲੇ ਗੁਰੂ ਤੇਗ ਬਹਾਦਰ ਜੀ ਕੀ ਸੀ? ਫਿਰ ਦੋ ਗੁਰੂ ਸੀਗੇ ਐਟ ਏ ਟਾਈਮ? ਹਾਊ ਕੈਨ ਵੀ, ਕੰਸੈਪਚੁਅਲੀ ਬੜਾ ਗਲਤ ਹੈ ਇਹ ਕੋਨਸੈਪਟ ਹੀ ਨਹੀਂ ਬਣਦਾ ਪਿਆ ਕਿ ਅਸੀਂ ਇਹ ਏਦਾਂ ਵੀ ਕਰੀਏ। ਗੁਰੂ ਰਾਮਦਾਸ ਜੀ ਦੇ ਗੁਰਪੁਰਬ ਤੇ 4 ਕਰੋੜ ਦੇ ਫੁੱਲ ਲਵਾ ਦਿੱਤੇ। ਮਤਲਬ ਵੀ ਆਰ ਨੋਟ ਈਵਨ ਸਪੀਕਿੰਗ, ਔਰ ਅਸੀਂ ਸਾਰਿਆਂ ਨੂੰ ਵਧਾਈਆਂ ਭੇਜਦੇ ਹਾਂ, ਸੋਸ਼ਲ ਮੀਡੀਆ ਤੇ ਕਰਦੇ ਹਾਂ, ਅਸੀਂ ਕੀ ਕਰਦੇ ਹਾਂ? ਮਤਲਬ ਈਵਨ ਸਾਡੇ ਗਰੁੱਪ ਹੈ ਜਿਹੜੇ ਬੈਠੇ ਹਾਂ, ਅਸੀਂ ਵੀ ਕਰਦੇ ਪਏ ਹਾਂ, ਸਾਰੇ ਵਿੱਚੇ ਹੋ ਰਹੇ ਹਾਂ। ਅਜੇ ਮੈਨੂੰ ਇਸ ਕੁਐਸਚਨ ਦਾ ਜਵਾਬ ਨਹੀਂ ਮਿਲਿਆ ਕਿ ਵਾਈ ਵਾਈ ਹੂ ਸਟਾਰਟਡ ਐਂਡ ਵਾਈ ਵੀ ਆਰ ਡੂਇੰਗ ਇਟ, ਇਹ ਗੁਰਪੁਰਬ ਕਾਹਦਾ? ਇਹ ਸਾਡੀ ਅਗਿਆਨਤਾ ਔਰ ਭੁਲੇਖਾ ਜਾਂ ਸਾਡੀ ਇਗਨੋਰੈਂਸ ਦੇ ਕਾਰਨ ਅਸੀਂ ਇਸ ਤਰ੍ਹਾਂ ਕਰ ਰਹੇ ਹਾਂ। ਦਰਅਸਲ ਤੇ ਸਾਡੇ ਕੋਲ ਹਿਰਦੇ ਨਾਮ ਸਾਹਿਬ ਘਰ ਬੈਠੇ ਗੁਰੂ ਤੇ ਆਇਓ ਹੈ, ਔਰ ਅਸੀਂ ਉਸਨੂੰ ਵਿਚਾਰ ਕੇ, ਪੜ੍ਹ ਕੇ, ਸਮਝ ਕੇ ਹਰ ਪਲ ਜੀ ਸਕਦੇ ਹਾਂ। ਤਾਂ ਅਸੀਂ ਇਹ ਜਿਹੜੀਆਂ ਕਹਾਣੀਆਂ ਦੇ ਕਾਰਨ ਤੁਹਾਨੂੰ ਤੁਸੀਂ ਗੱਲ ਛੇੜੀ ਹੈ, ਕਨਫਿਊਜ਼ਨ ਪੈਦਾ ਹੁੰਦਾ, ਅਸੀਂ ਉਸ ਤੋਂ ਛੁੱਟ ਕੇ ਸਦੀਵੀ ਸੱਚ ਵਾਲੀ ਸਤਿਗੁਰ ਦੀ ਬਾਣੀ ਦੇ ਨਾਲ ਜੁੜ ਸਕਦੇ ਹਾਂ। ਜਿੰਨੇ ਵਰਡਸ ਮਰਜ਼ੀ ਜੋੜੀ ਜਾਓ ਅਸੀਂ ਬਣਾਈ ਜਾਂਦੇ ਹਾਂ ਉਹਦੇ ਨਾਲ ਨਾਲ ਕਿ ਜੀ ਉਹਦੇ ਨਾਲ ਸਾਨੂੰ ਨਹੀਂ ਨਾ ਬਦਲਣਾ ਪੈਂਦਾ, ਮੈਨੂੰ ਉਹ ਵਿਜਨ ਸਤਿਗੁਰ ਦੀ ਮਤ ਵਾਲਾ ਨਜ਼ਰੀਆ ਨਜ਼ਰ ਲੈਣੀ ਨਹੀਂ ਪੈਂਦੀ ਹੈ, ਤੇ ਮੈਂ ਆਪਣਾ ਬਸ ਕਹਾਣੀਆਂ ਸੁਣ ਕੇ ਘਰ ਚਲਾ ਜਾਂਦਾ, ਤੇ ਮੈਂ ਸੋਚਦਾ ਧਰਮ ਕਰਮ ਪੂਰਾ ਹੋ ਗਿਆ, ਤੇ ਮੈਂ ਫੁੱਲ ਚੜਾ ਕੇ, ਪ੍ਰਸ਼ਾਦ ਚੜਾ ਕੇ ਆ ਜਾਂਦਾ ਹਾਂ, ਮੈਂ ਸੋਚਦਾ ਸੈਲੀਬ੍ਰੇਟ ਵੀ ਕਰ ਆਇਆ ਹਾਂ, ਇਹ ਤਾਂ ਮੇਰਾ ਆਪਣਾ ਭਰਮ ਭੁਲੇਖਾ ਹੈ ਨਾ। ਚਲੋ ਉਹ ਤਾਂ ਹੁਣ ਹੋਰ ਇੱਥੇ ਜਿਹੜੇ ਇੱਥੇ ਦੇ ਤਾਂ ਕੇਕ ਕੱਟਣਾ ਵੀ ਸ਼ੁਰੂ ਕਰਤਾ, ਅਜੇ 31 ਤਰੀਕ ਨੂੰ ਦੇਖਣਾ ਗੁਰੂ ਮਹਾਰਾਜ ਨੂੰ ਕਿੰਨੇ ਗੁਰਦੁਆਰੇ ਚ ਹੈਪੀ ਨਿਊ ਈਅਰ ਵੀ ਕਿਹਾ ਜਾਏਗਾ। ਅਜੇ ਤਾਂ ਇਹ ਵੀ ਹੋਣਾ ਰਾਤ ਨੂੰ 12 ਵਜੇ 31 ਤਰੀਕ ਨੂੰ ਕਿ ਗੁਰਦੁਆਰੇ ਜਾ ਕੇ ਦੇਖੋ ਤੇ ਉਹ ਫੁੱਲ ਦੇ ਕੇ ਕਹਿਣਗੇ ਗੁਰੂ ਮਹਾਰਾਜ ਨੂੰ ਹੈਪੀ ਨਿਊ ਈਅਰ ਕਹਿ ਦਿਓ। ਮੈਨੂੰ ਨਹੀਂ ਸਮਝ ਆਈ ਕਿ ਗੁਰਬਾਣੀ ਨੂੰ ਹੈਪੀ ਨਿਊ ਈਅਰ ਕਿੱਦਾਂ ਕਹੋਗੇ ਜਿਹੜੀ ਬਾਣੀ ਜੁਗੋ ਜੁਗ ਟੱਲ ਹੈ ਤੇ ਪਤਾ ਹੀ ਨਹੀਂ ਕਿ ਕਿਹੜੀ ਕਿੱਥੇ, ਨਾ ਰੂਪ ਨਾ ਰੰਗ ਚ ਜੋ ਵੀ ਕਹਿ ਲਓ ਹੈ ਹੀ ਕੁਛ ਨਹੀਂ, ਤੇ ਉਹਨੂੰ ਤੁਸੀਂ ਹੈਪੀ ਨਿਊ ਈਅਰ ਕਹਾਂਗੇ। ਸੋ ਬੜਾ ਕੁਛ ਕੰਸੈਪਚੁਅਲੀ ਜਿਹੜਾ ਉਹ ਬਿਲਕੁਲ ਠੀਕ ਤੁਸੀਂ ਕਿਹਾ ਕਿ ਗੁਰਪੁਰਬ ਟੈਕਨੀਕ ਨੂੰ, ਅੰਦਰ ਦੇ ਗੁਰਪੁਰਬ ਨੂੰ ਕਿੱਦਾਂ ਮਨਾ, ਆਪਣੇ ਅੰਦਰ ਦੇ ਆਨੰਦ ਨੂੰ ਕਿੱਦਾਂ। ਵੀਰ ਜੀ ਤੁਹਾਡਾ ਬਹੁਤ ਬਹੁਤ ਥੈਂਕਸ, ਤੇ ਆਈ ਥਿੰਕ ਸਾਰਿਆਂ ਨੂੰ ਕਾਫੀ ਫਾਇਦੇ ਤੋਂ ਲਾਭ ਹੋਇਆ ਹੋਏਗਾ, ਕਲੀਅਰ ਹੋਣਗੇ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤਾਂ 1-2 ਮਿੰਟ ਚ, ਔਰ ਅਦਰਵਾਈਜ਼ ਵੀ ਕੈਨ ਮੂਵ ਅਹੈਡ।
बस मैं इतनी बेनती करना चाहता कि गुर जिहड़ा बाणी राही सानू सिखाया गया उस गुर नू जदों असीं अपने जीवन विच जींदे हाँ तां उह वाली सिफत नू मना पाते हाँ, उसी नू पर्व कहिंदे ने, उसी नू उत्सव कहिंदे ने, उसी नू सैलीब्रेशन कहिंदे ने। तां गुर नू जीण दे कारण मैनू मेरा निज घर दे अंदरों मेरा सतगुर प्राप्त हो जाता है, क्योंकि मेरा वाला नजरिया वैसे वाला बन जाता है। ये मैं दुविधा खत्म हो जाती है और आनंद प्राप्त हो जाता है। सतगुर मेरा सदा सदा वाला सतगुर मैं मिल जाता है। उन्होंने कहते हैं जिस मिले है मन होए आनंद, सो सतगुर कही है। मन की दुविधा बिनस जाए हर परम पद लई है। मैं तिना रोगों तो छुट जाता हाँ और परम पद चौथा पद तुरिया अवस्था परम गति वाली अवस्था जींदे जी सानू प्राप्त हो जाती है। मतलब जो जींदे जी जीवन मुक्त अवस्था का फलसफा समझना चाहते ने वो बाणी चो कबीर ऐसा बीज बोए जो 12 मास फलंत वाली अवस्था सीखणगे। फिर उन्होंने कैलेंडर दी डेट वाला सैलीब्रेशन तो इलावा 365/24/7/24 आवर्स वाला समझ आएगा तो हर पल जीविया जा सकता है। उन्होंने कहते ने गुरसिखा मन वधाइया हर वेले। थैंक यू। सो वी हैव टू अनाउंसमेंट्स। अगली 17 तरीक नू वी आर नॉट हैविंग एनी सेशन। 17 तरीक नू साडे सोसाइटी दे सारे मेंबर्स दी जनरल बॉडी मीटिंग है, तो वी आर 17 तरीक नू सारे असीं उधर बिजी होवांगे। ते 24 नू डेफिनेटली वी विल बी मीटिंग। सो ए ते जड़े ग्रेटर वैंकूवर विच हैगे आ उन्हां सारयां लई इह आ कि 30 तरीक नू साहिबजादियां दा शहीदी गुरपुरब ग्रैंड ताज बैंकुट हॉल च 1 to 4 बजे तक देर विल बी फिजिकल सैमीनार और फिजिकल हैगा। सो स्पैशली जड़े सज्जन वैंकूवर एंड ग्रेटर वैंकूवर विच हैगे आ उन्हां नू अनाउंसमेंट्स उन्हां लई हैगी आ। सो वीर जी एंड सारयां दा फिर तो बहुत बहुत थैंक्स। सो सारयां नू वाहिगुरु जी का खालसा वाहिगुरु जी की फतेह। नमस्कार, अस्सलाम वालेकुम, गुड नाइट, थैंक यू, थैंक्स फॉर शेयरिंग।